और जौन वाला स्पोर्ट्स एंड वेलफेयर क्लब जौन वाला और बाबा फरीद स्पोर्ट्स एंड वेलफेयर क्लब के उद्यम सदका समुचे ग्राम पंचायत का बहुत बड़ा योगदान है। एन आर आई भरावान का बहुत बड़ा योगदान है इस महाखेड कबड्डी के टूरनामेंट के इधरों माले वाला कुलदीप सिंह भी डांड लाता है। एक बेनती सी भी अपना मैच शुरू करना इधर कई टीम आ जाए यह भी तुम जरूर मानदान करना माले वाला कुलदीप सिंह सोया भी डांड मारता है। सो लख लख मुबारकबाद आज अज के दिन की मेरे वालों निर्मल लंघियाना जिन्हें भी दर्शक वीर इस गोरजे दायरे के मापिया समान बुजुर्ग छोटे बच्चे हाणी दोस्त मित्र बैठे ने स्टेज पर बहुत ही सत्कारयोग शख्सियत सरपंच साहब मैंबर साहब मौजूदा सरपंच आए कोई सबका सरपंच साढ़े एन आर आई वीर होर भी बहुत सारिया सत्कारयोग शख्सियत बैठिया ने। मैं बोला चाहे ना बोला मैं सबनों रब की थां बोला इतने हर शख्सियत नामी है। मैं कीदा कीदा ना बोला इतने हर शख्सियत नामी है। मैं कीदा कीदा ना बोला आओ कबड्डी की आप सांझ पाईए राजू जी दसो कि टीम किधर आई पक्के दी टीम खेतां वाली साइड है देसराज कबड्डी क्लब भलूर की टीम मेन गेट वाली साइड है सड़क वाली साइड है। तो रेडर नूं बेनती है भी कृपा करके बॉक्स के खड़ो प्रबंधकों वालों बेनती है लो खेड मैदान में पक्के दी धरती का गभरू कबड्डी पाँदा होया उधर देसराज कबड्डी क्लब का जाफी जफा ला के पॉइंट अपनी टीम के खाते एडजस्ट करता है। चल भी नौजवान खिच तैयारी कालू इस खिडारी का नौ एक रसूलपुरी या कालू दुनिया का मस्त मौला खिडारी है कि रसूलपुर के कालू की यारो भाज वखरी जट उत्ते चढ़ की जवानी अथरी मुंडा नहीं वह कहता कहते शूक का तूफान है मुछ फुट कालू विच शेर जिनी जान है मुछ फुट कालू विच शेर जिनी जान है। इधरों पक्के वाला जाफी बगला भरता है पर गल समय की होगी पॉइंट किस खिडारी के खाते एडजस्ट होगा। बड़े वधिया मुकाबले तुसीं देख रहे हैं सुबह तो लैके जिन्हें भी दर्शक वीर नेड़ले पिंड तो पहुंचे है इस गोरजे दायरे के नाल बैठे माता समान बुजुर्ग छोटे बच्चे हाणी दोस्त मित्र सारे टूरनामेंट कमेटी वालों वेलकम आखा जाता है जिया कहा जाता है जी जिन्हें भी कदम चल के आए सिर मत्ते जिन्हें खिडारी पहुंचे ने सारे एन आर आई भरावान वालों जिन्हें भी विदेशों में कबा WW कबड्डी 365 के जरिए अज के इस मैचों को तक रहे ने वक् वक् मुल्कों में बैठे साढ़े प्रवासी वीर और साढ़े एन आर आई भरा इस महाखेड कबड्डी का आनंद माणते हैं असी उन्हों का भी बहुत धन्यवाद करते जी। टूरनामेंट कमेटी वालों जिते बड़े योगदान पाए है उत्थे अज लाइव देख रहे हैं मुबारकबाद सारी टूरनामेंट कमेटी को वक् वक् फोन करके साडे वीर भेज रहे हैं बहुत धन्यवाद सारे वीरों का जिते साडे बहुत ही सत्कारयोग है सुखचैन सिंह जी विराट साहब कनेडा वाले 51,000 की राशि इस टूरनामेंट कमेटी ने दी है। विशेष तौर पर मैं देखता भी परसों तो लैके भरमी हाजिरी लाई है बहुत धन्यवाद जी वेलकम आ मोस्ट वेलकम है। और नाल ही धन्यवाद करिए सरदार जरमल सिंह जी न्यूजीलैंड तो संघा परिवार के उच्चों वड्डा मान पहुंचा है 41,000 का प्राइज और साडा भी चरमल सिंह जी चंग संघा साहब न्यूजीलैंड तो बहुत बड़े मान पहुंचते कीते ने संघा परिवार का वड्डा योगदान है। तो सामने फिर पैंदी हुई कबड्डी की आपां नाल नाल सांझ पावांगे अगली कबड्डी की फिर वेखते भी भलूर वाला मुंडा फरदा तैयारी और देखते भी गल च तवीत ते कौडी ना प्रीत लियां गूढ़िया प्रीतां सी पा जुदाइयां चल नहीं होणियां लियां गूढ़िया प्रीतां सी पा पंजाब दी धरती। हाँ जी जेकर ओपन की कोई टीम पहुंची है साडे कोल एंटर हो जाए ओपन की टीम। हाँ जी पंजाब दी धरती गुरुआ पीरां दी धरती योध्या दी धरती और वेखते भी कहते एक धरती गुरुआ पीरां दी ए रण है बब्बर शेरां दा ए धरती गुरुआ पीरां दी ए रण है बब्बर शेरां दा जिथे गुरु गोबिंद सिंह जन्म लिया मुल पैंदा 13-13 दा इत्थे बाबे नानक जन्म लिया मुल पैंदा 13-13 दा। हेलो बोलना कुछ इधर ठीक है जी। लो अगली कबड्डी जगसीर सिंह सीरा भलूर पिंड वाला लंबे समय तो कबड्डी के जुड़ा है शीरे नाम के कबड्डी खेत्र के बहुत तकड़े खिडारी पैदा हुए हैं कहते पिंडर वाले शीरे की कबड्डी तूती बोली खेड़ मैदानों में अजकल पिथों वाले शीरे का नाम बोलता है बुगीपुरी शीरे का नाम बोलता है खेड़ मैदानों में पर इस वक्त दिखता भी सीरा भलूर वाला कबड्डी पाँगा इतने एक पासे रणजीत सिंह जीता फिटे कलाम वाले और दूसरे पासे चाकी मल सिंह वाले चमकौर सिंह जी कबड्डी कोच पंजाब राज बिजली बोर्ड के मुलाजिम ने वर्ल्ड कबड्डी कप के भी बड़िया सेवावां दी गुरजीत सिंह जी खालसा लगियाणा और सरदार चमकौर सिंह जी चाकी मल सिंह वाले तो वर्ल्ड कबड्डी कप के बहुत बड़िया इन्होंने जिम्मेवारियां सामभियां रैफरशिप दी लो सामने फिर वेखता भी भरता कलावा इस वक्त भरिया खोचा भी सौखी होंगी नहीं कबड्डी में खुच पट्टनी लाउणी ताक मित्रों का मेहनत के नाल सारे लगते ने खा के खुराक मित्रों
ਤਾਂ ਮਿਹਨਤਾਂ ਦੇ ਨਾਲ ਸਾਰੇ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ ਖਾਧੀ ਹੋਈ ਖੁਰਾਕ ਦਾ ਮੁੱਲ ਪੈ ਜਾਏਗਾ ਅੱਜ ਖੇਡ ਦੇ ਮੈਦਾਨ ਵਿੱਚ ਰਾਜੂ ਜੀ 2015 ਦੇ ਖੇਡ ਟੂਰਨਾਮੈਂਟ ਦੇ ਸਰਦਾਰ ਸਟੈਨ ਸਿੰਘ ਬਰਾੜ ਵੱਲੋਂ ਕੁਲਵਿੰਦਰ ਸਿੰਘ ਸਾਫਟਾ ਖਿਡਾਰੀ ਨੂੰ ਸਵਿਫਟ ਗੱਡੀ ਨਾਲ ਸਮਾਨ ਧੋਣਾ ਬਈ ਸੁਖਚੈਨ ਸਿੰਘ ਬਰਾੜ ਕੈਨੇਡਾ ਵੱਲੋਂ ਕੁਲਵਿੰਦਰ ਸਿੰਘ ਨੂੰ ਸਵਿਫਟ ਗੱਡੀ ਨਾਲ ਸਮਾਨ ਧੋਣਾ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਦਾ ਕੈਨੇਡਾ ਵਾਲੇ ਦਾ ਲਓ ਖੇਡ ਮੈਦਾਨ ਵਿੱਚ ਜ਼ਿਲ੍ਹੇ ਫਰੀਦਕੋਟ ਦਾ ਪੱਕੇ ਪਿੰਡ ਦਾ ਖਿਡਾਰੀ ਕਬੱਡੀ ਪਾਉਂਦਾ ਪਿਆਰ ਦੇ ਨਾਲ ਮੱਤਾ ਕਹਿੰਦੇ ਨੇ ਇੱਕ ਮੱਤਾ ਗੁਰਦਾਸਪੁਰੀ ਆ ਇੱਕ ਮੱਤਾ ਸ਼ਿਕਾਰ ਮਾਸ਼ੀਆਂ ਦਾ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਲਈ ਵਧੀਆ ਖੇਡਦਾ ਅੱਜ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦਾ ਚਾਹੋ ਜਲਾਲ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ ਜਿੱਥੇ ਕਬੱਡੀ 75 ਦੇ ਬੈਸਟ ਰੇਡਰ ਦੇ ਜਾਫੀ ਲਈ LCD ਹੋਵੇਗੀ ਉੱਥੇ ਕਬੱਡੀ ਓਪਨ ਦੇ ਲਈ ਮੋਟਰਸਾਈਕਲ ਹੋਣਗੇ ਕਿ ਮੁੱਢ ਬੰਨਿਆ ਦਾਦੇ ਪੜਦਾਦਿਆਂ ਨੇ ਪਲੇਠੇ ਪੁੱਤ ਬੜੇ ਮਹਾਨ ਹੋਏ ਰਾਣਾ ਵੰਝ ਫਿੱਡੂ ਸੁਲਤਾਨ ਯੋਧੇ ਕਾਲਾ ਘੋਲੀਆ ਜਿੰਦਰ ਜਦੋਂ ਜਨਮੇ ਪੂਰੇ ਮਾਪਿਆਂ ਦੇ ਫੇਰ ਅਰਮਾਨ ਹੋਏ ਹਰਜੀਤ ਬਰਾੜ ਉੱਠਿਆ ਸੀ ਇੰਜ ਲੋਕੋ ਜਿਵੇਂ ਉੱਠਦਾ ਕੋਈ ਤੂਫਾਨ ਪੱਛੋ ਆਣੀਆਂ ਕੌਡੀ ਜਾਈ ਹੈ ਧਰਤ ਪੰਜਾਬ ਦੀ ਜਿਹਨੂੰ ਖੇਡਣ ਸ਼ੇਰ ਜਵਾਨ ਜਿਹਨੂੰ ਖੇਡਣ ਸ਼ੇਰ ਜਵਾਨ ਲੋ ਸ਼ੇਰਾਂ ਦੀ ਸ਼ੇਰਾਂ ਦੇ ਨਾਲ ਟੱਕਰ ਹੈ ਜਗਸੀਰ ਸਿੰਘ ਭਲੂਰ ਪਿੰਡ ਦਾ ਪੁਆਇੰਟ ਲੈ ਕੇ ਵਾਪਸ ਪਰਤਾ ਹੋਇਆ ਔਰ ਨਾਲ ਸੀ ਸਾਰੇ NRI ਵੀਰ ਜੋ ਲਾਈਵ ਦੇਖ ਰਹੇ ਨੇ ਅੱਜ ਦੇ ਇਸ ਕਬੱਡੀ ਕੱਪ ਨੂੰ ਜਿਨ੍ਹਾਂ ਦੇ ਵਿੱਚ 75 ਕਿਲੋ ਦੇ ਫਾਈਨਲ ਦੇ ਮੈਚਾਂ ਦੇ ਵਿੱਚ ਬੈਸਟ ਰੇਡ ਤੇ ਜਾਫੀ ਨੂੰ LCD ਆ ਸਾਡਾ ਵੀਰ ਪੀਤਾ ਬਰਾੜ ਜੀ USA ਤੋਂ ਵੱਡੇ ਸਹਿਯੋਗ ਪਹੁੰਚ ਕੀਤੇ ਨੇ ਉਹ ਵੀ ਲਾਈਵ ਦੇਖ ਰਹੇ ਨੇ ਬਹੁਤ ਧੰਨਵਾਦ ਜੀ ਬਲਦੇਵ ਸਿੰਘ ਜੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਸਾਡੇ ਇਹਨਾਂ ਮੈਚਾਂ ਨੂੰ ਤੱਕ ਰਹੇ ਨੇ ਜਿੱਥੇ 75 ਕਿਲੋ ਦੇ ਪਹਿਲਾ ਇਨਾਮ 25,000 ਦਾ ਸਰਦਾਰ ਬਲਦੇਵ ਸਿੰਘ ਜੀ ਕੈਨੇਡਾ ਵੱਲ ਤਾਂ ਜਾਵੇਗਾ ਉੱਥੇ ਮਾਂ ਖੇਡ ਕਬੱਡੀ ਦੇ ਬੁਲਾਰੇ ਸਾਡਾ ਵੀ ਬੂਟਾ ਆਲਮ ਵਾਲੀ ਆ ਉਹਦਾ ਵੀ ਵਿਸ਼ੇਸ਼ ਸਨਮਾਨ ਦਿੱਤਾ ਜਾਵੇਗਾ ਵਾਸ਼ਿੰਗ ਮਸ਼ੀਨ ਦੇ ਨਾਲ ਔਰ ਨਾਲ ਸੀ ਧੰਨਵਾਦ ਕਰੀਏ ਸਾਡਾ ਵੀਰ ਭੋਲਾ ਸਪੇਨ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਹੁਣੇ ਹੁਣੇ ਮੇਰਾ ਵੀ ਦੱਸ ਗਿਆ ਏ ਵੀ ਉਹ ਲਾਈਵ ਦੇਖ ਰਹੇ ਨੇ ਉਹਨਾਂ ਦੀ ਜਿੰਨੀ ਵੀ ਮਿੱਤਰ ਮੰਡਲੀ ਯਾਰ ਦੋਸਤ ਉਹਨਾਂ ਦੇ ਨਾਲ ਬੈਠੇ ਨੇ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਮੁਬਾਰਕਬਾਦ ਆ ਜੀ ਔਰ ਨਾਲ ਹੀ ਸਾਰੇ ਬੁਲਾਰਿਆਂ ਦੇ ਲਈ ਤਿੰਨਾਂ ਬੁਲਾਰਿਆਂ ਦੇ ਲਈ 200 ਰੁਪਇਆ ਭੋਲਾ ਸਪੇਨ ਵਾਲਾ ਮਾਨ ਪਹੁੰਚ ਕਰ ਗਿਆ ਨੇ ਬਹੁਤ ਮਿਹਰਬਾਨੀ ਸ਼ੁਕਰੀਆ ਸਾਰੇ ਜਿੰਨੇ ਵੀ NRI ਵੀਰ ਔਰ ਵਿਦੇਸ਼ਾਂ 'ਚ ਬੈਠੇ ਵੱਖ ਵੱਖ ਮੁਲਕਾਂ 'ਚ ਬੈਠੇ ਅਮਰੀਕ ਸਿੰਘ ਜੀ UK 'ਚ ਬੈਠੇ ਨੇ ਉਹ ਵੀ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਬਹੁਤ ਧੰਨਵਾਦ ਜੀ 11,000 ਦੀ ਰਾਸ਼ੀ ਇਸ ਕਬੱਡੀ ਕੱਪ ਲਈ ਪਹੁੰਚ ਕੀਤੀ ਹੈ ਉਹ ਪੈਂਦੀ ਹੋਈ ਕਬੱਡੀ ਦੀ ਆਪਾਂ ਫਿਰ ਸਾਂਝ ਪਾਈਏ ਇੱਕ ਪਾਸੇ ਭਲੂਰ ਵਾਲਾ ਮੁੰਡਾ ਰੱਖਦਾ ਧੌਣ ਤੇ ਹੱਥ ਤੇ ਪੱਕੇ ਵਾਲੇ ਦੀ ਪੈਂਦੀ ਕਬੱਡੀ ਦੇਖਦਾ ਵੀ ਬੱਲੇ ਬੱਲੇ ਫੜਦਾ ਗੁੱਟ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਚਨੇਰਾਂ ਦਾ ਆ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਆ ਛਿਣੀਆਂ ਮਾਵਾਂ ਦੇ ਪੰਜਾਬੀ ਸ਼ੇਰਾਂ ਦੀ ਕਬੱਡੀ ਤੱਕਦੇ ਆ ਜੰਮੇ ਛਿਣੀ ਮਾਂ ਨੇ ਸੂਰਮੇ ਜੰਮੇ ਗੱਭਰੂ ਸ਼ੇਰ ਜਵਾਨ ਅੱਜ ਖੇਡਣ ਵਿੱਚ ਮੈਦਾਨ ਦੇ ਤੇ ਤੱਕਦਾ ਕੁੱਲ ਜਹਾਨ ਅੱਜ ਖੇਡਣ ਵਿੱਚ ਮੈਦਾਨ ਦੀ ਤੇ ਤੱਕਦਾ ਕੁੱਲ ਜਹਾਨ ਅੱਜ ਦੁਨੀਆ ਤੱਕਦੀ ਇਹਨਾਂ ਦੀ ਕਬੱਡੀ ਨੂੰ ਰਾਜੂ ਸਿਆ ਧਰਤੀ ਪੈਰ ਚੁੰਮਦੀ ਹੈ ਇਹਨਾਂ ਖਿਡਾਰੀਆਂ ਦੇ ਤੇ ਸੂਰ 'ਚ ਸਲਾਮਾਂ ਕਰਦਾ ਏ ਜਿਨ੍ਹਾਂ ਨੇ ਜਵਾਨੀ ਨੂੰ ਸਾਂਭਿਆ ਏ ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ ਚਿੱਠੀ ਖਾਨੇ 'ਚੋਂ ਦਵਿੰਦਰ ਅਬ ਰੰਗ ਆਊਗੀ ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ ਖਾਧੇ ਨੇ ਬਦਾਮ ਜੀ ਨੇ ਮੰਗਲਾ ਉਸੇ ਨੇ ਗੋਡੀਆਂ ਲਵਾਉਣੀਆਂ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਖਾਧੀਆਂ ਖੁਰਾਕਾਂ ਕੰਮ ਆਉਣੀਆਂ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਖਾਧੀਆਂ ਖੁਰਾਕਾਂ ਕੰਮ ਆਉਣੀਆਂ ਹਾਂਜੀ ਰਾਜੂ ਜੀ ਲਓ ਖੇਡ ਮੈਦਾਨ ਵਿੱਚ ਜੈਦੀਪ ਪੱਕੇ ਕਲਾਂ ਦਾ ਕਬੱਡੀ ਪਾਉਂਦਾ ਹੋਇਆ ਉਧਰ 4 ਜਾਫੀ ਭਲੂਰ ਦੇ ਪੱਟਾਂ ਤੇ ਥਾਪੀਆਂ ਮਾਰਦੇ ਨੇ ਵੰਗਾਰਦੇ ਨੇ ਲਲਕਾਰਦੇ ਨੇ ਪਰ ਦੇਖਦੇ ਸਮਾਂ ਕਿਸ ਖਿਡਾਰੀ ਦਾ ਸਾਥ ਦੇਵੇਗਾ ਪੁਆਇੰਟ ਧਾਵੀ ਦੇ ਖਾਤੇ ਐਡਜਸਟ ਹੁੰਦਾ ਹੋਇਆ ਚੱਲ ਨੌਜਵਾਨਾਂ ਖਿੱਚ ਤਿਆਰੀ ਜਗਸੀਰ ਸਿੰਘ ਪੂਰਾ ਨਾ ਪਿੰਡ ਭਲੂਰ ਹੈ ਪਿਆਰ ਦੇ ਨਾਲ ਸ਼ੀਰਾ ਕਹਿੰਦੇ ਨੇ ਇੱਕ ਸ਼ੀਰਾ ਪਿੱਥੋ ਵਾਲਾ ਦੁਨੀਆ ਦਾ ਸੁਪਰ ਸਟਾਰ ਖਿਡਾਰੀ ਹੈ 39 ਮੋਟਰਸਾਈਕਲ ਜਿੱਤ ਚੁੱਕਿਆ ਆਪਣੇ ਖੇਡ ਕੈਰੀਅਰ ਦੇ ਵਿੱਚ ਉਧਰ ਹਲਕੇ ਸੰਘਰਸ਼ ਤੋਂ ਬਾਅਦ ਸ਼ੀਰਾ ਭਲੂਰ ਪਿੰਡ ਦਾ ਪੁਆਇੰਟ ਲੈ ਕੇ ਵਾਪਸ ਪਰਤਾ ਹੋਇਆ ਕਹਿੰਦੇ ਪੰਜਾਬੀਆਂ ਦੀ ਰੰਗਲੀ ਖੇਡ ਕਬੱਡੀ ਪੰਜਾਬੀ ਇਸ ਦੇ ਰੰਗ ਵਿੱਚ ਰੰਗੇ ਹੋਏ ਜਿੱਥੇ ਜਿੱਥੇ ਪੰਜਾਬੀਆਂ ਨੇ ਵਾਸਾ ਕੀਤਾ ਹਰ ਥਾਂ ਖੇਡ ਕਬੱਡੀ ਦੇ ਬੀਜ ਬੋਏ ਕਹੇ ਸੁਖਰਾਜ ਰੋਡਿਆਂ ਦਾ ਪੰਜਾਬੀਆਂ ਦੀ ਇਹ ਮਾਂ ਖੇਡ ਪਰ ਹੁਣ ਵਿਦੇਸ਼ੀ ਵੀ ਇਸ ਦੇ دیਵਾਨੇ ਹੋਏ ਕਹੇ ਸੁਖਰਾਜ ਰੋਡਿਆਂ ਦਾ ਪੰਜਾਬੀਆਂ ਦੀ ਇਹ ਮਾਂ ਖੇਡ ਪਰ ਹੁਣ ਵਿਦੇਸ਼ੀ ਵੀ ਇਸ ਦੇ دیਵਾਨੇ ਹੋਏ ਲੋ ਖੇਡ ਮੈਦਾਨ ਵਿੱਚ ਪੱਕੇ ਕਲਾਂ ਦਾ ਗੱਭਰੂ ਕਬੱਡੀ ਪਾਉਂਦਾ ਹੋਇਆ 4 ਜਾਫੀ ਭਲੂਰ ਦੇ ਕਹਿੰਦੇ ਖੜੇ ਮਾਰਨ ਥਾਪੀਆਂ ਵੀ ਤੋਚੀ ਲੱਖਾਂ ਜਵਾਰਾ ਲਾਲੀ ਲੋਕੀ ਗੱਲਾਂ ਕਰਨ ਖੜੇ ਵੀ ਮਾਂ ਮੰਦਰ ਮੁੜ ਨਾ ਖਾਲੀ ਉਹ ਵੈਲੀ ਹੈ ਭੱਜ ਤੁਰਿਆ ਜੀਤੇ ਮੌੜ ਨਾ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰੋ ਬਹਿ ਜਾਓ ਗੋਡੀ ਲਾ ਕੇ ਅਗਲੀ ਗੱਲ ਫਿਰ ਮੈਂ ਲੱਗਣਾ ਬਈ ਇੱਕ ਸੂਚਨਾ ਬੋਲਦੀ 3 ਵਜੇ 6 ਮੈਚ ਹੋਣਾ 40 ਸਾਲਾਂ ਦਾ ਆਲ ਕਵਰਸ ਚ ਆਉਣ ਵਾਲਾ 3 ਵਜੇ ਵਾਹ ਜੀ ਵਾਹ ਕੀ ਬਾਤ ਹੈ ਕਹਿੰਦੇ ਜਿੱਥੇ ਜਵਾਨੀ ਦੇ ਪਹਿਰੇ ਬਹੁਤ ਤਕੜੀ ਕਬੱਡੀ ਖੇਡੀ ਹੈ ਜਗਰਾਜ ਸਿੰਘ ਗਾਜੀ ਵਰਗੇ ਖਿਡਾਰੀਆਂ ਨੇ ਇਸ ਨਗਰ ਦੇ ਬਹੁਤ ਤਕੜੇ ਖਿਡਾਰੀ ਆਪਣੇ ਸਮੇਂ ਦੇ ਭੋਲੇ ਵਰਗੇ ਉੱਥੇ ਅੱਜ ਵੀ ਜਵਾਨੀ ਯਾਦ ਆ ਅੱਜ ਵੀ ਉਹ ਦੇਸੀ ਖਾਧੀ ਹੋਈ ਖੁਰਾਕ ਬਰਕਾ ਮਾਰਦੀ ਸਰੀਰ ਵਿੱਚ
ਕਹਿੰਦੇ ਘੋੜਾ ਤੇ ਬੰਦਾ ਨਿਰਮਲ ਸਿੰਘ ਕਹਿੰਦੇ ਬੁੱਢਾ ਨਹੀਂ ਹੁੰਦਾ ਜੇ ਖੁਰਾਕ ਮਿਲਦੀ ਰਵੇ ਦੇਸੀ ਖੁਰਾਕ ਜਿਹੜੀ ਅੱਜ ਕੱਲ੍ਹ ਦੀ ਫੌਜੀ ਸਾਹਿਬ ਖੁਰਾਕ ਆ ਤੁਹਾਨੂੰ ਪਤਾ ਹੀ ਹੈ ਖਿਡਾਰੀ ਜਿਹੜੀ ਕਰਦੇ ਆ ਪਰ ਆਪਾਂ ਵਧੀਆ ਖੁਰਾਕ ਦੇਸੀ ਖੁਰਾਕ ਆ ਕਿ ਜਿਹਨਾਂ ਨੇ ਕਬੱਡੀ ਖੇਡੀ ਤੋਂ ਅੱਜ ਵੀ ਗਰਾਊਂਡਾਂ ਦੇ ਵਿੱਚ ਛਾਉਣ ਦੀ ਗੱਲ ਹੈ 40 ਸਾਲੇ ਗੱਭਰੂਆਂ ਦਾ ਮੈਚ ਜਿਹੜਾ ਠੀਕ 3 ਵਜੇ ਆਪਾਂ ਦੇਖਾਂਗੇ ਉਹ ਵੀ ਤਿਆਰੀ ਫੜ ਲੈਣ ਹੁਣੇ ਤੋਂ ਸਰੀਰ ਬੰਨ ਲੈਣ ਤੁਹਾਨੂੰ ਪਤਾ ਵੀ ਜਿਹੜੇ ਪੁਰਾਣਾ ਸਰੀਰ ਹੌਲੀ ਹੌਲੀ ਫੜਦਾ ਹੈ ਤਿਆਰੀ ਬੇਨਤੀ ਵੀ ਤਿਆਰੀ ਫੜ ਲਓ ਸਾਰੇ ਪੁਰਾਣੇ ਖਿਡਾਰੀ ਵੀ ਇਸ ਮੁਕਾਬਲੇ ਦੇ ਵਿੱਚੋਂ ਭਲੂਰ ਦੀ ਟੀਮ ਜੇਤੂ ਆ ਪ੍ਰਬੰਧਕ ਨੋਟ ਕਰਨ ਭਲੂਰ ਦੀ ਟੀਮ ਇਸ ਮੁਕਾਬਲੇ ਦੀ ਵਿਨਰ ਟੀਮ ਹੈ ਹਾਂਜੀ ਮਾਲੇ ਵਾਲਾ ਕੁਲਦੀਪ ਸਿੰਘ 10 ਮਿੰਟਾਂ 'ਚ 300 ਡੰਡ ਲਾਇਆ ਏ ਇਹਦਾ ਵੀ ਤੁਸੀਂ ਬਣਦਾ ਮਾਨ ਸਨਮਾਨ ਜ਼ਰੂਰ ਕਰਨਾ ਏ 300 ਡੰਡ ਲਾਇਆ ਏ 10 ਮਿੰਟਾਂ ਦੇ ਵਿੱਚ ਇਹਦਾ ਵੀ ਜ਼ਰੂਰ ਮਾਨ ਸਨਮਾਨ ਕਰਨਾ ਏ ਔਰ ਮੈਂ ਦੇਖਿਆ ਵੀ 3 ਵਿਸ਼ਵ ਕਬੱਡੀ ਕੱਪ ਦੇ ਰੈਫਰੀ ਜਿਹੜੇ ਖੜੇ ਆ ਨਿਰਮਲ ਭੋਡੀ ਪੁਰੀਆ ਨਿੰਮਾ ਸਾਰੀ ਦੁਨੀਆ ਜਾਣਦੀ ਇਸ ਖਿਡਾਰੀ ਨੂੰ ਕਹਿੰਦੇ ਵੀ ਆਪਣੀ ਜਵਾਨੀ ਦੇ ਪਹਿਰੇ ਬਹੁਤ ਤਕੜੀ ਕਬੱਡੀ ਖੇਡੀ ਹੈ ਨਿਰਮਲ ਨਿੰਮਾ ਭੋਡੀ ਪੁਰੀਆ ਇਹਨੇ ਵੀ ਵਿਸ਼ਵ ਕਬੱਡੀ ਕੱਪ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਹਾਂਜੀ ਮੈਂ ਗੋ ਟੂ ਸਟੇਜ ਬੋਲਣਾ ਕੁਛ ਤੁਹਾਨੂੰ ਲਓ ਜੀ ਸਰਾਵਾਂ ਦੀ ਟੀਮ ਜਿਹੜੀ ਪਹੁੰਚ ਚੁੱਕੀ ਹੈ ਮਾੜੀ ਦੇ ਨਾਲ ਮੈਚ ਆ ਜੀ ਵਾਜੀ ਬਹੁਤ ਤਕੜਾ ਮੁਕਾਬਲਾ ਹੈ ਇੱਕ ਪਾਸੇ ਕਹਿੰਦੇ ਵਿਸ਼ਵ ਕਬੱਡੀ ਕੱਪ ਦੀ 2-3 ਸਾਲ ਤੋਂ ਲਗਾਤਾਰ ਕਪਤਾਨੀ ਕਰਦਾ ਆਇਆ ਸੁਖਵੀਰ ਸਰਾਵਾਂ ਦਾ ਨਾਂ ਕਹਿੰਦੇ ਖੇਡ ਦੇ ਮੈਦਾਨਾਂ ਵਿੱਚ ਬੋਲਦਾ ਏ ਮਾਨਾ ਮਾਲਵੇ ਨੂੰ ਲਗਾਤਾਰ 3 ਸਾਲ ਤੋਂ ਵਰਲਡ ਕਬੱਡੀ ਕੱਪ ਦੀ ਕਪਤਾਨੀ ਕਰਨ ਵਾਲਾ ਸੁਖਵੀਰ ਸਰਾਵਾਂ ਉਹਦੇ ਪਿੰਡ ਦੇ ਆਖੜਾ ਗੁਰਮੀਤ ਸਿੰਘ ਬੋਲਾ ਜੀ ਇਹਦਾ ਉਸਤਾਦ ਅੱਗਦਾ ਵੀ ਸਭ ਤੋਂ ਪਹਿਲਾਂ ਮੈਂ ਉਹਨੂੰ ਕਬੱਡੀ ਖੇਡੀ ਦੱਸੀ ਕੁਝ ਦਾ ਪੇਜ ਗੁਰਮੀਤ ਸਿੰਘ ਜੀ ਬੋਲਾ ਸਰਾਵਾਂ ਵਾਲਾ ਨਾਲ ਅਮਨਾ ਏ ਲੱਖਾ ਛੋਟੀ ਉਮਰ ਦਾ ਖਿਡਾਰੀ ਹੈ ਬਹੁਤ ਵਧੀਆ ਟੀਮ ਦੂਸਰੇ ਪਾਸੇ ਮਾੜੀ ਦੁਨੀਆ ਸਾਰੀ ਜਾਣਦੀ ਮਾੜੀ ਦਾ ਮੇਲਾ ਦੁਨੀਆ 'ਚ ਮਸ਼ਹੂਰ ਆ ਕਹਿੰਦੇ ਮਾੜੀ ਦੀ ਟੀਮ ਬਹੁਤ ਤਕੜੀ ਮੋਨੇ ਵਰਗੇ ਸ਼ਿੰਦੇ ਵਰਗੇ ਹਰਦੇ ਵਰਗੇ ਔਰ ਵਿਕਦਲੀ ਹਿੰਦ ਤੇ ਪਾਕਿਸਤਾਨ ਦੀ ਜੰਗ ਵਰਗਾ ਮੈਚ ਤੁਹਾਨੂੰ ਦਿਖਾਵਾਂਗੇ ਟੌਪ ਦੀਆਂ ਟੀਮਾਂ ਅੱਜ ਖੇਡ ਦੇ ਮੈਦਾਨ 'ਚ ਪਹੁੰਚੀਆਂ ਏ ਮੁਬਾਰਕਬਾਦ ਆ ਸਾਰੇ ਕਲੱਬ ਵਾਲੇ ਵੀਰਾਂ ਨੂੰ ਲਓ ਜੀ ਸਾਹਮਣੇ ਇਸ ਵਕਤ ਜਿਹੜਾ ਆਪਾਂ ਮੁਕਾਬਲਾ ਸ਼ੁਰੂ ਕਰਨ ਲੱਗੇ ਹਾਂ ਸਾਈਡਾਂ ਨੋਟ ਕਰ ਲਓ ਇਸ ਵਕਤ ਮਾੜੀ ਪਿੰਡ ਦੀ ਟੀਮ ਜਿਹੜੀ ਹੈ ਮਾੜੀ ਪਿੰਡ ਦੀ ਟੀਮ ਆ ਇਹ ਸਕੂਲ ਦੇ ਮੇਨ ਗੇਟ ਵਾਲੇ ਪਾਸੇ ਮਾੜੀ ਤੇ ਸਰਾਵਾਂ ਦੀ ਟੀਮ ਜਿਹੜੀ ਆ ਇਹ ਟੀਮ ਟੈਂਕੀ ਵਾਲੇ ਪਾਸੇ ਸਰਾਵਾਂ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ ਪਹਿਲੀ ਕਬੱਡੀ ਸਰਾਵਾਂ ਵਾਲੇ ਅਮਨੇ ਨੇ ਪਾਤੀ ਹੈ ਚੁਸਤੀ ਫੁਰਤੀ ਦਾ ਮਾਲਕ ਆ ਆਓ ਸਾਹਮਣੇ ਵੇਖਦਾ ਵੀ ਇਸ ਵਕਤ ਗੱਭਰੂ ਬਹੁਤ ਹੀ ਵਧੀਆ ਮੁਕਾਬਲਾ ਤੁਸੀਂ ਦੇਖਦੇ ਵੀ ਸ਼ੰਟੀ ਗੱਭਰੂ ਬੱਲੇ ਬੱਲੇ ਕਰਵਾਉਣ ਵਾਲੀ ਗੱਲ ਜੱਦੀ ਪਿੰਡ ਪੱਖੀ ਹੈ ਔਰ ਜ਼ਿਲ੍ਹਾ ਫਰੀਦਕੋਟ ਦਾ ਔਰ ਪੱਖੀ ਵਾਲਾ ਗੱਭਰੂ ਸ਼ਾਨਦਾਰ ਜਫਾ ਲਾ ਕੇ ਅੰਕ ਮਾੜੀ ਦੀ ਟੀਮ ਦੇ ਹਿੱਸੇ ਜੋੜਦਾ ਏ ਅਗਲੀ ਕਬੱਡੀ ਵੇਖਦਾ ਵੀ ਸਾਂਭਿਆ ਸ਼੍ਰੀ ਰਾਮ ਮੁੰਡੇ ਦਾ ਸੋਨੀ ਨਾ ਏ ਜੱਦੀ ਪਿੰਡ ਬਹਿਬਲ ਪਰ ਅੱਜ ਕੱਲ੍ਹ ਵੇਖਦਾ ਵੀ ਸੋਨੀ ਮਾੜੀ ਦੀ ਟੀਮ ਲਈ ਕਬੱਡੀ ਖੇਡਦਾ ਨਜ਼ਰੀ ਆਉਂਦਾ ਏ ਔਰ ਗੁੰਦਿਆ ਸ਼ਰੀਰ ਇਹਦੀ ਸਿਫਤ ਕਰਾਂ ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂ ਗੰਦਿਆ ਗੁੰਦਿਆ ਸ਼ਰੀਰ ਸੋਨੀ ਦੀ ਸਿਫਤ ਕਰਾਂ ਸੋਨੀ ਕਬੱਡੀ ਪਾਉਂਦਾ ਹੋਇਆ ਪਰ ਸਾਹਮਣੇ ਵੇਖਦਾ ਰੱਖਦਾ ਧੌਣ ਤੇ ਹੱਥ ਹੰਡਿਆ ਦੇ ਨੇੜੇ ਆ ਕੇ ਮੁਕਾਬਲਾ ਸਖਤ ਹੁੰਦਾ ਪਰ ਪਾਸੇ ਹਟ ਜਾਵੇ ਬਾਬੂ ਗੱਡੀ ਆ ਗਈ ਸਟੇਸ਼ਨ ਤੇ ਤੇ ਮੈਨੂੰ ਮਾਇਆ ਵੇਖਣ ਦੇ ਤੇ ਮੈਨੂੰ ਟੋਲਾ ਦੇਖਣ ਦੇ ਲੋ ਅਗਲੇਰੀ ਕਬੱਡੀ ਸੁਖਬੀਰ ਦੇ ਪਿੰਡ ਦਾ ਕਹਿੰਦੇ ਸੁਖੀ ਸਰਾਵਾਂ ਦਾ 4 ਵਰਲਡ ਕੱਪ ਖੇਡਿਆ 2 ਏਸ਼ੀਆ ਕੱਪ ਖੇਡਿਆ ਵਰਲਡ ਕੱਪ ਇੰਡੀਆ ਦੀ ਧਰਤੀ ਤੇ ਹੋਇਆ ਇੱਕ ਏਸ਼ੀਆ ਕੱਪ ਇਰਾਨ ਦੇ ਵਿੱਚ ਹੋਇਆ ਇੱਕ ਪਾਕਿਸਤਾਨ ਦੇ ਵਿੱਚ ਹੋਇਆ ਲੋ ਫਰੀਦਕੋਟੀਆ ਦੀ ਪੈਂਦੀ ਹੋਈ ਕਬੱਡੀ ਉਧਰ ਜ਼ਿਲ੍ਹੇ ਮੋਗੇ ਦੇ 4 ਜਾਫੀ ਵੇਖ ਲਓ ਕਿਸ ਮੁਕਾਬਲਾ ਸਖਤ ਹੋਵੇਗਾ ਪਰ 30 ਸਕਿੰਟਾਂ ਦੀ ਕਬੱਡੀ ਮਾਰ ਦਿਓ ਤਾੜੀਆਂ ਤਗੜਾ ਜਫਾ ਲਾਉਂਦਾ ਹੋਇਆ ਮਾੜੀ ਵਾਲਾ ਗੱਭਰੂ ਵਾਹ ਕਮਾਲ ਕਰਦਾ ਪਰ ਸਮਾਂ ਦੇਖਦੇ ਹਾਂ ਸਮਾਂ ਬਲਵਾਨ ਕਬੱਡੀ ਮਹਾਨ ਪੁਆਇੰਟ ਕਿਸ ਖਿਡਾਰੀ ਦੇ ਖਾਤੇ ਜੁੜੇਗਾ ਭੋਡੀਪੁਰੀਏ ਨਿਰਮਲ ਦਾ ਇਸ਼ਾਰਾ ਹੋਵੇਗਾ ਪਰ ਸਮਾਂ ਬਲਵਾਨ ਭਾਈ ਵੀਰ ਸਿੰਘ ਨੇ ਸਮੇਂ ਦੀ ਕਦਰ ਬਾਰੇ ਵਧੀਆ ਲਿਖਿਆ ਕਿ ਉੱਠ ਹੋਸ਼ ਕਰ ਉੱਠ ਸਮੇਂ ਨੂੰ ਸੰਭਾਲ ਇਹ ਕਰ ਸਫਲ ਉਡਣ ਦਾ ਜਾਮਦਾ ਇਹ ਠਹਿਰਨ ਜਾਚ ਨਾ ਜਾਣਦਾ ਇਹ ਠਹਿਰਨ ਜਾਚ ਨਾ ਜਾਣਦਾ ਲਓ ਸਾਹਮਣੇ ਅਗਲੀ ਕਬੱਡੀ ਫਿਰ ਸੋਨੀ ਦੀ ਪੈਂਦੀ ਹੈ ਪਰ ਬਹੁਤ ਵਧੀਆ ਮੈਚ ਸਾਹਮਣੇ ਧੌਣ ਤੇ ਹੱਥ ਰੱਖਦਾ ਸਰਾਵਾਂ ਵਾਲਾ ਮੁੰਡਾ ਪਰ ਇਸ ਵਕਤ ਪਹਿਲਵਾਨ ਲੰਮੀ ਸਪਿੰਟ ਦਾ ਲਾਉਂਦਾ ਹੋਇਆ ਆਸਰਾ ਵੀ ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵਹਿੰਦਾ ਈ ਵੇ ਚੀਰੇ ਵਾਲਿਆ ਗੱਭਰੂ ਆ ਹਸਮੁਖ ਸੁਭਾਅ ਦਾ ਏ ਕਹਿੰਦੇ ਹਸਮੁਖ ਜਾ ਇੱਕ ਮੁੰਡਾ ਸੀ ਜੋ ਪੜਦਾ ਮੇਰੇ ਨਾਲ ਕੁੜੇ ਆ ਪੱਤਰਕਾਰਾਂ ਵਾਂਗੂ ਮੈਨੂੰ ਪੁੱਛਦਾ ਰਹੇ ਸਵਾਲ ਕੁੜੇ ਹਸਮੁਖ ਜਾ ਇੱਕ ਮੁੰਡਾ ਸੀ ਜੋ ਪੜਦਾ ਮੇਰੇ ਨਾਲ ਕੁੜੇ ਹਸਮੁਖ ਸੁਭਾਅ ਦਾ ਏ ਸਾਹਮਣੇ ਫਿਰ ਸ਼ੰਟੀ ਭਰਦਾ ਲੱਕ ਦਾ ਕਲਾਵਾ ਬੱਲੇ ਬੱਲੇ ਢਾਕ ਕੇ ਹਿੱਕ ਤੇ ਬਹਿ ਗਿਆ ਏ ਆ ਨਹੀਂ ਰਿਸਾ ਫੌਜੀਆਂ ਦੇ ਬਿਸਤਰੇ ਨੂੰ ਗੋਲ ਕਰਤਾ ਜੀ ਹਾਂ ਫੌਜੀ ਸਾਹਿਬ ਬੈਠੇ ਨੇ ਤੁਹਾਨੂੰ ਪਤਾ ਵੀ ਫੌਜੀਆਂ ਦਾ ਬਿਸਤਰਾ 4 ਚੁਫੇਰੇ ਪੂਰਾ ਘੁੱਟ ਕੇ ਬੰਨਿਆ ਹੁੰਦਾ ਏ ਵੀ ਫੌਜ ਵਿੱਚੋਂ ਬਾਪੂ ਨਹੀਂ ਰਿਟਾਇਰ ਹੋ ਕੇ ਆਇਆ ਸਮਝਿਆ ਨਹੀਂ ਮੈਂ ਤਾਂ ਸੀਗਾ ਬੜਾ ਸਮਝਾਇਆ
थर थर वेड़े विच बूट मारदा आ बापू किते बेबे तो पटालू फीतियां ये बुढ़ा बंदे चट्टे बुढ़ी नू सरूट मारदा आत जी बन जाती क्योंकि सारी उम्र बाहर लंघ जाती सरूट मार जाती गुस्सा नहीं करना किसी से गल टुकदी वे हसन खेडण मन का चाहो लिखिया विच गुरबाणी मेलियां दे विच मित्र मिलदे खेडां दे हाणी अजय सिंह जी फौजी साडी बहुत ही सत्कार जो शीत कबड्डी दे नाल जुड़ी वैरोक वाले और कबड्डी दे सच्चे आशिक है जिन्हें भी मेले होंगे अपने एरिए दे 40 किलोमीटर दे दायरे च मेरा ख्याल भी कोई रजीत सिंह विरला ही मेला होगा जिते अजय सिंह फौजी नहीं पहुंचे होंगे इन्हां दी भरमी हाजरी है अगली गल मैं तेरा जी लो फरीदकोटी दी पैंदी हुई कबड्डी सुखबीर नूं पूरी दुनिया जानदी है उसे दा ग्राई पॉइंट लैके वापस परता होया कहिंदे फरीदकोट दे सरावां दा इक हीरा जिहनूं आखदा सुखी जहान लोको फुरती नाल है कहिंदे रेड़ मुड़दी फड़ना सौखा नहीं उहदे शरीर विच बाणी है जान लोको सुखी सरेवक दी गल है आम तुरदी दोहां भरावां नूं जाणदा जहान लोको कि फरीदकोट दे सरावां दा इक हीरा जिहनूं आखदा सुखी जहान लोको लो फरीदकोटियां दी जाफ लगी है पर डबल कृपा करके एक या दो मिनट स्टेज से संपर्क करो चल भी नौजवान पाग लेरी कबड्डी फिर माड़ी की धरती का गबरू कबड्डी पाने लिए अगे वाद है सिकंदर माड़ी का दुनिया का सुपरस्टार खिडारी है कल लीड़ा मेघ सिंह के कबड्डी कप से स्वर्ण गड्डी के नाल मान सम्मान होने ने आजाद कबड्डी क्लब एडमिंटन काल कलां की तरफों लो उसे का ग्राई खेड मैदान में कबड्डी पाँदा होया उधर चार जाफी फरीदकोटिए पर डबल टच का लैलाहा माड़ी वाला गबरू पॉइंट लेके वापस परता होया चल भी नौजवान खिच तैयारी अगलेरी कबड्डी फिर फरीदकोटिए दी खेड दे मैदान विच कहिंदे हंदिया ते खड़ा देखो रब नूं ते आउंदा ए ताइयों ता जागे दी खेड नूं सलाउंदा ए पर उधर माड़ी वाले भी पूरी तैयारी दे विच पट्टां ते थापियां मारदे ने वंगारदे ने ललकारदे ने कि असां तैनूं डक लैणा रख लैणा पर देखदे समें दी मोहताज कबड्डी लो फिर मुकाबला सख्त ऐ ताड़ियां मार दिओ इक वारी जे जफा लग गया तां इक ते जोर नाल वाह कमाल दी गल है ताड़ियां आप मुहारे वजदियां ने पर समां बलवान फिर भी हत्थां चों निकलदा गबरू पॉइंट लैके पलवान वापस परता होया वाह शानदार अंक इस खिडारी दे खाते एडजस्ट हुंदा होया वाह जी वाह हाँ जी बेनती भी कुछ बच्चे उधरों वाटर बाक्स के जो डैग बने उधर जाके शरारतबाजी करते कोई बेचना डैग पेपर आओ बेनती है किसी ने उधर का डिग वाले पासे घट जाता बच्चों बेनती खास करके कि डिगा वाले पासे नहीं जाना गा लो आप पहनती हुई कबड्डी की फिर पाइए सामने इतों बाहर मैं जा जी रोड़ी कपूरा के कोट सुखी है दोनों टीम जल्दी जल्दी आ जाओ रोड़ी कपूरा के कोट सुखी आ रोड़ी कोट सुखिया टीमा जल्दी पहुंचा रोड़ी कपूरा ते कोट सुखिया माड़ी वाले गबरुआ तो अंक लैके अमना सरावा वाला अपनी टीम दे से अंक जोड़दा है माड़ी का मेला दुनिया च मशहूर है माड़ी की कोई भी टूरनामेंट कमेटी बनती ते दास नूं बहुत बड़े मान दिंदे ने चाहे पहला कहिंदे भी गमदूर होना ने सेमी हुई टूरनामेंट कराउंदे इक मिनट जी चाहे साडा भी जगह प्रधान जी कहिंदे भी माड़ी वाला उन्होंने टूरनामेंट कराया सिकंदर होना ने और दर्शे बाबे होना ने उन्होंने भी बड़े मान ते जस्से होना ने साडे वीरां ने अरदास नूं बहुत बड़े मान देने हाँ जी मैं कोई स्टेज खिडारियों नूं बेनती है भी अंपायर दे फैसले ते कोई गिनतू परांतू नहीं करनी कोई गल नहीं सारे खिडारी जितने लई आउंदे आ कोई गल नहीं वाध घाट हो जाती है आसां कदे किसे बंदे दीआं पूरीआं नहीं हुंदीआं कृपा करके रैफरी दे फैसले दा सत्कार करो कि आसां कदे बंदे दीआं हुंदीआं ना पूरीआं आसां कदे बंदे दीआं हुंदीआं ना पूरीआं कल्पदा बथेरा पर रहिंदीआं अधूरीआं टांगे वाला कहिंदा मेरे कोल सोहणी कार होवे कार वाला कहिंदा मेरी हवा च उडार होवे देख के जहाज वल सुखराज सिंह वटदा ओ घूरीआं आसां कदे बंदे दीआं हुंदीआं ना पूरीआं आसां कदे बंदे दीआं हुंदीआं ना पूरीआं हां जी लो बंदा आसां दे सहारे ही जिउंदा गल हुंदी है आसां हां जी आहा बहुत वधिया मुकाबला है लो सामने वे हां जी हेलो हां जी बाबा गोकलदास क्लब रोड़ी कपूरा के कोट सुखिया दोनों टीम जल्दी जल्दी पहुंचो माला कला बी ते कोठा गुरु ते भाई देसराज भलूर का जी इन्हों का जितूगी होगा ते दवाने नो पाई आ वाह जी वाह बाबा गेर गड्डी दा आड़ गया वे मेरे धक्का लाउंदी दा हा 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 बाबा गेर गड्डी दा आड़ गया वे धक्का लाउंदी दा सा चढ़ गया आ सा चढ़न वाली गल बनी जी कली कली कबड्डी ते कली कली जफ्फे जेड़े मुंडे ने जफ्फा लाया कुलदीप सिंह क्लब मेंबर वाले उहनूं 100 रुपया इनाम है भाई बहुत बहुत धन्यवाद जी कुलदीप सिंह जी रवि ए आ मुंडा रवि कुलदीप सिंह जेड़े मुंडे ने जफ्फा ला के अंक अपनी टीम दे उससे जुड़ाई आ शंटी गबरू
ਐਸਐਸ ਪੱਖੀ ਵਾਲਾ ਬਰਾਬਰ ਦੀ ਕਹਿੰਦਾ ਭਾਜੀ ਮੋੜਨੀ ਹੈ ਕਿਉਂਕਿ ਜੀਣੀ ਦਿੰਦੀ ਦੁਨੀਆ ਬਹੁਤੇ ਰੰਗਾਂ ਦੀ ਔਰ ਡਾਂਗ ਤੇ ਡੇਰਾ ਰੱਖਦੀ ਟੋਲੀ ਮਸਤ ਮਲੰਗਾਂ ਦੀ ਜੇ ਕੋਈ ਖਰ ਸੱਥ ਵਿੱਚ ਲਲਕਾਰੇ ਤਾਂ ਆਕੜ ਲਾਉਣੀ ਪੈਂਦੀ ਹੈ ਜੇ 21 ਪੌਣ ਸ਼ਰੀਕ ਤਕੱਤੀ ਪਾਉਣੀ ਪੈਂਦੀ ਹੈ ਜੇ 21 ਪੌਣ ਸ਼ਰੀਕ ਤਕੱਤੀ ਪਾਉਣੀ ਪੈਂਦੀ ਹੈ ਇਹਨੂੰ ਕਹਿੰਦੇ ਆ ਇੱਕੀਆਂ ਦੀ ਇਕੱਤੀ ਬਰਾਬਰ ਦਾ ਵਾਂਝ ਕੱਢ ਕੇ ਖਾਇਆ ਏ ਮੋਹ ਤੋੜ ਲਿਆ ਮੁੱਖ ਮੋੜ ਲਿਆ ਸਾਨੂੰ ਛੱਡ ਅਲੜਾ ਬੇਕਦਰਾ ਗਹਿਰਾ ਨਾਲ ਨਾਤਾ ਜੋੜ ਲਿਆ ਹੁਣ ਤੇਰੀ ਜਦ ਨਾਲ ਵੇਖੀ ਅਸੀਂ ਵੀ ਗੁਰਪਿਆਰ ਸਿਆ ਹੁਣ ਕੰਡੇ ਕੱਢਾਂਗੇ ਤੂੰ ਜੋ ਵੀ ਕਰਨਾ ਕਰ ਲਈ ਵਾਂਝ ਬਰਾਬਰ ਕੱਢਾਂਗੇ ਤੂੰ ਜੋ ਵੀ ਕਰਨਾ ਕਰ ਲਈ ਵਾਂਝ ਬਰਾਬਰ ਕੱਢਾਂਗੇ ਹਾਂਜੀ ਗੁਰਪਿਆਰ ਜੀ ਪਿਤਾ ਬਰਾੜ USA ਵੱਲੋਂ 100 ਰੁਪਇਆ ਉਸ ਖਿਡਾਰੀ ਜੀ ਨੇ ਜੱਪਾ ਲਾਇਆ ਬਈ ਪੀਤਾ ਬਰਾੜ USA ਇਸ ਖਿਡਾਰੀ ਦੇ ਲਈ 100 ਰੁਪਏ ਦੇ ਮਾਨ ਸਨਮਾਨ ਕਰਦੇ ਨੇ ਤਕੜਾ ਅੰਕ ਇਸ ਖਿਡਾਰੀ ਨੇ ਆਪਣੀ ਟੀਮ ਦੇ ਖਾਤੇ ਐਡਜਸਟ ਕੀਤਾ ਉਧਰ ਦਰਸ਼ਕ ਵੀ ਖੁਸ਼ੀ ਦਾ ਇਜ਼ਹਾਰ ਕਰਦੇ ਨੇ ਖੁਸ਼ੀ ਸਾਫ ਝਲਕਦੀ ਹੈ ਚਿਹਰੇ ਤੋਂ ਲਓ ਅਮਨ ਫਰੀਦਕੋਟ ਦੀ ਸਰਾਵਾਂ ਦੇ ਗੱਭਰੂ ਦੀ ਫਿਰ ਕਬੱਡੀ ਪੈਂਦੀ ਹੈ ਬੜਾ ਰੌਚਕ ਤੇ ਦਿਲਚਸਪ ਮੁਕਾਬਲਾ ਚੱਲਦਾ ਦਰਸ਼ਕ ਤਾੜੀਆਂ ਮਾਰਦੇ ਨੇ ਪੱਬਾ ਪਾਰ ਹੋ ਕੇ ਲਓ ਮੁਕਾਬਲਾ ਫਿਰ ਸਖਤ ਹੈ ਇੱਕ ਪਾਸੇ ਮਾੜੀ ਦਾ ਗੱਭਰੂ ਵਿਰੋਧੀ ਖਿਡਾਰੀ ਸਰਾਵਾਂ ਪਿੰਡ ਦਾ ਸੁਖਬੀਰ ਦਾ ਪੋਂਡੂ ਪੁਆਇੰਟ ਲੈ ਕੇ ਵਾਪਸ ਪਰਤਦਾ ਹੋਇਆ ਵਾਹ ਪੂਰੇ ਜਾਹੋ ਜਲਾਲ ਦੇ ਵਿੱਚ ਚੱਲਦਾ ਹੋਇਆ ਕਬੱਡੀ ਦਾ ਸਟਾਰ ਖਿਡਾਰੀ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਜੇ ਮੈਚ ਵਧੀਆ ਲੱਗਾ ਤਾੜੀ ਮਾਰਦੇ ਦੋਨੋਂ ਟੀਮਾਂ ਦੇ ਨਾਲ ਤੇ ਮੇਰੇ ਭਰਾ ਕਿਉਂਕਿ ਜਿੱਤ ਹਾਰ ਦੀ ਕੋਈ ਗੱਲ ਨਹੀਂ ਹੁੰਦੀ ਮੈਚ ਵਧੀਆ ਹੋਣਾ ਚਾਹੀਦਾ ਏ ਉਧਰੋਂ ਹਾਂਗਕਾਂਗ ਤੋਂ ਸਾਡਾ ਵੀਰ ਅਵਤਾਰ ਸਿੰਘ ਜੀ ਬਰਾੜ ਸਾਹਿਬ ਔਰ ਪੁਰਾਣੇ ਲੰਗਾਂ ਵਾਲੇ ਉਹ ਵੀ ਜੁੜ ਚੁੱਕੇ ਨੇ ਨਿੱਟਦੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਕਬੱਡੀ ਦੇ ਸੱਚੇ ਆਸ਼ਕਾਂ ਜਿਵੇਂ ਜੈਸ ਫੌਜੀ ਦੀ ਗੱਲ ਕਰਦੇ ਹਾਂ ਅਸੀਂ ਉਵੇਂ ਸਾਡਾ ਵੀਰ ਅਵਤਾਰ ਸਿੰਘ ਜੀ ਬਰਾੜ ਔਰ ਰਾਣਾ ਹਾਂਗਕਾਂਗ ਵਾਲਾ ਤੁਹਾਡੇ ਪਿੰਡ ਵਾਲਾ ਜਾਣ ਵਾਲੀ ਆ ਉਹ ਵੀ ਸਾਡਾ ਵੀਰ ਇਸ ਮੈਚ ਨਾਲ ਜੁੜ ਜਾਏ ਆ ਸਿਕੰਦਰ ਦਾ ਛੋਟਾ ਵੀਰਾ ਜੀਤਾ ਜੀ ਨੇ ਕਬੱਡੀ ਪਾਈ ਹੈ ਤੇ ਲੱਖੇ ਦੀ ਛੋਟੀ ਉਮਰ ਆ ਇਹ ਲੱਖਾ ਜੀ ਨੇ ਜਫਾ ਲਾ ਕੇ ਅੰਕ ਸਰਾਵਾਂ ਦੀ ਟੀਮ ਦੇ ਹਿੱਸੇ ਜੋੜਿਆ ਏ ਵੀ ਧੂੜਾਂ ਪੱਟੀ ਜਾਂਦੇ ਆ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ ਲੋਕੋ ਡੱਕਣੇ ਸੁੱਖੇ ਨਹੀਂ ਲੋਕੋ ਡੱਕਣੇ ਸੌਖੇ ਨਹੀਂ ਲੱਖਾ ਦੁੱਲਾ ਤੇ ਕਲਜੀਤਾ ਲੋਕੋ ਡੱਕਣੇ ਸੌਖੇ ਨਹੀਂ ਲੱਖਾ ਦੁੱਲਾ ਤੇ ਕਲਜੀਤਾ ਆ ਚੱਲਿਆ ਏ ਫਰੀਦਕੋਟੀਆ ਮੁੰਡਿਆ ਵੇ ਮੁੰਡਿਆ ਫਰੀਦਕੋਟੀਆ ਤੇਰੇ ਨੈਣਾ ਚ ਸ਼ਰਾਰਤ ਨੱਚਦੀ ਆ ਵੇ ਤੇਰੇ ਬੁੱਲਾਂ ਤੇ ਸ਼ਰਾਰਤ ਹੱਸਦੀ ਆ ਮੁੰਡਿਆ ਵੇ ਮੁੰਡਿਆ ਫਰੀਦਕੋਟੀਆ ਅਗਲੀ ਗੱਲ ਮੈਂ ਤੋਂ ਬਾਅਦ ਜੀ ਪੀਤਾ ਬਰਾੜ USA ਵੱਲੋਂ ਤੇ ਗੁਰਪਿਆਰ ਸਿੰਘ ਨਿਊਜ਼ ਵੱਲੋਂ ਚਾਰੇ ਕਮੈਂਟਰਾਂ ਲਈ 600 ਰੁਪਇਆ ਬਈ ਬਹੁਤ ਬਹੁਤ ਧੰਨਵਾਦ ਜੀ ਪੀਤਾ ਬਰਾੜ ਜੀ USA ਤੋਂ ਵੱਡੇ ਮਾਨ ਪਹੁੰਚਦੇ ਕਰਦੇ ਨੇ ਦੂਜਾ ਕੌਣ ਜੀ ਨਾਲ ਇੱਕ ਵਧੀਆ ਮੁਕਾਬਲਾ ਚੱਲਦਾ ਹੋਇਆ ਗੁੱਟ ਹਾਰ ਸਮੇਂ ਦੀ ਹੋਵੇਗੀ ਪਰ ਦਰਸ਼ਕ ਇਸ ਮੈਚ ਦਾ ਪੂਰਾ ਆਨੰਦ ਮਾਣਦੇ ਹੋਏ ਜਿੱਤ ਹਾਰ ਕਸਮਤ ਦੀ ਕਿਸਮਤ ਦੀ ਹੋਵੇਗੀ ਪਰ ਬੜਾ ਜਾਹੋ ਜਲਾਲ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ ਕਹਿੰਦੇ ਕਰਕੇ ਯਾਦਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ ਔਰ ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਹੈ ਦੇਖ ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ ਤਾੜੀਆਂ ਮਾਰਦੇ ਉਸ ਜੱਫੇ ਤੋਂ ਖੁਸ਼ ਹੋ ਕੇ ਵਾਹ ਖਿਡਾਰੀਆਂ ਦੇ ਇਹਨਾਂ ਕਰਤਵਾਂ ਤੋਂ ਦਰਸ਼ਕ ਪੂਰੇ ਖੁਸ਼ ਨੇ ਕਹਿੰਦੇ ਦਾ ਫੇਸ ਇਜ਼ ਦਾ ਮਿਰਰ ਆਫ ਮਾਈਂਡ ਜਿਹੜਾ ਚਿਹਰਾ ਉਹ ਦਿਲ ਤੇ ਦਿਮਾਗ ਦਾ ਸ਼ੀਸ਼ਾ ਹੈ ਖੁਸ਼ੀ ਸਾਫ ਝਲਕਦੀ ਹੈ ਦਾ ਫੇਸ ਇਜ਼ ਦਾ ਮਿਰਰ ਆਫ ਮਾਈਂਡ ਖੇਡ ਮੈਦਾਨ ਵਿੱਚ ਫਿਰ ਇਸ ਭਲਵਾਨ ਦੀ ਪੈਂਦੀ ਹੋਈ ਕਬੱਡੀ ਜਾਂ ਫਿਰ ਮਾੜੀ ਪਿੰਡ ਦੇ ਪੱਟਾਂ ਤੇ ਥਾਪੀਆਂ ਮਾਰਦੇ ਨੇ ਰਾਜੂ ਜੀ ਮਾਫੀ ਚਾਹਾਂਗੇ ਪੀਤਾ ਬਰਾੜ ਜੀ ਯੂਨਾਈਟਿਡ ਸਟੇਟ ਅਮਰੀਕਾ ਉੱਥੇ ਸਾਡਾ ਵੀਰ ਗੁਰਪਿਆਰ ਜੀ ਨਿਊਜ਼ੀਲੈਂਡ ਵਾਲੇ ਦੋਨਾਂ ਵੀਰਾਂ ਵੱਲੋਂ ਚਾਰੋ ਕਮੈਂਟੇਟਰਾਂ ਦੇ ਲਈ 700 ਰੁਪਏ ਦੇ ਜਿਹੜੇ ਵੱਡੇ ਮਾਣ ਪੁੱਜੇ ਅਸੀਂ ਧੰਨਵਾਦ ਕਰਦੇ ਹਾਂ ਪੀਤਾ ਬਰਾੜ ਜੀ ਨਿੱਟ ਦੇ ਜ਼ਰੀਏ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਨੇ ਉੱਥੇ ਗੁਰਪਿਆਰ ਜੀ ਨਿਊਜ਼ੀਲੈਂਡ ਵਾਲੇ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਵੀਰ ਬਹੁਤ ਸਾਰਾ ਮਾਣਦੇ ਪਿਆਰ ਚਾਰੋ ਕਮੈਂਟੇਟਰਾਂ ਲਈ ਥੈਂਕ ਯੂ ਜੀ ਮਿਹਰਬਾਨੀ ਹਾਂਜੀ ਮੈਂ ਕਬੂਟੂ ਖੜਾ ਲਓ ਖੇਡ ਮੈਦਾਨ ਵਿੱਚ ਸੋਨੀ ਬਹਿਬਲ ਦਾ ਕਬੱਡੀ ਪਾਉਂਦਾ ਹੋਇਆ ਉਧਰ ਚਾਰ ਜਾਫੀ ਫਰੀਦਕੋਟ ਦੇ ਸਰਾਵਾਂ ਦੇ ਹੀਰੇ ਖੇਡ ਦੇ ਮੈਦਾਨ ਦੇ ਵਿੱਚ ਪੂਰੀ ਟਿਕਟਕੀ ਲਗਾ ਕੇ ਦੇਖਦੇ ਹੋਏ ਕਹਿੰਦੇ ਧਾਵੀ ਨੇ ਪਾਤੀ ਹੈ ਕਬੱਡੀ ਦੁਨੀਆ ਤੱਕ ਦੀ ਨਜ਼ਾਰਾ ਜਾਫੀ ਲਾਉਣਗੇ ਵੀ ਜਫਾ ਕਹਿੰਦੇ ਲਾ ਕੇ ਜੋਰ ਸਾਰਾ ਗੱਲ ਸਮੇਂ ਦੀ ਹੈ ਹੋਣੀ ਰੈਫਰੀ ਕਰੂਗਾ ਇਸ਼ਾਰਾ ਗੱਲ ਸਮੇਂ ਦੀ ਹੈ ਹੋਣੀ ਪੁਆਇੰਟ ਧਾਵੀ ਦੇ ਖਾਤੇ ਪੁਆਇੰਟ ਮਾੜੀ ਦੀ ਟੀਮ ਦਾ ਦਰਸ਼ਕ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਤਾੜੀਆਂ ਵੱਜਦੀਆਂ ਆਪ ਮੁਹਾਰੇ ਤਾੜੀਆਂ ਵੱਜਦੀਆਂ ਜਦੋਂ ਕੋਈ ਖਿਡਾਰੀ ਵਧੀਆ ਪੁਆਇੰਟ ਦਿੰਦਾ ਸੰਘਾ ਜੂਕੇ ਵੱਲੋਂ ਦੋਵਾਂ ਟੀਮਾਂ ਲਈ 100-100 ਰੁਪਇਆ ਤੇ 100 ਰੁਪਇਆ ਦੋ ਕਮੈਂਟਰਾਂ ਲਈ ਥੈਂਕ ਯੂ ਸੀਰਾ ਸੰਘਾ ਜੂਕੇ ਬਹੁਤ ਬਹੁਤ ਧੰਨਵਾਦ ਜੀ ਜਸਵੀਰ ਸਿੰਘ ਜੀ ਸੀਰਾ ਯੂਕੇ ਤੋਂ ਵੱਡੇ ਮਾਨ ਪਹੁੰਚਦੇ ਕਰਦਾ ਬੋਲਾਂ ਤੋਂ ਖੁਸ਼ ਹੋ ਕੇ ਔਰ ਬਹੁਤ ਬਹੁਤ ਧੰਨਵਾਦ ਜੀ ਸਾਡੇ ਐਨਆਰਏ ਭਰਾ ਜਿਹਨੇ ਵੀ ਵਿਦੇਸ਼ਾਂ 'ਚ ਬੈਠੇ ਇਸ ਮਾਖੇਟ ਕਬੱਡੀ ਦਾ ਆਨੰਦ ਮਾਣਦੇ ਨੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ ਪੀਤਾ ਬਰਾੜ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਸਾਡਾ ਵੀਰ ਗੋਰਾ ਨਿਊਜ਼ੀਲੈਂਡ ਵਾਲੇ ਕਹਿੰਦੇ ਇਹਨਾਂ ਦੀ ਵਾਈਫ ਨਿਊਜ਼ੀਲੈਂਡ ਵਿੱਚ ਬੈਠੀ ਹੈ ਜੀ ਤੇ ਮੈਚਾਂ ਦਾ ਆਨੰਦ ਮਾਣਦੀ ਮੈਨੂੰ ਹੁਣੇ ਦੱਸਿਆ ਫੋਨ ਤੇ ਗੱਲ ਵੱਖਰੀ ਯਾਦਾਂ ਦੇ ਸਹਾਰੇ ਜਾਣ ਵਾਲੀ ਗੱਲ ਆ ਆਪ ਇੱਕ ਤਾਂ ਗੱਲ ਅੱਗੇ ਹੁੰਦੀ ਸੀ ਵੀ ਕੱਢਣਾ ਰਮਾਲ ਦੇ ਗਿਆ ਆਪ ਬੈਠਗਾ ਲੰਡਨ ਜਾ ਕੇ ਇਹ ਤਾਂ ਪੁੱਠੀ ਗੱਲ ਬਣ ਗਈ ਜੀ ਇਹ ਤਾਂ ਉਹ ਆਪ ਜਾਬੜੀ ਤੇ ਬਾਈ ਜੀ ਸਾਡੇ ਇੱਥੇ ਬੈਠੇ ਨੇ ਯਾਦਾਂ ਦੇ ਸਹਾਰੇ ਜਾਣ ਵਾਲੀ ਗੱਲ ਆ ਵੀ ਜੋ ਵੀ ਕੁਝ ਪਾਇਆ ਤੇਰੀ ਯਾਦ ਵਿੱਚ ਪਾਇਆ
जो भी कुछ खोया तेरी याद विच खोया, जदों भी हसाया तेरी याद ने हसाया, जदों भी रवाया तेरी याद ने रवाया। पहला भावे गोरा कहते कौडियां दे भाज तुलिया, जो भी मुल पाया तेरी याद विच पाया, जो भी मुल पाया गोरे दा तेरी तारियां मार दे खिलाड़ियां मार दे तगड़ा जफा खेड़ दे मैदान दे विच। उधर सरावा पिंड दा ते एक पासे माड़ी दा गबरू तगड़ा पॉइंट ला के अपने खाते पॉइंट एडजस्ट करदा है। दर्शक आप मुहारे ताड़ियां मारदे ने, मैच दा स्वाद आ रहा है। कहिंदे ताड़ियां जद वजदियां ने पता लगदा दर्शकां दे मन लग्गियां दा, दुनिया पूजदी योधियां नूं, कोई नां नहीं लैंदा भज्जियां दा, अड्डी चोटी दा जोर लगदा है। हुण जमकूगा कौन सितारा, मुंडे शेरां वांगू लड़दे दुनिया खड़ के तक नजारा। वाकई शेरां दी शेरां दे नाल टक्कर है, दुनिया नजारा तक रही है। पब्बा भार हो के इन्हां मैचां दा आनंद माणदे होए दर्शक दूर दराडिया तो पुजे होए इन्हां खेड दे मैदानां विच। तां फरीदकोटिया दी फिर कबड्डी है, पर टैक्निकल अंक धावी दे खाते एडजस्ट होंदा होया। दोने ऑफिशियल सीनियर ऑफिशियल ने पल्स वर्ल्ड कबड्डी कप दे विच एज ए ऑफिशियल सेवावां निभा चुके ने, बड़े सत्कारयोग ने, बड़े रिस्पेक्टड ने। निर्मल लंगियाणा जी लो सामने पहला भी गल की भी सिकमंदर सिंह के पुत्र की कबड्डी, सिकंदर का छोटा भी रह भी वांग तफाना पैंती वेखो रेड सिकंदर दी, वरला जापी चलता यार झाल पतंदर दी, खिड़ा ए फुल माता कलविंदर कौर दी फुलवाड़ी दा, गुरजीत सिकंदर दोना ना चमकाया माड़ी दा, गुरजीत सिकंदर दोना ना चमकाया माड़ी दा। माड़ी वाला सिकंदर भी पहुंचा है सोल्ट गड्डी दे नाल, कल नू लीड़ा दे कबड्डी कप ते मान होना है साडे वीर दा, वह भी विशेष तौर पर पहुंच चुका है सिकंदर माड़ी वाला। उहदा छोटा भीर जीता फिर फरदा तैयारी, जीते जीते की अगली कबड्डी है और छोटी उम्र ते बड़ियां मल्लां मारदा है। अंदाजा लाइए आपां मुंडे की उम्र 20 साल की होगी, 20 मां लंघिया 21 मां साल चढ़िया, कट काट है जीते ने कमाल करिया, चढ़ गई जवानी अथरी है जट ते, पाउंदा है कबड्डी थापी मार पट ते, चढ़ गई जवानी अथरी है जट ते, पाउंदा है कबड्डी थापी मार पट ते। और वख वख मुल्कां च बैठे भाई जी मिठू साहब उधरों अवतार सिंह जी हांगकांग वाले वार वार फोन करके मुबारकबाद दे रहे ने, साडा भी राणा हांगकांग इस नगर के जाने वाले दे उन्हां दा भी मेरे हुणे हुणे फोन ते गल होई है, वह भी इन्हां मैचों का आनंद माणदे जिंदगी दे पर मित्र कबड्डी दे सच्चे आशक पीता बराड़ जी कहते तो भी साडा भीर मैचों का आनंद माणदा है। खिडारियों नूं बेनती है भी साडे ऑफिशियल जां स्कोरर वीर नाल कोई बहसबाजी नहीं करनी, क्योंकि बड़े सत्कारयोग बड़े सुलझे हुए ने, कल तो लैके परसों तो लैके वधिया सेवावां दे रहे ने। खिडारियों नूं बेनती है भी कोई किंतू परंतु नहीं करनी इन्हां दे फैसले ते। अगलेरे मुकाबले दीआं दोनों टीमां नूं बेनती है जिथे भी आवाज़ सुनदी है जल्दी तो जल्दी वार्म अप होकर समय की नजाकत नूं समझदे हुए खेड के मैदान में पुजो। अगलेरे मुकाबले दीआं दोनों टीमां जिथे भी आवाज़ सुनदी है जल्दी तो जल्दी खेड के मैदान में पुजो। कोई गल नहीं रौला ना पाओ, जिद नाल नहीं जिद नाल मसले विगड़ जाते हैं, राजीनामा कर लो निबड़ जाते हैं, जिद नाल नहीं रजाबंदी दे नाल जिहड़ी गलबात करो मेरे वीर बिल्कुल नहीं। रैफरियां दे नाल ते टूरनामेंट कमेटी दे नाल किसी तरह ने कोई कंतू परंतु नहीं करना गा, यह सियाने खिडारियों की सोच होंदी है जी। जिहड़ा मुकाबला हुणे हुणे समाप्त होया माड़ी मुस्तफा की टीम के पॉइंट 14.5, माड़ी मुस्तफा के 14.5, सरावां की टीम के पॉइंट 16। ताड़ियां मार दो उस रौचक मुकाबले जो सरावां की टीम जेतू है। बहुत बहुत धन्यवाद जी। और साढ़े तिना कमेंटर के लिए भैया नाम ले जो अपना सरावां दे माड़ी वाली लक्षा सर चार कमेंटर है भाई जी, हाँ चार कमेंटर के लिए 500 रुपया निर्मल सिंह जी ढिलो के नाल ही कुलदीप सिंह जी मैंबर साहब उन्होंने वालों 500 रुपया चार कमेंटेटर के लिए पहुंचा है, बहुत मेहरबानी शुक्रिया धनबाद जी सारे साडे इन्हां दे भरावां दा। अगले मैचों दीआं टीमां जल्दी पहुंचण जी, अगले मैचों दीआं टीमां नूं बेनती है। कोट सुखिया हेलो सरांबल नाम लै जो आ अगलेरे मुकाबले दीआं दोनों टीमां जल्दी तो जल्दी खेड दे मैदान विच पुज्जण। कबड्डी 75 कलों दे वधिया मुकाबले चलदे होए हेलो और नाल इसी धन्यवाद करिए सराम वाले नूं बेनती है भी साह लै लो इत्थे नेड़े बैठ के कितें दूर ना जाओ थोड़ा मैच आ तीजा। हाँ जी हुण रोड़ी कपूरा ते कोट सुखिया माला करा बी ते कोठा गुरु तीजा सराम वाला ते रोड़ी कपूरा ना सरावां ते भाई देसराज पलूर
ਅਸੀਂ ਧੰਨਵਾਦ ਕਰਦੇ ਹਾਂ ਰੋਜ਼ਾਨਾ ਸਪੋਕਸਮੈਨ ਅਖਬਾਰ ਦੇ ਪੱਤਰਕਾਰ ਸੁਖਚੈਨ ਸਿੰਘ ਜੀਵਨ ਵਾਲਾ MH1 ਟੀਵੀ ਚੈਨਲ ਦੇ ਪੱਤਰਕਾਰ ਬਲਕਾਰ ਸਿੰਘ ਚੌਹਾਨ ਜੋ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ ਹੋਏ ਨੇ ਇਸ ਟੂਰਨਾਮੈਂਟ ਦੀ ਕਵਰੇਜ ਕਰਨ ਲਈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪ੍ਰਬੰਧਕੀ ਕਮੇਟੀ ਵੱਲੋਂ, ਸਮੁੱਚੇ ਨਗਰ ਵੱਲੋਂ, ਰੋਜ਼ਾਨਾ ਸਪੋਕਸਮੈਨ ਦੇ ਪੱਤਰਕਾਰ ਸੁਖਚੈਨ ਸਿੰਘ ਜੀਵਨ ਵਾਲਾ, MH1 ਟੀਵੀ ਚੈਨਲ ਦੇ ਪੱਤਰਕਾਰ ਬਲਕਾਰ ਸਿੰਘ ਚੌਹਾਨ, ਦੋਨੋਂ ਸਤਿਕਾਰਯੋਗ ਵੀਰਾਂ ਦਾ ਇਸ ਟੂਰਨਾਮੈਂਟ ਦੇ ਵਿੱਚ ਪੁੱਜਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਸਾਡਾ ਵੀਰ ਸੈਂਡੀ ਕੈਨੇਡਾ ਤੋਂ, ਉਹ ਵੀ ਵਿਸ਼ੇਸ਼ ਤੌਰ ਤੇ ਇਸ ਮੈਚ ਦਾ ਆਨੰਦ ਮਾਣਦੇ ਨੇ। ਬਹੁਤ ਧੰਨਵਾਦ ਜੀ। ਆ ਸਾਡੇ ਬਹੁਤ ਸਤਿਕਾਰਯੋਗ ਭੋਲਾ ਯੂਥ ਆਗੂ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਨਾਂ ਇਹਨਾਂ ਦਾ। ਸੋ ਉਹਨਾਂ ਨੇ ਵੀ ਦੱਸਿਆ ਹੁਣੇ ਹੁਣੇ ਵੀ ਸੰਘਾ ਪਰਿਵਾਰ ਦਾ ਵੱਡਾ ਯੋਗਦਾਨ ਆ ਇਸ ਕਬੱਡੀ ਕੱਪ ਦੇ। ਸਾਰੇ ਪਰਿਵਾਰ ਦਾ ਬਹੁਤ ਧੰਨਵਾਦ ਜੀ। ਔਰ ਜਿੰਨੇ ਵੀ ਸਤਿਕਾਰਯੋਗ ਵੀਰ ਇਸ ਮਾਂ ਖੇਡ ਕਬੱਡੀ ਦੇ ਨਾਲ ਜੁੜੇ ਨੇ ਵੱਖ ਵੱਖ ਮੁਲਕਾਂ ਦੇ ਵਿੱਚੋਂ, ਸਾਰਿਆਂ ਦਾ ਬਹੁਤ ਧੰਨਵਾਦ ਜੀ ਜੋ ਵੀ ਕਿਸੇ ਵੀ ਕੋਨੇ 'ਤੇ ਬੈਠੇ। ਔਰ ਮੈਨੂੰ ਹੁਣੇ ਹੁਣੇ ਮਾੜੀ ਤੋਂ ਫੋਨ ਆਇਆ ਸਾਡੇ ਵੀ ਜੱਗੇ ਪ੍ਰਧਾਨ ਜੀ ਦਾ, ਉਹ ਕਹਿੰਦਾ ਵੀ ਬੜਾ ਵਧੀਆ ਕਲੀਅਰ ਚੱਲ ਰਿਹਾ ਨਿੱਟ, ਬਹੁਤ ਸੋਹਣੇ ਮੁਕਾਬਲੇ ਹੈ। ਔਰ ਲੱਖ ਲੱਖ ਮੁਬਾਰਕਬਾਦ ਕਹਿੰਦਾ ਟੂਰਨਾਮੈਂਟ ਕਮੇਟੀ ਨੂੰ ਸਾਡੇ ਵੱਲੋਂ ਪਹੁੰਚਦੀ ਕਰਦੇ। ਸਾਰੇ ਵੀਰਾਂ ਵੱਲੋਂ ਬਹੁਤ ਧੰਨਵਾਦ ਜੀ ਜਿੰਨੇ ਵੀ ਇਸ ਮਾਂ ਖੇਡ ਕਬੱਡੀ ਦੇ ਨਾਲ ਜੁੜੇ ਹੋਏ ਨੇ। ਦਵਿੰਦਰ ਧਾਨਾ ਜੀ ਵੈਰੋਕੇ ਖੇਡ ਪ੍ਰਮੋਟਰਾਂ ਦੀ ਦੁਨੀਆਂ ਦੇ ਵਿੱਚੋਂ, ਉਹ ਵੀ ਇਸ ਮਾਂ ਖੇਡ ਕਬੱਡੀ ਦੇ ਨਾਲ ਜੁੜੇ ਆ। ਜੁਗਰਾਜ ਬਰਾੜ ਜੀ ਮਾਲੇ ਵਾਲੇ, ਉਹ ਵੀ ਇਸ ਮਾਂ ਖੇਡ ਕਬੱਡੀ ਦੇ ਮੈਦਾਨਾਂ ਦੇ ਵਿੱਚ ਕੱਲ੍ਹ ਨੂੰ ਪਹੁੰਚਣਗਾ, ਅੱਜ ਪਹੁੰਚ ਰਹੇ ਨੇ ਥੋੜ੍ਹੇ ਸਮੇਂ ਤੋਂ ਬਾਅਦ। ਔਰ ਨਾਲ ਹੀ ਜਲੰਧਰ ਸਿੰਘ ਜੀ ਸਿੱਧੂ ਸਾਹਿਬ, ਔਰ ਮੇਜਰ ਸਿੰਘ ਜੀ ਬਰਾੜ ਸਾਹਿਬ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਆ। ਔਰ ਕੈਲਗਰੀ 'ਚ ਬੈਠੇ ਖੇਡ ਪ੍ਰਮੋਟਰਾਂ ਦੀ ਦੁਨੀਆਂ ਦੇ ਵਿੱਚ ਅਲਬਰਟਾ ਦੀ PSC ਕਲੱਬ ਦੇ ਪ੍ਰਧਾਨ, ਫੈਡਰੇਸ਼ਨ ਦੇ ਪ੍ਰਧਾਨ ਸਾਡੇ ਵੀਰ ਭਾਈ ਮੇਜਰ ਸਿੰਘ ਜੀ ਬਰਾੜ ਸਾਹਿਬ, ਲਓ ਆਪਾਂ ਪਹਿੰਦੀ ਹੋਈ ਕਬੱਡੀ ਦੀ ਵੀ ਸਾਂਝ ਪਾਈਏ। ਇਸ ਵਕਤ ਜਿਹੜਾ ਮੁਕਾਬਲਾ ਸ਼ੁਰੂ ਹੋ ਚੁੱਕਾ ਹੈ, ਰੋੜੀ ਕਪੂਰੇ ਦੀ ਟੀਮ ਜਿਹੜੀ ਹੈ, ਇਹ ਟੀਮ ਸੜਕ ਵਾਲੇ ਪਾਸੇ ਸਕੂਲ ਦੇ ਮੇਨ ਗੇਟ ਵਾਲੇ ਪਾਸੇ ਰੋੜੀ ਕਪੂਰਾ ਜਿਹੜੀ ਟੀਮ ਪਹੁੰਚ ਚੁੱਕੀ ਹੈ। ਤੇ ਸਾਹਮਣੇ ਵੇਖਦੇ ਵੀ ਕੋਟ ਸੁਖੀਆ ਗਵਾਂਢੀ ਪਿੰਡ ਹੈ, ਕੋਟ ਸੁਖੀ ਟੀਮ ਟੈਂਕੀ ਵਾਲੇ ਪਾਸੇ ਆ ਜੀ। ਨੋਟ ਕਰ ਲਓ, ਸਾਈਡਾਂ ਦੱਸਣੀਆਂ ਬਹੁਤ ਜ਼ਰੂਰੀ ਹੈ। ਲਓ ਖੇਡ ਮੈਦਾਨ ਵਿੱਚ ਰੋੜੀ ਕਪੂਰੇ ਦੀ ਧਰਤੀ ਦਾ ਖਿਡਾਰੀ ਕਬੱਡੀ ਪਾਉਂਦਾ, ਉਧਰ ਚਾਰ ਜਾਫੀ ਕੋਟ ਸੁਖੀਏ ਪਿੰਡ ਦੇ ਵਿਚਕਾਰ ਸੰਦੀਪ ਦੋਦੇ ਵਾਲੇ ਦਾ ਵੀਰ ਘੋੜਾ ਖੜਾ, ਦੋਦੇ ਵਾਲਾ ਤਾੜੀਆਂ ਮਾਰ ਦਿਓ, ਦੋਦੇ ਪਿੰਡ ਦਾ ਘੋੜਾ ਤਗੜਾ ਜਫਾ ਲਾਉਂਦਾ ਹੋਇਆ ਖੇਡ ਦੇ ਮੈਦਾਨ ਵਿੱਚ। ਬਈ ਸਰਾਵਾਂ ਵਾਲੇ ਆਪਣਾ ਨਾਮ ਲੈ ਜਾਣ, ਸਰਾਵਾਂ ਦੀ ਟੀਮ ਅਗਲੇਰੀ ਕਬੱਡੀ ਖੇਡ ਦੇ ਮੈਦਾਨ ਵਿੱਚ ਬਿੱਟੂ ਕੋਟ ਸੁਗੀਏ ਦਾ ਕਬੱਡੀ 70 ਕਿਲੋ 75 ਕਿਲੋ ਦਾ ਸੁਪਰ ਸਟਾਰ ਖਿਡਾਰੀ ਹੈ। ਹਲਕੇ ਸੰਘਰਸ਼ ਤੋਂ ਬਾਅਦ ਪੁਆਇੰਟ ਲੈ ਕੇ ਬਿੱਟੂ ਕੋਟ ਸੁਗੀਏ ਦਾ ਵਾਪਸ ਪਰਤਾ ਹੋਇਆ। ਚੱਲ ਵੀ ਨੌਜਵਾਨ ਖਿੱਚ ਤਿਆਰੀ, ਬਿੱਕਾ ਖੇਡ ਦੇ ਮੈਦਾਨ ਵਿੱਚ ਕਬੱਡੀ 75 ਕਿਲੋ ਦਾ ਵਧੀਆ ਖਿਡਾਰੀ ਹੈ, ਇੱਕ ਬਿੱਕਾ ਤਲਵੰਡੀ ਚੌਧਰੀਆਂ ਦਾ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਅਧੀਨ ਅਕੈਡਮੀਆਂ ਦੇ ਮੈਚ ਖੇਡਦਾ, ਪਰ ਇੱਧਰ 75 ਕਿਲੋ ਦਾ ਬਿੱਕਾ ਰੋੜੀ ਕਪੂਰੇ ਦਾ ਖੇਡ ਦੇ ਮੈਦਾਨ ਵਿੱਚ। ਓੜੀਓ ਨੂੰ ਬੇਨਤੀ ਹੈ ਸਟੇਜ ਕੋਲੇ ਆਵੇ ਸਟੂਡੀਓ। ਬੜੇ ਵਧੀਆ ਮੁਕਾਬਲੇ ਤੁਸੀਂ ਦੇਖਦੇ, ਬਿੱਕਾ ਫਿਰ ਅੰਕ ਜੋੜਦਾ ਹੋਇਆ। ਅਗਲੀ ਕਬੱਡੀ ਬਰਾੜ ਕਹਿੰਦੇ ਮੁੰਡੇ ਨੂੰ ਰਾਜੂ ਸਿਆਂ, ਗੱਲ ਜਦੋਂ ਬਰਾੜ ਦੀ ਆਉਂਦੀ ਤੇ ਆਪ ਮਹਾਰੇ ਬੁੱਲਾਂ ਤੇ ਨਾਂ ਆਉਂਦਾ ਜੀ, ਉਹ ਪੁੱਤ ਬਰਾੜਾਂ ਦਾ ਜੀ ਦਾ ਪਿੰਡ ਸੀ ਬਾਜਾ ਖਾਨਾ, ਗਾਗੋ ਕਹਿ ਗਿਆ ਕਾਲੇ ਨੂੰ ਸੁੱਕਾ ਜਾਏ ਨਾ ਕੋਈ ਜਵਾਨਾ, ਆ ਬਾਘਾ ਮੱਲ ਕੇ ਆਉਂਦਾ ਲਾਉਂਦਾ ਜੱਫੇ ਗਰਮੀ ਖਾ ਕੇ, ਆ ਸਿੰਘ ਫਸ ਕੇ ਗੁੰਡੀਆਂ ਦੇ ਮਿੱਤਰੋ ਬਹਿ ਜਾਓ ਗੋਡੀ ਲਾ ਕੇ। ਆ ਬਰਾੜ ਕੋਟ ਸੁਗੀਏ ਵਾਲਾ ਫਿਰ ਅੰਕ ਲੈਂਦਾ ਹੋਇਆ ਆਪਣੀ ਟੀਮ ਦੇ ਇਸ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਗੱਲ ਰਾਜੂ ਜੀ, ਲਓ ਖੇਡ ਦੇ ਮੈਦਾਨ ਵਿੱਚ ਫਿਰ ਰੋੜੀ ਕਪੂਰੇ ਦਾ ਖਿਡਾਰੀ ਕਬੱਡੀ ਪਾਉਂਦਾ, ਉਧਰ ਚਾਰ ਜਾਫੀ ਕੋਟ ਸੁਖੀਏ ਪਿੰਡ ਦੇ ਜ਼ਿਲ੍ਹੇ ਫਰੀਦਕੋਟ ਦੇ ਬਾਬੇ ਫਰੀਦ ਦੀ ਪਾਵਨ ਤੇ ਪਵਿੱਤਰ ਧਰਤੀ, ਚਾਰੋ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਨੇ। ਲਓ ਨਿੰਮੇ ਦੇ ਨਾਲ ਮੁਕਾਬਲਾ ਸਖਤ ਹੈ, ਪਰ ਸਮਾਂ ਦੱਸੇਗਾ ਪੁਆਇੰਟ ਕਿਸ ਖਿਡਾਰੀ ਦੇ ਖਾਤੇ ਐਡਜਸਟ ਹੋਵੇਗਾ। ਦਰਸ਼ਕ ਵੀ ਪੂਰੀ ਟਿਕਟਕੀ ਲਗਾ ਕੇ ਮੈਚ ਦਾ ਆਨੰਦ ਮਾਣਦੇ ਹੋਏ ਤਾੜੀਆਂ ਮਾਰਦੇ ਉਹਨਾਂ ਦੋਨੋਂ ਖਿਡਾਰੀਆਂ ਦੇ ਲਈ। ਬੜਾ ਤਕੜਾ ਪੁਆਇੰਟ ਰੋੜੀ ਕਪੂਰੇ ਦੇ ਖਿਡਾਰੀ ਦੇ ਖਾਤੇ ਐਡਜਸਟ ਹੁੰਦਾ ਹੋਇਆ। ਖੇਡ ਦੇ ਮੈਦਾਨ ਵਿੱਚ ਫਿਰ ਬਿੱਟੂ ਕੋਟ ਸੁਖੀਏ ਦਾ ਵਾਹ, ਹਲਕੇ ਸੰਘਰਸ਼ ਤੋਂ ਬਾਅਦ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਖਾਤੇ ਐਡਜਸਟ ਕਰਦਾ ਹੋਇਆ। ਅੱਜ ਕੱਲ੍ਹ ਪੂਰੇ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਇਸ ਮਾਂ ਖੇਡ ਕਬੱਡੀ ਦੇ ਟੂਰਨਾਮੈਂਟਾਂ ਦਾ ਇੱਕ ਹੜ ਆਇਆ ਹੋਇਆ। ਕਹਿੰਦੇ ਕਬੱਡੀ ਚੱਲ ਪਈ ਵੱਲ ਓਲੰਪਿਕ ਦੇ, ਕਰਦੀ ਤਰੱਕੀ ਹੈ ਦਿਨ ਤੇ ਰਾਤ ਮਿੱਤਰੋ, ਇਸ ਤੇ ਤਾਂ ਹੋ ਗਏ ਨੇ ਵਾਰੇ ਨਿਆਰੇ, ਜਦੋਂ ਦੀ ਪੰਜਾਬ ਸਰਕਾਰ ਨੇ ਮਾਰੀ ਹੈ ਇਸ ਵੱਲ ਝਾਤ ਮਿੱਤਰੋ, ਕਹੇ ਸੁਖਰਾਜ ਰੋਡਿਆਂ ਦਾ, ਕਬੱਡੀ ਨੂੰ ਰਹੀ ਨਾ ਕਿਸੇ ਗੱਲ ਦੀ ਘਾਟ ਮਿੱਤਰੋ। ਵਾਕਈ ਕਬੱਡੀ ਨੂੰ ਹੁਣ ਕਿਸੇ ਗੱਲ ਦੀ ਘਾਟ ਨਹੀਂ, ਕਬੱਡੀ ਦੇ ਸਟਾਰ ਖਿਡਾਰੀਆਂ ਲਈ ਵਿਦੇਸ਼ਾਂ ਦੇ ਵੀਜ਼ੇ ਖੁੱਲੇ ਐਸ਼ ਤੇ ਕੈਸ਼ ਦੀ ਗੱਲ ਹੁੰਦੀ ਹੈ। ਇੱਧਰ ਖਿਡਾਰੀ ਹੰਦਿਆਂ ਦੇ ਦਰਮਿਆਨ ਮੁਕਾਬਲਾ ਸਖਤ ਹੈ, ਪਰ ਘੋੜਾ ਦੋਦੇ ਪਿੰਡ ਦਾ ਸ਼ਾਨਦਾਰ ਅੰਕ ਆਪਣੀ ਟੀਮ ਦੇ ਖਾਤੇ ਐਡਜਸਟ ਕਰਦਾ ਹੋਇਆ। ਓਪਨ ਦੀਆਂ ਟੀਮਾਂ ਨੂੰ ਬੇਨਤੀ ਹੈ, ਜਿਨ੍ਹਾਂ ਦੀ ਐਂਟਰੀ ਫੀਸ ਰਹਿੰਦੀ ਐਂਟਰੀ ਫੀਸ ਦੇ ਜਾਓ, ਅਸੀਂ ਟਾਈਆਂ ਕੱਢਣੀਆਂ।
2 ਮਿੰਟ ਵੇਟ ਕਰਨੀ ਅਸੀਂ ਐਂਟਰੀ ਫੀਸ ਦੇ ਜੋ ਇੰਟਰਨੈਸ਼ਨਲ ਰਣਜੀਤ ਸਿੰਘ ਜੀ ਧੀਰਾ ਪਹਿਲਵਾਨ ਉਹਨਾਂ ਨੂੰ ਟੂਰਨਾਮੈਂਟ ਕਮੇਟੀ ਵੱਲੋਂ ਦੋਨਾਂ ਕਲੱਬਾਂ ਵੱਲੋਂ ਵਿਸ਼ੇਸ਼ ਸਨਮਾਨ ਤਾਂ ਜਾ ਰਿਹਾ ਹੈ ਉਹਨਾਂ ਨੂੰ ਮੇਰੀ ਬੇਨਤੀ ਸਟੇਜ ਦੇ ਸਾਹਮਣੇ ਆ ਜਾਣਾ ਸੋ ਬਹੁਤ ਹੀ ਵਧੀਆ ਰਣਜੀਤ ਸਿੰਘ ਜੀ ਧੀਰਾ ਭਗਤੇ ਵਾਲੇ ਹਾਂ ਹੁਣ ਮੈਂ ਵੇਖ ਲਿਆ ਨਾ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਵੀ ਬਾਈ ਦਾ ਪਿੰਡ ਭਗਤਾ ਹੈ ਪਰ ਜਦੋਂ ਸਾਹਮਣੇ ਬੰਦਾ ਲੱਗੇ ਧੀਰਾ ਨਾ ਹੋਰ ਵੀ ਸੁਤਾਈਗਾ ਪਹਿਲਾਂ ਵੀ ਮੁਲਾਕਾਤ ਹੋਈ ਹੈ ਬਹੁਤ ਤਕੜਾ ਭਲਵਾਨ ਆ ਕਹਿੰਦੇ ਵੀ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਵੀ ਆਪਣੀ ਤਾਕਤ ਦਾ ਆਪਣੀ ਕੁਸ਼ਤੀ ਦਾ ਕਹਿੰਦੇ ਵੀ ਫੁਰਤੀ ਦਾ ਕੰਮ ਖੇਡ ਕਬੱਡੀ ਪਿੰਡਾਂ ਝੋਟੇ ਦਾ ਅਤੇ ਸੀਧਾਰੇ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ ਤੰਦਰੁਸਤੀ ਦਾ ਮੇਲਾ ਮੇਲਾ ਨਹੀਂ ਬਿਮਾਰਾਂ ਦਾ ਤੂੰ ਮੇਲੀ ਬਣ ਕੇ ਵੇਖ ਸੋਹਣਿਆ ਮੇਲਾ ਯਾਰਾਂ ਦਾ ਆ ਤੰਦਰੁਸਤੀ ਦਾ ਮੇਲਾ ਮੇਲਾ ਨਹੀਂ ਬਿਮਾਰਾਂ ਦਾ ਬਾਈ ਜੀ ਕੁਸ਼ਤੀ ਤੇ ਭਲਵਾਨੀ ਨਿਰਮਲ ਬਾਈ ਜੋਧੇ ਔਖ ਵੱਲੋਂ ਅਗਲੇ ਟੂਰਨਾਮੈਂਟ ਤੇ ਪੀਰੂ ਨੂੰ ਵੇ ਸਮਾਨ 2100 ਰੁਪਏ ਦੇਣਾ ਜੋਧੇ ਔਖ ਵੱਲੋਂ ਪੀਰੂ ਨੂੰ 2100 ਰੁਪਇਆ ਤਾੜੀ ਮਾਰ ਦਿਓ ਬਾਈ ਜਿਹੜਾ ਪਾਣੀ ਪਿਆਉਂਦਾ ਪੀਰੂ ਨੂੰ 2100 ਰੁਪਏ ਨਾਲ ਸਨਮਾਨ ਕਰਨਾ ਜੋਧੇ ਔਖ ਨੇ ਔਰ ਵਿਸ਼ੇਸ਼ ਸਨਮਾਨ ਦੇ ਰਹੇ ਨੇ ਭਲਵਾਨ ਸਾਹਿਬ ਜੀ ਆ ਜੀ ਵੈਲਕਮ ਆ ਮੋਸਟ ਵੈਲਕਮ ਆ ਔਰ ਸਾਡੇ ਯੂਥ ਆਗੂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਬਾਈ ਭੋਲਾ ਜੀ ਸਪੈਂਸ ਸਾਹਿਬ ਔਰ ਨਾਲ ਤਰਸੇਨ ਸਿੰਘ ਜੀ ਮੈਂਬਰ ਸਾਹਿਬ ਕਲੱਬ ਦੇ ਪ੍ਰੈਜੀਡੈਂਟ ਆ ਬਾਈ ਗੁਰਪ੍ਰੀਤ ਸਿੰਘ ਜੀ ਬਰਾੜ ਸਾਹਿਬ ਸੁਖਵੰਤ ਸਿੰਘ ਜੀ ਛੱਤਾ ਸਾਡੇ ਵੀਰ ਔਰ ਜਗਤਾਰ ਸਿੰਘ ਹੋਣੀ ਸਾਰਿਆਂ ਦਾ ਬਹੁਤ ਧੰਨਵਾਦ ਜੀ ਵਿਸ਼ੇਸ਼ ਸਨਮਾਨ ਦੇ ਰਹੇ ਨੇ ਔਰ ਵੱਡੇ ਨਾਮ ਖੱਟੇ ਨੇ ਦੁਨੀਆ ਦੇ ਵਿੱਚ ਕੁਸ਼ਤੀ ਦੇ ਮੈਦਾਨਾਂ ਦੇ ਵਿੱਚ ਨਾਮ ਬੋਲਦਾ ਧੀਰੇ ਭਲਵਾਨ ਦਾ ਔਰ ਭਗਤਾ ਭਾਈ ਕਹਿੰਦੇ ਹਰ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰਦਾ ਹੈ ਚਾਹੇ ਕੁਸ਼ਤੀ ਦੇ ਮੈਦਾਨਾਂ ਦੀ ਗੱਲ ਹੋਵੇ ਚਾਹੇ ਕਬੱਡੀ ਦੇ ਖੇਡ ਮੈਦਾਨਾਂ ਦੀ ਗੱਲ ਤੇ ਚਾਹੇ ਗੀਤਕਾਰੀ ਦੀ ਗੱਲ ਤੇ ਚਾਹੇ ਲਓ ਖੇਡ ਮੈਦਾਨ ਵਿੱਚ ਫਿਰ ਕੋਟ ਸੁਖੀਏ ਦਾ ਧਾਵੀ ਕਬੱਡੀ ਪਾਉਂਦਾ ਹੋਇਆ ਕਹਿੰਦੇ ਮਾਰ ਮਾਰ ਕੇ ਡੰਡ ਤੇ ਲੋਹਾ ਕਰਨ ਸਰੀਰਾਂ ਨੂੰ ਛੰਨੇ ਭਰ ਭਰ ਘਿਓ ਦੇ ਭੈਣਾਂ ਦਿੰਦੀਆਂ ਵੀਰਾਂ ਨੂੰ ਜੋਸ਼ ਜਵਾਨੀ ਜਜ਼ਬਾ ਵਾਰੇ ਜਾਵਾਂ ਤਿੰਨਾਂ ਦੇ ਉਹ ਕਰਮਾਂ ਵਾਲੀਆਂ ਮਾਵਾਂ ਖੇਡਣ ਪੁੱਤ ਕਬੱਡੀ ਜਿਨ੍ਹਾਂ ਦੇ ਵਾਕਈ ਉਹ ਮਾਵਾਂ ਕਰਮਾਂ ਵਾਲੀਆਂ ਨੇ ਜਿਨ੍ਹਾਂ ਦੇ ਪੁੱਤ ਨਸ਼ਿਆਂ ਦਾ ਤਿਆਗ ਕਰਕੇ ਦੁਨੀਆਂ ਦੇ ਵਿੱਚ ਆਪਣਾ ਤੇ ਆਪਣੇ ਮਾਂ ਬਾਪ ਦਾ ਨਾਂ ਚਮਕਾਉਂਦੇ ਨੇ ਲਓ ਖੇਡ ਦੇ ਮੈਦਾਨ ਵਿੱਚ ਫਿਰ ਕਬੱਡੀ ਪੈਂਦੀ ਹੋਈ ਉੱਧਰ ਚਾਰ ਜਾਫੀ ਕੋਟ ਸੁਖੀਏ ਦੇ ਪੂਰੀ ਤਿਆਰੀ ਦੇ ਵਿੱਚ ਪਰ ਸਮਾਂ ਦੱਸੇਗਾ ਪੁਆਇੰਟ ਕਿਸ ਖਿਡਾਰੀ ਦੇ ਖਾਤੇ ਐਡਜਸਟ ਹੋਵੇਗਾ ਕਹਿੰਦੇ ਕੱਦ ਸਰੂ ਜੇ ਦਿੱਤੇ ਰੱਬ ਨੇ ਅਣਖਾਂ ਨਾਲ ਜਿਉਂਦੇ ਸਭ ਨੇ ਦੂਰੋਂ ਧੂੜ ਉਡਾਉਂਦੇ ਟੱਪਦੇ ਅੰਬਰਾਂ ਤੱਕ ਖਿਲਾਰੀ ਇਹਨਾਂ ਮੁੰਡਿਆਂ ਦੀ ਵਿੱਚ ਗੌਡੀ ਦੇ ਸਰਦਾਰੀ ਇਹਨਾਂ ਮੁੰਡਿਆਂ ਦੀ ਵਾਕਈ ਇਹਨਾਂ ਦੀ ਕਬੱਡੀ ਦੇ ਖੇਡ ਦੇ ਮੈਦਾਨਾਂ ਵਿੱਚ ਪੂਰੀ ਸਰਦਾਰੀ ਹੈ ਜਿੱਥੇ ਵਧੀਆ ਮੈਚ ਹੁੰਦੇ ਨੇ ਦਰਸ਼ਕ ਵੀ ਵੱਡੀ ਗਿਣਤੀ ਦੇ ਵਿੱਚ ਦੂਰੋਂ ਨੇੜੇ ਹੁੰਮ ਹਮਾ ਕੇ ਪੁੱਜਦੇ ਨੇ ਲੋ ਬਿੱਟੂ ਦੀ ਖੇਡ ਦੇ ਮੈਦਾਨ ਵਿੱਚ ਕਬੱਡੀ ਪੈਂਦੀ ਹੋਈ ਮਾਲਾ ਬੀ ਤੇ ਕੋਠਾ ਗੁਰੂ ਇਹਨਾਂ ਨੂੰ ਬਾਈ ਸੱਦ ਲਓ ਮਾਲਾ ਬੀ ਤੇ ਕੋਠਾ ਗੁਰੂ ਮਾਲਾ ਬੀ ਵਰਸਜ ਕੋਠਾ ਗੁਰੂ ਕਬੱਡੀ 75 ਕਿਲੋ ਦੀਆਂ ਦੋਨੋਂ ਟੀਮਾਂ ਅਗਲੇਰੇ ਮੁਕਾਬਲੇ ਲਈ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ ਵਿੱਚ ਪੁੱਜਣ ਮਾਲਾ ਬੀ ਵਰਸਜ ਕੋਠਾ ਗੁਰੂ ਲਓ ਅਗਲੇਰੀ ਕਬੱਡੀ ਫਿਰ ਰੋੜੀ ਕਪੂਰੇ ਦਾ ਬਿੱਕਾ ਖੇਡ ਦੇ ਮੈਦਾਨ ਵਿੱਚ ਕਿ ਗੁੰਦਿਆ ਸਰੀਰ ਕੀ ਇਹਦੀ ਸਿਫਤ ਕਰਾਂ ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂ ਗੁੰਦਿਆ ਸਰੀਰ ਕੀ ਇਹਦੀ ਸਿਫਤ ਕਰਾਂ ਪਰ ਉਧਰ ਚਾਰ ਜਾਫੀ ਦੇਖਦੇ ਕਿਸ ਖਿਡਾਰੀ ਦੇ ਨਾਲ ਮੁਕਾਬਲਾ ਹੋਵੇਗਾ ਦੋ ਨੰਬਰ ਤੇ ਘੋੜਾ ਦੋਦੇ ਪਿੰਡ ਦਾ ਸੰਦੀਪ ਦਾ ਵੀਰ ਖੜਾ ਪਰ ਮੁਕਾਬਲਾ ਸਖਤ ਹੈ ਪਰ ਅੰਕ ਪੁਆਇੰਟ ਧਾਵੀ ਦੇ ਖਾਤੇ ਐਡਜਸਟ ਹੁੰਦਾ ਹੋਇਆ ਚੱਲ ਵੀ ਨੌਜਵਾਨਾਂ ਖਿੱਚ ਤਿਆਰੀ ਨਾਲ ਅਸੀਂ ਬੇਨਤੀ ਕਰਦੇ ਹਾਂ ਜਿਨ੍ਹਾਂ ਸੱਜਣਾਂ ਨੇ ਸਾਨੂੰ ਟੂਰਨਾਮੈਂਟ ਕਮੇਟੀ ਨੂੰ ਬਹੁਤ ਵੱਡੀ ਮੈਸੇਜ ਦਿੱਤੀ ਹੈ ਅਸੀਂ 61 ਕਿਲੋ ਵਾਲੇ ਦੀ 61,000 ਵਾਲਿਆਂ ਦੀ 61,000 ਵਾਲਿਆਂ ਦੀ ਲਿਸਟ ਬੋਲਣ ਲੱਗੇ ਹਾਂ ਬਸੰਬਰ ਸਿੰਘ ਜੀ ਸਾਈਪ੍ਰਸ ਵਾਲੇ ਜਿਨ੍ਹਾਂ ਨੇ 6100 ਰੁਪਇਆ ਟੂਰਨਾਮੈਂਟ ਕਮੇਟੀ ਨੂੰ ਦਿੱਤਾ ਹੈ ਬੇਨਤੀ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ ਜੀ ਸਰਦਾਰ ਬਸੰਬਰ ਸਿੰਘ ਜੀ ਸਾਈਪ੍ਰਸ ਵਾਲੇ ਸਨਮਾਨ ਚਿੰਨ੍ਹ ਲੈਣਗੇ 6100 ਰੁਪਏ ਦੀ ਰਾਸ਼ੀ ਟੂਰਨਾਮੈਂਟ ਕਮੇਟੀ ਨੂੰ ਦਿੱਤੀ ਹੈ ਔਰ ਨਾਲ ਹੀ ਸਵਰਗਵਾਸੀ ਸਰਦਾਰ ਪ੍ਰੀਤ ਸਿੰਘ ਜੀ ਬਰਾੜ ਨੰਬਰਦਾਰ ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਹੋਵੇ ਤਾਂ ਕਿ ਸਨਮਾਨ ਚਿੰਨ੍ਹ ਲੈਣਗੇ ਜੀ ਬਹੁਤ ਵੱਡਾ ਯੋਗਦਾਨ ਇਸ ਪਰਿਵਾਰ ਦਾ ਵੀ ਬਰਾੜ ਪਰਿਵਾਰ ਦਾ 6100 ਰੁਪਏ ਪਹੁੰਚਾਏ ਕੋਈ ਵੀ ਮੈਂਬਰ ਹੋਵੇ ਜੀ ਘਰ ਦਾ ਕੋਈ ਵੀ ਮੈਂਬਰ ਹੋਵੇ ਆ ਕੇ ਸਨਮਾਨ ਚਿੰਨ੍ਹ ਲੈ ਸਕਦਾ ਹੈ ਲਓ ਖੇਡ ਮੈਦਾਨ ਵਿੱਚ ਕਬੱਡੀ ਪੈਂਦੀ ਹੋਈ ਅੱਜ ਕੱਲ੍ਹ ਕਬੱਡੀ ਦੇ ਖਿਡਾਰੀਆਂ ਦਾ ਪੂਰਾ ਸਿੱਕਾ ਚੱਲਦਾ ਖੇਡ ਦੇ ਮੈਦਾਨਾਂ ਵਿੱਚ ਕਹਿੰਦੇ ਕਬੱਡੀ ਹੋ ਗਈ ਪ੍ਰਮੋਟ ਰਹੀ ਕਿਸੇ ਗੱਲ ਦੀ ਨਾ ਟੋਟ ਖਾ ਕੇ ਖੁਰਾਕਾਂ ਸਾਂਭ ਲਓ ਜਵਾਨੀਆਂ ਕਿਉਂਕਿ ਹੁੰਦੀ ਐਸ਼ ਮਿਲਦਾ ਕੈਸ਼ ਨਾਲੇ ਜਹਾਜ਼ਾਂ ਦੇ ਝੂਟੇ ਪੂਰਾ ਬਣ ਜਾਂਦਾ ਨਾਂ ਜਿਹੜੇ ਸਾਂਭਦੇ ਜਵਾਨੀਆਂ ਕਹੇ ਰੋਡੇ ਸਿਖਰਾ ਜੇ ਕਬੱਡੀ ਦੇ ਸਟਾਰਾਂ ਦੀ ਹੁਣ ਦੁਨੀਆ ਦੀਵਾਨੀ ਸਟੇਜ ਕੋਲੇ ਆ ਜੇ ਸੋ ਜਿੰਨੇ ਵੀ ਸਤਿਕਾਰਯੋਗ ਸ਼ਖਸੀਅਤਾਂ ਸਟੇਜ ਕੋਲੇ ਪਹੁੰਚੇ ਸੱਤਾ ਆਓ ਜੀ ਨਾਲ ਹੀ ਬੇਨਤੀ ਹੈ ਸਰਜੀਤ ਸਿੰਘ ਜੀ ਮਨਿਹਾਸ ਇਹਨਾਂ ਨੂੰ ਬੇਨਤੀ ਹੈ ਵੀ ਇਹ ਵੀ ਆ ਕੇ ਸਨਮਾਨ ਚ ਲੈਣਗੇ ਸਰਦਾਰ ਸਰਜੀਤ ਸਿੰਘ ਜੀ ਮਨਿਹਾਸ 6100 ਰੁਪਇਆ ਇਹਨਾਂ ਦੇ ਵੱਲੋਂ ਪਹੁੰਚਿਆ ਹੈ ਬਹੁਤ ਮਿਹਰਬਾਨੀ ਧੰਨਵਾਦ ਜੀ ਸਨਮਾਨ ਚ ਲੈਣ ਜੀ ਆ ਕੇ ਔਰ ਸਵਰਗਵਾਸੀ ਸਰਦਾਰ ਮਲਕੀਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਵੱਡੀ ਸੇਵਾ 5100 ਪਹੁੰਚਾ ਉਹ ਵੀ ਆ ਕੇ ਸਨਮਾਨ ਚ ਲੈਣ ਜੀ ਵੱਡੇ ਯੋਗਦਾਨ ਆ ਬਹੁਤ ਧੰਨਵਾਦ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਹੋਵੇ ਸਰਦਾਰ ਮਲਕੀਤ ਸਿੰਘ ਦੇ ਘਰ ਦੇ ਵਿੱਚੋਂ ਸੀਰਾ ਜੁਗੇ
ਸੰਗਾ ਸਾਹਿਬ ਵੱਲੋਂ 200 ਰੁਪਿਆ ਬਿੱਟੂ ਨੂੰ, ਕੋਟਸੁਖੀਏ ਵਾਲੇ ਬਿੱਟੂ ਨੂੰ 200 ਰੁਪਿਆ ਸੀਰਾ ਜੂਕੇ ਵੱਲੋਂ। ਇਸ ਮੁਕਾਬਲੇ ਦੇ ਵਿੱਚ ਕੋਟਸੁਖੀਏ ਦੀ ਟੀਮ ਜੇਤੂ ਹੈ। ਪ੍ਰਬੰਧਕ ਨੋਟ ਕਰਨ, ਕੋਟਸੁਖੀਏ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਹੈ। ਮਾਲਾ ਬੀ ਵਰਸਜ ਕੋਠਾ ਗੁਰੂ ਕਾ, ਦੋਨੋਂ ਟੀਮਾਂ ਜਿੱਥੇ ਵੀ ਆਵਾਜ਼ ਸੁਣਦੀ ਹੈ ਜਲਦੀ ਤੋਂ ਜਲਦੀ ਸੈਂਟਰ ਲਾਈਨ ਤੇ ਪੁੱਜਣ ਖੇਡ ਦੇ ਮੈਦਾਨ ਵਿੱਚ ਦੋਨੋਂ ਟੀਮਾਂ। ਆ ਸਾਡੇ ਵੀਰ ਚਰਨ ਸਿੰਘ ਜੀ ਕਮੇਟੀ ਮੈਂਬਰ ਵੀ ਨੇ, ਟੂਰਨਾਮੈਂਟ ਦੇ ਵਿੱਚ ਵੱਡਾ ਯੋਗਦਾਨ ਸਨਮਾਨ ਚਿੰਦੇ ਹੋ ਜੀ। ਮਾਲਾ ਬੀ ਵਰਸਜ ਕੋਠਾ ਗੁਰੂ, ਦੋਨੋਂ ਟੀਮਾਂ ਜਿੱਥੇ ਵੀ ਆਵਾਜ਼ ਸੁਣਦੀਆਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ, ਪਿਆਰ ਭਰਿਆ ਸੱਦਾ ਕਬੂਲਦੇ ਹੋਏ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ ਵਿੱਚ ਪੁੱਜੋ ਮਾਲਾ ਵਰਸਜ ਕੋਠਾ ਗੁਰੂ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਜਿੱਥੇ ਟੂਰਨਾਮੈਂਟ ਕਮੇਟੀ ਦੇ ਮੈਂਬਰ ਨੇ ਪਿੰਦਰ ਸਿੰਘ ਜੀ, ਉੱਥੇ ਵੱਡੇ ਯੋਗਦਾਨ ਆ, ਇਸ ਪਰਿਵਾਰ ਦੇ 600 ਰੁਪਏ ਪਹੁੰਚਾਏ, ਬਹੁਤ ਮਿਹਰਬਾਨੀ ਜੀ। ਨਾਲ ਹੀ ਮੈਂ ਬੇਨਤੀ ਕਰਾਂ, ਹਾਂ ਚਰਨ ਜੀ ਦਿਓ ਜੀ, ਸਵਰਗਸਤੀ ਸਰਦਾਰ ਮਲਕੀਤ ਸਿੰਘ ਜੀ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ। ਆ ਗਏ ਜੀ, ਹਾਂਜੀ ਦਿਓ ਸਨਮਾਨ ਚਿੰਨ ਜੀ, ਬਹੁਤ ਧੰਨਵਾਦ। ਔਰ ਨਾਲ ਹੀ ਸਰਬਜੀਤ ਸਿੰਘ ਜੀ ਸਾਬਕਾ ਪ੍ਰਧਾਨ ਕਾਰਪੋਰੇਟ ਸਟੈਟੀ, ਇਹਨਾਂ ਨੂੰ ਬੇਨਤੀ ਹੈ ਵੀ ਆ ਕੇ ਸਨਮਾਨ ਚਿੰਨ ਲੈਣ ਜੀ। ਔਰ ਨਾਲ ਹੀ ਬੇਨਤੀ ਹੈ ਹਰਪ੍ਰੀਤ ਸਿੰਘ ਜੀ ਸੋਨਾ, ਬੇਨਤੀ ਕਰਦੇ ਹਾਂ ਭਗਵਾਨ ਦਾਸ ਕਲੱਬ ਲੰਡੇ ਦੇ ਖਿਡਾਰੀਆਂ ਨੂੰ ਸਾਨੂੰ ਸਟੇਜ ਤੇ ਮਿਲਣ, ਭਗਵਾਨ ਦਾਸ ਕਲੱਬ ਲੰਡੇ, ਤੇ ਜਿਨ੍ਹਾਂ ਦੀ ਐਂਟਰੀ ਫੀਸ ਨਹੀਂ ਹੈ ਉਹ ਐਂਟਰੀ ਫੀਸ ਦੇ ਜਾਓ ਬਈ ਸਾਨੂੰ ਆ ਕੇ। ਜਿਹੜਾ ਮੁਕਾਬਲਾ ਹੁਣ ਸ਼ੁਰੂ ਹੋਣ ਜਾ ਰਿਹਾ ਮਾਲਾ ਬੀ ਵਰਸਜ ਕੋਠਾ ਗੁਰੂ, ਬੜਾ ਰੌਚਕ ਤੇ ਦਿਲਚਸਪ ਮੁਕਾਬਲਾ ਹੋਵੇਗਾ। ਕਹਿੰਦੇ ਸਿੰਘ ਫਸਣੇ ਕੁੰਡੀਆਂ ਦੇ, ਮੈਚ ਕਬੱਡੀ ਦਾ ਹੁਣ ਹੋਣਾ, ਹੋਣੇ ਭੇੜ ਜੋ ਸਾਨਾ ਦੇ, ਖੜ ਕੇ ਤੱਕੂ ਕੁੱਲ ਜਮਾਨਾ, ਕੱਪ ਉਹੀ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਣਾ, ਕੱਪ ਉਹੀ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਣਾ। ਵਾਕਈ ਡੌਲਿਆਂ ਦੇ ਪੱਟਾਂ ਦੀ ਜਾਨ ਪਰਖੀ ਜਾਣੀ ਹੈ ਜਿਹੜੇ ਖਿਡਾਰੀਆਂ ਦੀ ਵੱਧ ਹੋਈ ਉਹ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਹੋਣਗੇ। ਹਾਂਜੀ, ਔਰ ਨਾਲ ਹੀ ਹਰਪ੍ਰੀਤ ਸਿੰਘ ਜੀ ਸੋਨਾ ਸਾਡਾ ਵੀਰ, ਇਹ ਵੀ ਆ ਕੇ ਸਨਮਾਨ ਚ ਲੈਣ ਜੀ 5100 ਰੁਪਇਆ। ਆ ਸਾਡੇ ਵੀਰ ਬਾਈ ਚਰਨ ਸਿੰਘ ਜੀ ਜੋ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ, ਜਿੱਥੇ ਸਾਡੇ ਨਾਲ ਟੂਰਨਾਮੈਂਟ ਕਮੇਟੀ ਦੇ ਵਿੱਚ ਵੱਡਾ ਯੋਗਦਾਨ ਦੇ ਰਹੇ ਨੇ, ਬਹੁਤ ਧੰਨਵਾਦ ਜੀ। ਸੋਨਾ ਜੀ ਹਰਪ੍ਰੀਤ ਸਿੰਘ ਜੀ ਸੋਨਾ USA, ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਤਾਂ ਸਨਮਾਨ ਚ ਲੈਣ ਜੀ। ਸੇਖ ਸਿੰਘ ਜੀ ਬਰਾੜ ਸਾਹਿਬ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਤਾਂ ਸਨਮਾਨ ਚ ਲੈਣਗੇ ਆ ਕੇ ਜੀ। ਨਾਲ ਹੀ ਕਬੱਡੀ ਖਿਡਾਰੀ ਸੁਖਪ੍ਰੀਤ ਸਿੰਘ ਆ ਜਗਜੀਤ ਬਰਾੜ, ਦੋਨਾਂ ਭਰਾਵਾਂ ਦੇ ਵਿੱਚੋਂ ਕੋਈ ਵੀ ਇੱਥੇ ਹੈਗਾ ਤਾਂ ਆ ਕੇ ਸਨਮਾਨ ਚ ਲੈਣ ਜੀ, ਵੱਡਾ ਯੋਗਦਾਨ ਆ 5100 ਰੁਪਇਆ, ਬਹੁਤ ਮਿਹਰਬਾਨੀ। ਆ ਜਸਪ੍ਰੀਤ ਸਿੰਘ ਜੀ ਪਟਵਾਰੀ ਸਾਹਿਬ, ਇਹਨਾਂ ਨੂੰ ਵੀ ਬੇਨਤੀ ਪਟਵਾਰੀ ਸਾਹਿਬ ਵੀ ਆ ਕੇ ਸਨਮਾਨ ਚ ਲੈਣ ਜੀ। ਜੋਗਿੰਦਰ ਸਿੰਘ ਜੀ ਸਰਪੰਚ, ਇਹਨਾਂ ਦੇ ਪਰਿਵਾਰ ਦਾ ਵੀ ਕੋਈ ਮੈਂਬਰ ਹੋਵੇ ਜਾਂ ਸਰਪੰਚ ਆ ਪਹੁੰਚਿਆ ਤਾਂ ਕਿ ਸਨਮਾਨ ਚ ਲੈਣਗੇ ਜੀ। ਕਬੱਡੀ ਖਿਡਾਰੀ ਸੁਖਪ੍ਰੀਤ ਸਾਡੇ ਕੋਲ ਸਟੇਜ ਤੇ ਮਿਲੇ, ਕਬੱਡੀ ਖਿਡਾਰੀ ਸੁਖਪ੍ਰੀਤ ਜਾਣ ਵਾਲਾ। ਸਾਡੇ 15 ਤੇ 16 ਪੁਆਇੰਟ ਤੇ ਜਿੱਤ ਹਾਰ ਹੋਵੇਗੀ ਇਹਨਾਂ ਮੁਕਾਬਲਿਆਂ ਦੇ ਵਿੱਚ। ਅਗਲੀ ਗੱਲ ਮਾਈਕ ਤੇ ਬੂਟਾ ਖਾਨ ਆਲਮ ਵਾਲਾ। ਹੈਲੋ, ਹਾਂਜੀ ਬਹੁਤ ਹੀ ਤਕੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਕਬੱਡੀ ਦੇ ਮੈਦਾਨ ਦੇ ਵਿੱਚ। ਆਪਾਂ ਦਰਸ਼ਕਾਂ ਦੇ ਟੀਮਾਂ ਜਿਹੜੀਆਂ ਦੱਸਦੀ ਹੈ ਵੀ ਕੋਠਾ ਗੁਰੂ ਦੀ ਟੀਮ ਜਿਹੜੀ ਖੇਡਦੀ ਹੈ, ਜਗਜੀਤ ਸਿੰਘ ਜੀ ਬਰਾੜ ਸਾਹਿਬ ਜਿੱਥੇ ਸਾਡੇ ਵੀ ਸੁੱਖੇ ਦਾ ਖੇਡ ਮੈਦਾਨਾਂ ਵਿੱਚ ਨਾਮ ਬੋਲਦਾ ਹੈ, ਉੱਥੇ ਟੂਰਨਾਮੈਂਟ ਕਬੱਡਿਆ ਕਮੇਟੀ ਨੂੰ ਵੱਡੇ ਮਾਨ ਦਿੰਦੇ ਨੇ 5100 ਰੁਪਇਆ। ਸੁਖਪ੍ਰੀਤ ਕਬੱਡੀ ਖਿਡਾਰੀ ਸੁਖਪ੍ਰੀਤ ਜਿੱਥੇ ਮੇਰੀ ਆਵਾਜ਼ ਸੁਣਦਾ ਹੈ ਆ ਕੇ ਸਨਮਾਨ ਚ ਲਏ ਜੀ ਸੁਖਪ੍ਰੀਤ ਕਬੱਡੀ ਖਿਡਾਰੀ। ਔਰ ਨਾਲ ਹੀ ਜਗਪ੍ਰੀਤ ਸਿੰਘ ਜੀ ਪਟਵਾਰੀ, ਪਹਿਲਾਂ ਹੀ ਬੇਨਤੀ ਕੀਤੀ ਪਟਵਾਰੀ ਸਾਹਿਬ ਜੀ ਮੇਰੀ ਆਵਾਜ਼ ਸੁਣਦੇ ਤਾਂ ਆ ਕੇ ਸਨਮਾਨ ਚ ਲੈਣ ਜੀ ਪਟਵਾਰੀ ਸਾਹਿਬ। ਜੋਗਿੰਦਰ ਸਿੰਘ ਜੀ ਸਰਪੰਚ, ਇਹ ਵੀ ਆ ਕੇ ਸਨਮਾਨ ਚ ਲੈਣ ਜੀ। ਹਰਬੰਸ ਸਿੰਘ ਜੀ ਬੰਸੀ ਨਿਊਜ਼ੀਲੈਂਡ, ਸੰਘਾ ਪਰਿਵਾਰ ਦੇ ਵਿੱਚੋਂ ਬਹੁਤ ਵੱਡਾ ਯੋਗਦਾਨ ਹੈ, ਕਬੱਡੀ ਦੇ ਬੜੇ ਇਤਿਹਾਸਕ ਨੇ ਹਰਬੰਸ ਸਿੰਘ ਜੀ ਬੰਸੀ, ਇਹਨਾਂ ਦਾ ਵੀ ਅਸੀਂ ਸਾਰੇ ਕਮੈਂਟਰਾਂ ਵੱਲੋਂ ਬਹੁਤ ਧੰਨਵਾਦ ਕਰਦੇ ਜੀ, ਵੱਡੇ ਯੋਗਦਾਨ ਦਿੱਤੇ ਆ 5100 ਰੁਪਇਆ। ਆ ਸਾਡੇ ਬਹੁਤ ਸਤਿਕਾਰਯੋਗ ਬਾਈ ਭੋਲਾ ਜੀ ਯੂਥ ਆਗੂ, ਉਹਨਾਂ ਨੂੰ ਬੇਨਤੀ ਇੱਥੇ ਥੱਲੇ ਆਉਣ ਜੀ। ਭੋਲਾ ਜੀ, ਭੋਲਾ ਸਰਪੰਚ ਜੀ ਥੱਲੇ ਆਓ ਜੀ, ਤੇ ਤੁਸੀਂ ਆਪਾਂ ਸਨਮਾਨ ਚਿੰਨ ਦੇਣੇ ਆ ਸਾਰਿਆਂ ਨੂੰ ਪਿੰਦਰ ਜੀ ਹਾਜ਼ਰੀ ਦੇ ਵਿੱਚ। ਪਿੰਦਰ ਗਰ ਪਿਆਰ, ਅਗਲੇ ਮੈਚਾਂ ਦੀ ਲਿਸਟ ਬਾਈ ਕਿਰਪਾ ਕਰਕੇ ਤਿਆਰ ਕਰ ਦਿਓ ਜੀ ਜਲਦੀ, ਆਪਾਂ ਟੀਮਾਂ ਨੂੰ ਦੇ ਦਈਏ ਜਿਹੜਾ ਸੱਦਾ। ਇੱਧਰ ਮੈਚ ਦਰਸ਼ਕ ਵੀਰੋ ਖੇਡਿਆ ਜਾ ਰਿਹਾ, ਕੋਠੋ ਗੁਰੂ ਦੀ ਟੀਮ ਜਿਹੜੀ ਖੇਡਦੀ ਹੈ, ਸਟੇਜ ਦੇ ਖੱਬੇ ਪਾਸੇ ਕੋਠਾ ਗੁਰੂ ਪਿੰਡ ਦੀ ਟੀਮ ਹੈ ਔਰ ਸੱਜੇ ਪਾਸੇ ਟੀਮ ਜਿਹੜੀ ਖੇਡਦੀ ਹੈ ਹਾਂਜੀ ਮਾਲੇ ਦੀ। ਔਰ ਨਾਲ ਹੀ ਮੈਂ ਬੇਨਤੀ ਕਰਾਂ ਹਰਬੰਸ ਸਿੰਘ ਜੀ ਸੰਘਾ ਨਿਊਜ਼ੀਲੈਂਡ ਵਾਲੇ, ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਤਾਂ ਸਨਮਾਨ ਚ ਲੈਣ। ਸੋ ਬਹੁਤ ਵੱਡਾ ਯੋਗਦਾਨ ਆ ਸਾਡੇ ਬਹੁਤ ਸਤਿਕਾਰਯੋਗ ਵੀਰ ਜੀ ਬਾਈ ਭੋਲਾ ਜੀ ਔਰ ਸਰਪੰਚ ਦਾ ਜੋਗਿੰਦਰ ਸਿੰਘ ਜੀ ਦੇ ਪਰਿਵਾਰ ਦਾ ਵੱਡਾ ਯੋਗਦਾਨ ਆ। ਔਰ ਕਿਤੇ ਯੂਥ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਨਾਂ, ਇਹਨਾਂ ਦਾ ਬਹੁਤ ਧੰਨਵਾਦ ਜੀ। ਅਗਲੀ ਆ ਗਏ ਸਕਾ ਹਰਬੰਸ ਸਿੰਘ ਜੀ ਬੰਸੀ, ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਤਾਂ ਆ ਕੇ ਇਹ ਵੀ ਸਨਮਾਨ ਚ ਲੈਣ ਜੀ। ਔਰ ਸਾਡੇ ਕਲੱਬ ਦੇ ਪ੍ਰੈਜੀਡੈਂਟ ਸੁਖਵੰਤ ਸੱਤਾ ਜੀ, ਤੁਹਾਡਾ ਵੀ
ਚਲੋ ਤਾਂ ਬਾਅਦ ਮੈਂ ਕਰਾਂਗੇ ਜੀ ਆਪਾਂ ਬਲਦੇਵ ਸਿੰਘ ਜੀ ਬਰਾੜ ਸਾਹਿਬ ਪਹਿਲਾਂ ਮੈਂ ਇਹਨਾਂ ਨੂੰ ਬੇਨਤੀ ਕਰਾਂ ਬਲਦੇਵ ਸਿੰਘ ਜੀ ਬਰਾੜ ਸਾਹਿਬ ਕੋਈ ਵੀ ਆ ਕੇ ਸਨਮਾਨ ਚ ਲੈਣ ਜੀ ਔਰ ਨਾਲ ਹੀ ਸੁਖਦੀਪ ਸਿੰਘ ਬਰਾੜ ਤੇ ਗੁਰਪਿਆਰ ਬਰਾੜ ਤੁਸੀਂ ਵੀ ਆ ਕੇ ਸਨਮਾਨ ਚ ਲਓ ਜੀ ਹਾਂਜੀ ਇੱਧਰ ਜਿਹੜਾ ਮੈਚ ਪਿੰਦਰ ਜਿਹੜੇ ਮੈਚਾਂ ਦੀ ਲਿਸਟ ਅਗਲੇ 75 ਕਿਲੋ ਭਾਰ ਦੇ ਮੈਚ ਨੇ ਮੈਦਾਨ ਦੇ ਵਿੱਚ ਬਹੁਤ ਤਕੜਾ ਮੈਚ ਮੇਰੇ ਵੀਰੋ ਲੱਖਾਂ ਬਾਹਲੇ ਪਿੰਡ ਦਾ ਨੌਜਵਾਨ ਕਬੱਡੀ ਪਾ ਰਿਹਾ ਮੈਦਾਨ ਵਿੱਚ ਹੈਲੋ ਹਰਪ੍ਰੀਤ ਸਿੰਘ ਜੀ ਸੋਨਾ USA ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਹੋਵੇ ਤਾਂ ਕਿ ਸਨਮਾਨ ਚ ਲੈਣ ਜੀ ਹਰਪ੍ਰੀਤ ਸਿੰਘ ਜੀ ਸੋਨਾ ਨਾਲ ਹੀ ਬੇਨਤੀ ਹੈ ਸੇਵ ਸਿੰਘ ਤੇ ਪਲੂਰ ਬੂਟੇ ਅਗਲਾ ਮੈਚ ਸਰਾਵਾਂ ਵਰਸਜ ਪਲੂਰ ਠੀਕ ਹੈ ਜੀ ਅਗਲਾ ਮੈਚ ਜਿਹੜਾ ਸਰਾਵਾਂ ਵਰਸਜ ਪਲੂਰ ਦੀ ਟੀਮ ਦਾ ਸੈਕਿੰਡ ਮੈਚ ਖੇਡਿਆ ਜਾਣਾ 75 ਕਿਲੋ ਭਾਰ ਵਰਗ ਦਾ ਪਲੂਰ ਤੇ ਸਰਾਵਾਂ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਮੈਦਾਨ ਦੇ ਬਿਲਕੁਲ ਵੇਟਿੰਗ ਰੂਮ ਦੇ ਵਿੱਚ ਪੁੱਜਣ ਕਿਰਪਾ ਕਰਕੇ ਬੇਨਤੀ ਉਧਰ ਮਾਨ ਤੇ ਸਨਮਾਨ ਕੀਤੇ ਜਾ ਰਹੇ ਨੇ ਸਾਡੇ ਦਾਨੀ ਵੀਰਾਂ ਦੇ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਿੱਖ ਹੈਲੋ ਇੱਕ ਮਿੰਟ ਬੂਟਾ ਜੀ ਸੌਰੀ ਮਾਫੀ ਚਾਹਾਂਗੇ ਕਿਉਂਕਿ ਆਪਾਂ ਸਨਮਾਨ ਚਿੰਨ੍ਹ ਦੇਣੇ ਬਹੁਤ ਜ਼ਰੂਰੀ ਉਸ ਤੋਂ ਬਾਅਦ ਆਪਾਂ ਮੈਚਾਂ ਵਾਲੇ ਪਾਸੇ ਹੋਵਾਂਗੇ ਨਾਲੇ ਮੇਰੀ ਬੇਨਤੀ ਹੈ ਜਗਪ੍ਰੀਤ ਸਿੰਘ ਸਵਾਰੀ ਸਾਹਿਬ ਵਾਟਰ ਵਰਕਸ ਕਮੇਟੀ ਵੱਲੋਂ ਬੇਨਤੀ ਹੈ ਕੋਈ ਟੈਂਕੀ ਤੇ ਨਾ ਚੜੇ ਫੇਰ ਨਾ ਕਿਉਂ ਜੋ ਜੇ ਕਮੇਟੀ ਵਾਲੇ ਆ ਗਏ ਉਹ ਕੁੱਟਮਾਰ ਕਰਨਗੇ ਉਹਨਾਂ ਦੀ ਬਲਦੇਵ ਸਿੰਘ ਜੀ ਬਰਾੜ ਆ ਉਹ ਵੀ ਆ ਕੇ ਸਨਮਾਨ ਚ ਲੈਣ ਜੀ ਸੁਖਦੀਪ ਸਿੰਘ ਬਰਾੜ ਆ ਤੇ ਗੁਰਪਿਆਰ ਬਰਾੜ ਆ ਇਹ ਵੀ ਸਨਮਾਨ ਚ ਲੈਣ ਜੀ ਸਵਰਗਵਾਸੀ ਸਰਦਾਰ ਸੁਰਜਨ ਸਿੰਘ ਜੀ ਬਰਾੜ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਹੈਗਾ ਉਹਨਾਂ ਦਾ ਤਾਂ ਉਹ ਵੀ ਆ ਕੇ ਸਨਮਾਨ ਚ ਲੈਣ ਜੀ ਹਾਂਜੀ 42 ਵਾਲੇ ਜੀ ਔਰ ਬਾਬਾ ਫਰੀਦ ਕਲੱਬ ਦੇ ਸਰਪ੍ਰਸਤ ਸਕੱਤਰ ਜੋ ਸਾਡੇ ਵੀਰ ਮਨਦੀਪ ਗਦਾਰਾ ਜੀ ਇਹ ਵੀ ਸਨਮਾਨ ਚ ਲੈਣ ਜੀ ਔਰ ਕਮਲਜੀਤ ਜੀ ਸੰਦੇਵੜਾ ਸਾਹਿਬ ਇਹ ਵੀ ਸਨਮਾਨ ਚ ਲੈਣ ਜੀ ਕਮਲਜੀਤ ਜੀ ਸੰਦੇਵੜਾ ਸਨਮਾਨ ਚ ਲੈਣ ਜੀ ਸਰਦਾਰ ਬਚਿੱਤਰ ਸਿੰਘ ਜੀ ਬਰਾੜ ਸਾਹਿਬ ਕੋਈ ਪਰਿਵਾਰ ਦਾ ਮੈਂਬਰ ਹੋਵੇ ਬੇਨਤੀ ਹੈ ਕਿ ਤੁਸੀਂ ਆਪਣੇ ਆਪ ਉੱਠ ਕੇ ਆ ਕੇ ਸਨਮਾਨ ਚ ਲਓ ਜੀ ਕਿਉਂਕਿ ਮੁੜ ਕੇ ਬਹੁਤ ਤਕੜੇ ਮੈਚ ਹੈ ਹੈਲੋ ਅਸੀਂ ਨਿਰਮਲ ਜੀ ਮਾਫੀ ਚਾਹਾਂਗੇ ਕਿ ਜਿਹੜਾ ਅਸੀਂ ਧੰਨਵਾਦ ਕਰ ਦਈਏ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਤਰਸੇਵ ਸਿੰਘ ਜੀ ਪੰਜ ਸਾਹਿਬ ਸਾਬੀ UK ਬੋਰਡ ਕੈਨੇਡਾ ਦੀਪਾ ਜੀ ਬਲਜੀਤ ਸਿੰਘ ਜੀ ਬਰਾੜ ਸਾਹਿਬ ਤਿੰਨੋਂ ਕਮੈਂਟੇਟਰਾਂ ਦੇ ਲਈ 1000 ਰੁਪਏ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਤੇ ਪਿਆਰ ਭੇਜ ਗਏ ਨੇ ਧੰਨਵਾਦ ਸਰਦੇਵ ਸਿੰਘ ਜੀ ਪੰਜ ਸਾਹਿਬ ਉੱਥੇ ਸਾਬੀ UK ਬੋਰਡ ਸਿੰਘ ਜੀ ਕੈਨੇਡਾ ਦੀਪਾ ਤੇ ਬਲਜੀਤ ਸਿੰਘ ਜੀ ਬਰਾੜ ਸਾਹਿਬ ਥੈਂਕ ਯੂ ਮਿਹਰਬਾਨੀ ਅਗਲਾ ਮੈਚ ਭਲੂਰ ਤੇ ਸਰਾਵਾਂ ਦੀ ਟੀਮ ਦਾ ਬਹੁਤ ਤਕੜਾ ਮੈਚ ਉੱਧਰ ਵੇਖੋ ਮੈਦਾਨ ਦੇ ਵਿੱਚ ਚੱਲਦਾ ਹੋਇਆ ਰੌਚਕ ਮੈਚ ਖੇਡਿਆ ਜਾ ਰਿਹਾ ਹੈ ਬਿਲਕੁਲ ਕਬੱਡੀ ਨਾਲ ਹੀ ਬੇਨਤੀ ਹੈ ਸੁਖਚੈਨ ਸਿੰਘ ਜੀ ਬਰਾੜ ਸਾਹਿਬ ਤੁਸੀਂ ਵੀ ਆ ਕੇ ਇੱਥੇ ਨਾਲ ਖੜੋ ਜੀ ਕੈਨੇਡਾ ਵਾਲੇ ਸੁਖਚੈਨ ਸਿੰਘ ਜੀ ਬਰਾੜ ਸਾਹਿਬ ਨੂੰ ਬੇਨਤੀ ਇੱਥੇ ਆ ਜਾਓ ਜੀ ਆਪਾਂ ਸਨਮਾਨ ਚ ਦੇਣੇ ਆ ਤੁਹਾਡੀ ਹਾਜ਼ਰੀ ਦੇ ਵਿੱਚ ਆ ਤੁਹਾਡੇ ਕਰਨ ਕਮਲਾਂ ਦੇ ਨਾਲ ਆਪਾਂ ਆਪਣੇ ਦਾਨੀ ਸੱਜਣਾਂ ਨੂੰ ਸਨਮਾਨ ਚ ਦੇਵਾਂਗੇ ਔਰ ਨਾਲ ਮੇਰੀ ਬੇਨਤੀ ਵੀ ਸਾਰੇ ਵੀਰਾਂ ਨੂੰ ਮੈਂ ਪਹਿਲਾਂ ਆਵਾਜ਼ ਦੇ ਚੁੱਕਾ ਸੁਖਦੀਪ ਸਿੰਘ ਜੀ ਬਰਾੜ ਸਾਹਿਬ ਤੇ ਗੁਰਪਿਆਰ ਬਰਾੜ ਦੋਨਾਂ ਭਰਾਵਾਂ ਵਿੱਚੋਂ ਕੋਈ ਵੀ ਹੋਵੇ ਤਾਂ ਸਨਮਾਨ ਚ ਲੈਣ ਜੀ ਸਵਰਗਵਾਸੀ ਸੁਰਜਨ ਸਿੰਘ ਜੀ ਬਰਾੜ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਹੈਗਾ ਮੈਂਬਰ ਤਾਂ ਆ ਕੇ ਸਨਮਾਨ ਚ ਲੈਣ ਜੀ ਮਨਦੀਪ ਦਾ ਠੀਕ ਹੈ ਜੀ ਆਓ ਜੀ ਸਾਬਕਾ ਕਬੱਡੀ ਖਿਡਾਰੀ ਸਰਦਾਰ ਜਰਨੈਲ ਸਿੰਘ ਜੀ ਜਿੱਥੇ ਸਾਡੇ ਕਲੱਬ ਦੇ ਪ੍ਰੈਜ਼ੀਡੈਂਟ ਬਾਈ ਗੁਰਪਿਆਰ ਸਿੰਘ ਜੀ ਵੱਡੀਆਂ ਜ਼ਿੰਮੇਵਾਰੀਆਂ ਸਾਂਭ ਰਹੇ ਨੇ ਉੱਥੇ ਇਹਨਾਂ ਦੇ ਫਾਦਰ ਸਾਹਿਬ ਦਾ ਵੱਡਾ ਯੋਗਦਾਨ ਆ ਬਹੁਤ ਧੰਨਵਾਦ ਜੀ ਭਲੂਰ ਤੇ ਸਰਾਵਾਂ ਦੀ ਟੀਮ ਨੂੰ ਅਗਲੇ ਮੈਚ ਦੇ ਲਈ ਜਿਹੜਾ ਸੈਕਿੰਡ ਮੈਚ ਲਈ ਸੱਦਾ ਸਰਾਵਾਂ ਦੀ ਟੀਮ ਆ ਗਈ ਤੇ ਭਲੂਰ ਦੀ ਟੀਮ ਵੇਟਿੰਗ ਰੂਮ ਦੇ ਵਿੱਚ ਪੁੱਜੇ ਹਾਂਜੀ ਨਿਰਮਲ ਜੀ ਮੈਂ ਕਬੂਟੂ ਹਾਂਜੀ ਮਨਦੀਪ ਗਦਾਰਾ ਜੀ ਉਹਨਾਂ ਨੂੰ ਮੇਰੀ ਬੇਨਤੀ ਜਿੱਥੇ ਮੇਰੀ ਆਵਾਜ਼ ਸੁਣਦੇ ਆ ਕੇ ਸਨਮਾਨ ਚ ਲੈਣ ਮਨਦੀਪ ਗਦਾਰਾ ਜੀ ਕਮਲਜੀਤ ਸਦੇੜਾ ਸਾਹਿਬ ਉਹ ਵੀ ਸਨਮਾਨ ਚ ਲੈਣ ਜੀ ਸਰਦਾਰ ਬਚਿੱਤਰ ਸਿੰਘ ਜੀ ਬਰਾੜ ਸਾਹਿਬ ਤੁਸੀਂ ਵੀ ਆ ਕੇ ਸਨਮਾਨ ਚ ਲਓ ਜੀ ਦਰਸ਼ਨ ਸਿੰਘ ਜੀ ਰਮਾਣਾ ਇਹ ਵੀ ਆ ਕੇ ਸਨਮਾਨ ਚ ਲੈਣ ਜੀ ਸਟੇਜ ਦੇ ਸਾਹਮਣੇ ਆ ਕੇ ਸੰਦੀਪ ਬਰਾੜ ਜੀ ਇਹਨਾਂ ਨੂੰ ਮੇਰੀ ਬੇਨਤੀ ਹੈ ਸਾਡਾ ਵੀਰਾ ਇਹ ਵੀ ਆ ਕੇ ਸਨਮਾਨ ਚ ਲਵੇ ਔਰ ਬਾਬਾ ਬਲਵੀਰ ਸਿੰਘ ਜੀ ਬਰਾੜ ਸਾਹਿਬ ਇਹਨਾਂ ਨੂੰ ਬੇਨਤੀ ਆ ਕੇ ਸਨਮਾਨ ਚ ਲੈਣਗੇ ਮਾਸਟਰ ਜਗਦੀਪ ਸਿੰਘ ਜੀ ਰਮਾਣਾ ਤੁਸੀਂ ਵੀ ਆ ਕੇ ਸਨਮਾਨ ਚ ਲਓ ਜੀ ਜਿਹੜੇ ਹਿਸਾਬ ਨਾਲ ਹੱਕ ਮਾਰੀ ਜਾਂਦਾ ਜੀ ਬੇਨਤੀ ਤੁਸੀਂ ਆਪਣੇ ਆਪ ਉੱਠ ਕੇ ਆ ਕੇ ਸਨਮਾਨ ਚ ਲੈ ਲਓ ਜੀ ਤੁਸੀਂ ਪੈਸੇ ਦੇਣ ਲੱਗਾ ਨੇ ਸੰਗ ਨਹੀਂ ਕੀਤੀ ਹੁਣ ਸਨਮਾਨ ਚ ਲੈਣ ਲੱਗੇ ਸੰਗ ਨਾ ਕਰੋ ਕਿਉਂ ਜੀ ਹਾਂ ਪੱਤਰਕਾਰ ਸਾਹਿਬ ਗੱਲ ਹੋ ਤੁਸੀਂ ਵੱਡਾ ਯੋਗਦਾਨ ਪਾਇਆ ਏ ਆ ਕੇ ਸਨਮਾਨ ਚ ਲਓ ਤੁਹਾਡੇ ਸਿਰ ਤੇ ਇਹ ਟੂਰਨਾਮੈਂਟ ਹੁੰਦੇ ਦਾਨੀ ਸਿਰ ਦਾ ਦਾਨੀ ਸੱਜਣਾ ਸਿਰ ਤੇ ਆ ਨਾਲ ਮੇਰੀ ਬੇਨਤੀ ਆ ਕੁਲਦੀਪ ਸਿੰਘ ਜੀ ਰਮਾਣਾ ਇਹ ਵੀ ਆ ਕੇ ਕੁਲਦੀਪ ਸਿੰਘ ਜੀ ਰਮਾਣਾ ਬਾਲਾ ਵੀ ਕਹਿੰਦੇ ਪਿਆਰ ਦੇ ਨਾਲ ਇਹ ਆ ਕੇ ਸਨਮਾਨ ਚ ਲੈਣਗੇ ਜੀ ਹੈਲੋ ਠੀਕ ਆ ਜੀ ਬੇਨਤੀ ਆ ਜੀ ਦਰਸ਼ਨ ਸਿੰਘ ਜੀ ਰਮਾਣਾ ਇਹ ਵੀ ਆ ਕੇ ਸਨਮਾਨ ਚ ਲੈਣ ਜੀ ਹੈਲੋ ਨਾਲ ਹੀ ਬੇਨਤੀ ਸੰਦੀਪ ਸਿੰਘ ਜੀ ਬਰਾੜ ਸਾਹਿਬ
ਓਪਨ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਿਹਨਾਂ ਦੀ ਐਂਟਰੀਆਂ ਫੀਸਾਂ ਨੀ ਸਾਡੇ ਕੋਲ ਹੈਗੀਆਂ ਐਂਟਰੀ ਫੀਸ ਦੇ ਦਿਓ, ਅਸੀਂ ਪਰਚੀਆਂ ਨੀ ਰੱਚ ਪਾਉਣੀਆਂ, ਮੁੜ ਕੇ ਤੁਸੀਂ ਇਤਰਾਜ਼ ਕਰੋਗੇ ਕਿਸੇ ਗੱਲ ਦਾ? ਇੱਕ ਮਿੰਟ ਦੇ ਵਿੱਚ ਆ ਜਾਓ। ਠੀਕ ਹੈ ਜੀ, ਕਬੱਡੀ ਓਪਨ ਦੀਆਂ ਜੋ ਟੀਮਾਂ ਨੇ ਜਿਹਨਾਂ ਟੀਮਾਂ ਦੀ ਐਂਟਰੀ ਫੀਸ ਨਹੀਂ ਪੁੱਜੀ ਸਾਡੀ ਕਮੇਟੀ ਕੋਲੇ, ਜੇਕਰ ਉਹ ਐਂਟਰੀ ਫੀਸ ਜ਼ਿਆਦਾ ਕਰਾਉਂਦੀ ਤਾਂ ਟਾਈਆਂ ਦੇ ਵਿੱਚ ਜਿਹੜੀ ਪਰਚੀ ਸ਼ਾਮਿਲ ਕੀਤੀ ਜਾਵੇਗੀ, ਜੇਕਰ ਨਹੀਂ ਐਂਟਰੀ ਦਿੰਦੇ ਤਾਂ ਪਰਚੀ ਜਿਹੜੀ ਟਾਈਆਂ ਵਿੱਚ ਸ਼ਾਮਿਲ ਨਹੀਂ ਕੀਤੀ ਜਾਣੀ। ਬਾਅਦ ਦੇ ਵਿੱਚ ਇਤਰਾਜ਼ ਨਾ ਕਰਨ ਖਿਡਾਰੀ ਆਪਣੀ ਐਂਟਰੀ ਫੀਸ ਜਿਹੜੀ ਕਿਰਪਾ ਕਰਕੇ ਸਾਡੀ ਪ੍ਰਬੰਧਕੀ ਕਮੇਟੀ ਦੇ ਕੋਲ ਜਮ੍ਹਾਂ ਕਰਵਾ ਦਿੱਤੀ ਜਾਵੇ, ਅਸੀਂ ਧੰਨਵਾਦ ਕਰਦੇ ਸਾਰੇ ਪੁੱਜੇ ਖਿਡਾਰੀਆਂ ਦਾ। ਮਾਸਟਰ ਜਗਦੀਪ ਸਿੰਘ ਜੀ ਰਮਾਣਾ, ਇਹਨਾਂ ਨੂੰ ਮੇਰੀ ਬੇਨਤੀ ਵੀ ਆ ਕੇ ਸਨਮਾਨ ਚ ਲੈਣ ਜੀ। ਔਰ ਕੁਲਦੀਪ ਸਿੰਘ ਜੀ ਬਾਲਾ ਰਮਾਣਾ, ਇਹ ਵੀ ਆ ਕੇ ਸਨਮਾਨ ਚ ਲੈਣਗੇ। ਬੇਨਤੀ ਆ ਜਿੱਥੇ ਮੇਰੀ ਆਵਾਜ਼ ਸੁਣਦੇ ਪਰਿਵਾਰ ਦਾ ਕੋਈ ਵੀ ਮੈਂਬਰ ਹੋਵੇ ਤਾਂ ਪਹੁੰਚ ਜਾ ਕਰੋ ਵੀਰ ਜੀ, ਹੱਥ ਬੰਨ ਕੇ ਬੇਨਤੀ, ਕਿਉਂਕਿ ਮੁੜ ਕੇ ਓਪਨ ਦੇ ਮੈਚ ਚੱਲ ਪੈਣੇ ਆਪਾਂ। ਹੈਲੋ, ਹਾਂਜੀ ਹਾਂਜੀ, ਦੱਸ ਹੁਣ ਕਿਹੜਾ ਰਹਿੰਦਾ ਕਰਾਂ। ਕਰਮਜੀਤ, ਕਮਲਜੀਤ ਜੀ ਸੰਦੇੜਾ ਸਾਹਿਬ, ਬੇਨਤੀ ਵੀ ਹੋਈ ਜਲਦੀ ਪਹੁੰਚਣ ਜੀ, ਸਨਮਾਨ ਚ ਲੈਣ ਸੰਦੇੜਾ ਸਾਹਿਬ, ਨਾਲ ਹੀ ਗੰਦਾਰਾ ਸਾਹਿਬ, ਮਨਦੀਪ ਸਿੰਘ ਗੰਦਾਰਾ। ਹੈਲੋ, ਹਰਪ੍ਰੀਤ ਸਿੰਘ ਜੀ ਸੋਨਾ, USA, ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਤਾਂ ਸਮਾਂ ਹੋਗਾ ਜੀ। ਹਾਂ, ਬੇਨਤੀ ਹੈ ਜੀ, ਚਮਕੌਰ ਸਿੰਘ ਕੇਵਲ ਸਿੰਘ ਦਾ ਲੜਕਾ ਆਪਣੇ ਘਰੇ ਪੁੱਜੇ, ਉਹਨਾਂ ਦੇ ਰਿਸ਼ਤੇਦਾਰ ਆਏ ਹੈ। ਜੋਗਿੰਦਰ ਸਿੰਘ ਜੀ ਸਰੋਹਾ ਜੀ ਕੇਵਲ ਦਾ ਲੜਕਾ, ਉਹਨਾਂ ਦੇ ਘਰ ਰਿਸ਼ਤੇਦਾਰ ਆਏ, ਘਰੇ ਪੁੱਜੇ। ਹਾਂਜੀ ਨਿਰਮਲ ਜੀ, ਸੁਖਿੰਦਰ ਸਿੰਘ ਜੀ ਸਰੋਹਾ ਸਾਹਿਬ, ਇਹਨਾਂ ਨੂੰ ਬੇਨਤੀ ਵੀ ਆਪਣਾ ਸਮਾਨ ਚ ਲੈਣਗੇ। ਗੁਰਿੰਦਰ ਸਿੰਘ ਜੀ ਸਰੋਹਾ ਸਾਹਿਬ, ਔਰ ਨਾਲ ਹੀ ਮੇਰੀ ਬੇਨਤੀ ਗੁਰਮੇਲ ਸਿੰਘ ਜੀ ਬਰਾੜ ਸਾਹਿਬ, ਸਾਬਕਾ ਪੰਚਾਇਤ ਮੈਂਬਰ ਨੇ, ਇਹ ਵੀ ਸਮਾਨ ਚ ਲੈਣ ਜੀ, ਗੁਰਮੇਲ ਸਿੰਘ ਜੀ ਬਰਾੜ ਸਾਹਿਬ। ਔਰ ਗੁਰਪ੍ਰੀਤ ਸਿੰਘ ਜੀ ਮੈਂਬਰ ਸਾਹਿਬ, ਇਹ ਵੀ ਆ ਕੇ ਸਮਾਨ ਚ ਲਓ ਜੀ। ਅਮਰੀਕ ਸਿੰਘ ਜੀ ਸਟੈਟੀ ਮੈਂਬਰ ਨੇ, ਇਹ ਵੀ ਆ ਕੇ ਸਮਾਨ ਚ ਲੈਣ ਜੀ। ਅਮਰੀਕ ਸਿੰਘ ਜੀ ਸਟੈਟੀ ਮੈਂਬਰ ਆ, ਗੁਰਸੇਵਕ ਸਿੰਘ ਜੀ ਬਰਾੜ, ਇਹ ਵੀ ਆ ਕੇ ਸਮਾਨ ਚ ਲੈਣ ਜੀ। ਪਹਿਲਾਂ ਵੀ ਬੇਨਤੀ ਕੀਤੀ ਹੈ ਪਟਵਾਰੀ ਸਾਹਿਬ ਨੂੰ, ਜਗਪ੍ਰੀਤ ਸਿੰਘ ਜੀ ਪਟਵਾਰੀ ਸਾਹਿਬ ਸਨਮਾਨ ਚ ਲੈਣਗੇ ਅੱਗੇ। ਜਗਪ੍ਰੀਤ ਸਿੰਘ ਜੀ ਪਟਵਾਰੀ ਸਾਹਿਬ ਜਿੱਥੇ ਮੇਰੀ ਆਵਾਜ਼ ਸੁਣਦੇ ਨੇ, ਔਰ ਹਰਪ੍ਰੀਤ ਸਿੰਘ ਸੋਨਾ USA, ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਤਾਂ ਸਨਮਾਨ ਚ ਲੈਣ ਜੀ। ਮਨਦੀਪ ਗੰਦਾਰਾ ਜੀ, ਬਾਬਾ ਫਰੀਦ ਕਲੱਬ ਦੇ ਪ੍ਰੈਸ ਸਕੱਤਰ ਨੇ, ਇਹਨਾਂ ਨੂੰ ਮੇਰੀ ਬੇਨਤੀ ਆ ਕੇ ਸਨਮਾਨ ਚ ਲੈਣ ਜੀ। ਕਮਲਜੀਤ ਜੀ ਸੰਦੇੜਾ ਸਾਹਿਬ, ਇਹਨਾਂ ਨੂੰ ਬੇਨਤੀ ਆ ਕੇ ਸਨਮਾਨ ਚ ਲਿਆਉਣ ਜੀ। ਔਰ ਮਾਸਟਰ ਜਗਦੀਪ ਸਿੰਘ ਜੀ ਰਮਾਣਾ, ਇਹ ਵੀ ਆ ਕੇ ਸਨਮਾਨ ਚ ਲੈਣ ਜੀ। ਹੈਲੋ, ਇੱਧਰ ਮੈਚ ਵੀ ਬਹੁਤ ਹੀ ਤਗੜਾ ਖੇਡਿਆ ਜਾ ਰਿਹਾ ਮੈਦਾਨ ਵਿੱਚ, ਆਪਾਂ ਦੇਖਦੇ ਹਾਂ ਦੋਨੋਂ ਟੀਮਾਂ ਬਹੁਤ ਤਗੜਾ ਪ੍ਰਦਰਸ਼ਨ ਕਰ ਰਹੀਆਂ ਨੇ। ਲੈ ਹੁਣ ਅੱਗੇ ਬੋਲ ਸੁਖਪ੍ਰੀਤ, ਆ ਜਾ ਕਬੱਡੀ ਖਿਡਾਰੀ ਸੁਖਪ੍ਰੀਤ, ਆ ਵੀ ਸਨਮਾਨ ਚ ਲੈ ਲਾ ਜਾ ਸਨਮਾਨ ਚ, ਬਹੁਤ ਵਧੀਆ ਕਬੱਡੀ ਖਿਡਾਰੀ ਸੁਖਪ੍ਰੀਤ ਸਿੰਘ, ਸੁੱਖਾ ਵੀ ਪਿਆਰ ਦੇ ਨਾਲ ਕਹਿੰਦੇ ਆ, ਸੋ ਵੱਡਾ ਯੋਗਦਾਨ ਆ, ਸਨਮਾਨ ਚ ਲਓ ਜੀ ਅੱਗੇ ਤੁਸੀਂ। 5100 ਰੁਪਏ ਪਹੁੰਚਿਆ ਜੀ ਦੋਨਾਂ ਭਰਾਵਾਂ ਵੱਲੋਂ। ਨਾਲ ਹੀ ਬੇਨਤੀ ਹੈ, ਗੁਰਿੰਦਰ ਸਿੰਘ ਜੀ ਸਰੋਹਾ ਸਾਹਿਬ, ਤੁਸੀਂ ਵੀ ਆ ਕੇ ਸਮਾਨ ਚ ਲਓ ਜੀ ਸਰੋਹਾ ਸਾਹਿਬ। ਗੁਰਮੇਲ ਸਿੰਘ ਜੀ ਬਰਾੜ ਸਾਹਿਬ, ਸਾਬਕਾ ਪੰਚਾਇਤ ਮੈਂਬਰ, ਸਮਾਨ ਚ ਲਓ ਜੀ। ਅਮਰੀਕ ਸਿੰਘ ਜੀ ਸਟੈਟੀ ਮੈਂਬਰ, ਸਮਾਨ ਚ ਲੈਣਗੇ। ਗੁਰਸੇਵਕ ਸਿੰਘ ਬਰਾੜ ਸਾਹਿਬ, ਇਹਨਾਂ ਨੂੰ ਬੇਨਤੀ ਸਮਾਨ ਚ ਲਓ ਜੀ। ਬਾਬਾ ਜਗਿੰਦਰ ਸਿੰਘ ਜੀ ਬਰਾੜ ਸਾਹਿਬ ਖਾਰੇ ਵਾਲੇ, ਇਹ ਵੀ ਆ ਕੇ ਸਮਾਨ ਚ ਲੈਣ ਜੀ। ਕੋਈ ਪਰਿਵਾਰ ਦਾ ਮੈਂਬਰ ਹੋਵੇ, ਇਹ ਕੋਈ ਜ਼ਰੂਰੀ ਨਹੀਂ ਜਿਹਦੀ ਫੋਟੋ ਲੱਗੀ ਉਸੇ ਨਹੀਂ ਆਉਣਾ, ਇਹ ਬੇਨਤੀ ਵੀ ਕੋਈ ਪਰਿਵਾਰ ਦਾ ਮੈਂਬਰ ਹੋਵੇ ਤਾਂ ਆ ਕੇ ਸਮਾਨ ਚ ਲੈ ਸਕਦੇ ਆ। ਸਵਰਗਵਾਸੀ ਗੁਰਦੀਪ ਸਿੰਘ ਜੀ ਬਰਾੜ ਸਾਹਿਬ ਜੇਈ, ਇਹਨਾਂ ਦੇ ਪਰਿਵਾਰ ਦੇ ਵਿੱਚੋਂ। ਹੈਲੋ, ਨਿਰਮਲ ਜੀ ਮਾਫੀ ਚਾਹਾਂਗੇ। ਸੁਖਚੈਨ ਸਿੰਘ ਜੀ ਬਰਾੜ ਕੈਨੇਡਾ, ਉਹਨਾਂ ਦੇ ਸਪੁੱਤਰ ਜਸਪ੍ਰੀਤ ਜੀ ਐਲਾਨ ਕਰਦੇ ਵੀ ਜਿਹੜਾ ਜਾਫੀ ਕੈਂਚੀ ਲਾ ਕੇ ਜੱਫਾ ਲਾਵੇਗਾ ਉਸ ਨੂੰ 200 ਰੁਪਏ ਦਾ ਜਿਹੜਾ ਮਾਣ ਪਿਆਰ ਦਿੱਤਾ ਜਾਣਾ ਹੈ।
खिलाड़ी के लिए जसरीत जस्सी जी सन ऑफ सुखचैन सिंह जी बराड़ साहब कनेडा कबड्डी की बहुत तकड़ी शख्सियत है उन्होंने वालों 200 रुपए का बाणते प्यार दिता जाना सी धन्यवाद। हाँ जी मैको बटू निर्मल लंगेण बहुत धन्यवाद जी गुरसेख सिंह जी बराड़ साहब हाँ फटो फटो जो बंदे आते समान दे गुरेंद्र सिंह जी सरवा साहब समान लैन जी मैं पहला ही बेनती की है और सरदार जोगिंदर सिंह जी बराड़ साहब खारे वाले इन्हों के परिवार का कोई मैंबर हो समान लैन जी हेलो हाँ जी हाँ जी अमरीक सिंह जी स्टैटी मैंबर इन्हों भी समान दिता गया बहुत धन्यवाद जी और बाबा जोगिंदर सिंह जी बराड़ साहब खारे वाले इन्होंने बेनती सम्मान च लैन जी खारे वाले बाबा जोगिंदर सिंह जी के परिवार को कोई भी उन्होंने मैंबर पहुंचा है तो सम्मान लिपचन लैन जी और स्वर्गवासी जोगिंदर सिंह जी बराड़ इन्होंने परिवार का कोई मैंबर था आके सम्मान च लैन जी। हैलो वो जगतार वेट कमेटी वाला इत्थे आणे इक साडे कोल आ लक्ष्मण के वड्डे भाई साडा भी राज सिंह जिथे मेरी आवाज सुन रहा आके सम्मान च लैन जी साढ़े क्लब के सरपरस्त लक्ष्मण सिंह जी इन्हों के भाई साहब समान च लैन गए जी मनाली मेरी बेनती मास्टर रणजीत सिंह जी जिथे मेरी आवाज सुन रहे समान च लैन जी आके मास्टर रणजीत सिंह जी पलौर की टीम आ गई सरावा दोनों टीम पुज गई ने जेड़ा जाफी कैंची ला के जफा लवेगा जसप्रीत जी कनेडा सन ऑफ सुखचैन सिंह जी बराड़ कनेडा उन्होंने वालों 200 रुपए इस जाफी में दिते जाएंगे असी धन्यवाद करते उत्थे निर्मल सिंह जी ढिलों कुलदीप सिंह जी साबका मैंबर तीन कमेंडेटर के लिए 500 रुपए के बढ़ते सहयोग भेज गए धन्यवाद किया जा रहा उन्होंने सत्कार योग शख्सियतों का सरावा तो पलौर का अगला मैच है जी माले की टीम पिंदर जेतू है चलते मैच तो पिंदर जी जिन्हें भी परिवार के कोई मैंबर कोई भी परिवार का मैंबर होए मैं पहला भी अनाउंस किया भी जरूरी नहीं भी जी फोटो लगी सम्मान चिन्ह उससे नहीं लेना कोई परिवार का मैंबर आ साडा भी राज सिंह जो सम्मान च लै रहे लक्ष्मण सिंह के सपुत्र संदीप राज इहदा भी बहुत धन्यवाद जी वड्डे योगदान ने इस परिवार के भी और नाल ही मेरी बेनती है गुरदयाल सिंह जी बराड़ साहब हाँ जी ये भी आके सम्मान चिन्ह लैन जी गुरदयाल जिहड़ियां टीमां जित्तियां सैमी फाइनल दीआं पैसे टाइयां पाउण लगे साडे कोले आ जाओ भाई 73 किलो वाले मुड़ के ना इतराज करो एक मिनट दे विच आ जाओ जी ने आउणा इत्थे। हैलो इधर जिहड़ा मैच शुरू होण जा रहा एक पासे टीम सरावा ते दूसरे पासे पलौर दी टीम है बहुत तगड़ा मैच जस्सी जसप्रीत जी ऐलान करदे वी 300 रुपए उस जाफी नूं दित्ता जाणा है जेड़ा जाफी कैंची ला के जफा मारदा दोनों ऑफिशियलां नूं बाई मैसेज जी तुसीं वी नोट रखना। हाँ जी असीं टाइयां कढ लगे 75 दियां जे किसे खिडारी साडे कोले आ तां आ जाओ सामणे कढणियां एक मिनट दे विच अद्धा मिनट ही हो गया और मास्टर जगजीत सिंह जी सरोवा साहब पहला भी बेनती की है कि कोई परिवार का मैंबर हो तो सरपंच लैन जी मास्टर जगजीत सिंह जी सरोवा साहब बाबा गोपाल सिंह जी संघा परिवार के कोई उन्होंने परिवार का मैंबर आता सरपंच लैन जी आके और नाल ही हरबंस सिंह जी बराड़ साहब बलदेव सिंह जी ठठी वाले ये भी सरपंच लैन जी आके हेलो भारतीय टाइम कर रही सा प्रबंधकी कमेटी सारे टीमों के खिडारी पुजे कबड्डी ओपन दी टीमों की जिन्हों की एंट्री नहीं पुजी कृपा करके एंट्री फीस जी जमा करवा दी जाए बलदेव सिंह जी ठठी वाले वैसे भावाजा मारिया ने जी बलदेव सिंह ठठी वाले जिते मेरी आवाज सुन दी उन्होंने परिवार का कोई मैंबर हो तो सम्मान च लैन जी और नाल ही रणजीत सिंह जी बराड़ सबका पंचायत मैंबर सम्मान च लैन जी आके इन्हों के परिवार का कोई मैंबर हो सतवंत सिंह जी फौजी साहब यह भी सम्मान च लैन जी दर्शन सिंह जी बराड़ खारे वाले ये भी इन्हों के परिवार का कोई मैंबर हो सम्मान च लैन जी। हैलो और साडा भी राजा बराड़ मास्कट ये भी आके सम्मान च लैन जी हैलो गुरप्यारा जिहड़ा वेट कमेटी वाला गुरप्यारा उहदे कोले चाबी आ कोई किसी खिडारी जो इत्थे सानू पहुंचा के जावे सतवंत सिंह जी फौजी साहब बहुत धन्यवाद जी भी कटा कालियां छाइयां वरदा नूर फौजी आवे अजे तरीका आउण तेरे दियां दूर फौजी आवे
हाँ गल फौजिया की भी मौके की गल करनी है। सो इधर साढ़े सबका कबड्डी खिलाड़ी हरबंस सिंह जी बंसा बराड़ साहब जवानी पहले कबड्डी बड़ी वधिया खेडी अजकल कबड्डी के योगदान वे पा रहे हैं बहुत धन्यवाद जी। बलदेव सिंह जी बराड़ ठट्ठी वाले इन्हों का भी बहुत बड़ा योगदान 3300 रुपया विशेष सम्मान दे रहे हैं। सुखचंद सिंह जी बराड़ कनेडा वाले जरनैल सिंह जी बराड़ साहब और जू ठाकू साढ़े वीर भोला सरपंच जी बहुत धन्यवाद जी। हाँ जी 75 दियां टाइयां कढ़न लगियां सी उन्हां दा खिडारी इक साडे कोले आ दूजे है नहीं ओह कहिंदा कढ दिओ कोई इतराज़ नहीं। हाँ जी साढ़े बहुत सत्कारयोग बाबाई जसीर सिंह जी सीरा जो सम्मान च लै रहे ने। हाँ जी सबका कबड्डी प्लेयर आ रणजीत सिंह जी जीता सबका पंचायत मैंबर भी ने ते सबका कबड्डी खिडारी भी ने ये भी सम्मान च लै रहे ने। दिओ सम्मान जी अपने प्रबंधकां नूं बेनती है और नाल ही मेरी अगली बेनती भी सेवक सिंह जी बराड़ साहब जिथे मेरी आवाज सुनते इन्हां दे परिवार का कोई मैंबर होवे तां आके ये भी सम्मान च लैण जी। और रणजीत सिंह जी जीता अपने समय दे विच बहुत वधिया कबड्डी खेडी है स्वाज कबड्डी है ग्राउंड दे ठाकू ने 75 ਦੇ ਸੈਮੀਫਾਈਨਲ ਪਹਿਲਾ ਮੁਕਾਬਲਾ ਹੋਣੇ ਤੋਂ ਬਾਅਦ ਹੋਣਾ ਉਹ ਦੀਵਾਨੇ ਤੇ ਮਾਲਾ ਕਲਾ ਫੀ ਦਾ ਉਹ ਦੋਨੇ ਟੀਮਾਂ ਆ ਜਾਓ ਮਾਲੇ ਮਾਲਾ ਕਲਾ ਤੇ ਦੀਵਾਨੇ ਮਾਲਾ ਕਲਾ ਤੇ ਦੀਵਾਨੇ ਦੀ ਟੀਮ ਦਾ ਪਹਿਲਾ ਸੈਮੀਫਾਈਨਲ ਖੇਡਿਆ ਜਾਣਾ ਗਰਾਊਂਡ ਦੇ ਵਿੱਚ ਨਾਲ ਹੀ ਜਿਹੜੀ ਇਹਨਾਂ ਦੀ ਟੀਮ ਜਿੱਤੂਗੀ ਉਹ ਕੋਰ ਸੁਖੀ ਨਾਲ ਖੇਡੂਗੀ। ਕਬੱਡੀ ਕੋਚ ਰਜਿੰਦਰ ਸਿੰਘ ਜੀ ਭੋਲਾ ਔਰ ਜਿੱਥੇ ਟੂਰਨਾਮੈਂਟ ਕਮੇਟੀ ਵੱਲੋਂ ਸਨਮਾਨ ਤੇ ਜਾ ਰਹੇ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡੀ ਹੈ 62 ਕਿਲੋ ਵਰਗ ਦਾ ਓਪਨ ਦੇ ਵਿੱਚ ਬੱਲੇ ਬੱਲੇ ਕਰਾਉਣ ਵਾਲੀ ਗੱਲ ਜਵਾਨੀ ਪਹਿਰੇ ਪਰ ਅੱਜ ਕੱਲ੍ਹ ਆਪਣੇ ਖਿਡਾਰੀਆਂ ਨੂੰ ਕੋਚਿੰਗ ਦੇ ਰਹੇ ਨੇ ਬਹੁਤ ਧੰਨਵਾਦ ਜੀ ਵੱਡੀ ਜਿਹੜੀ ਇਹਨਾਂ ਦੀ ਭੂਮਿਕਾ ਇਸ ਟੂਰਨਾਮੈਂਟ ਦੇ ਵਿੱਚ। ਜਗਿੰਦਰ ਸਿੰਘ ਜੀ ਭੋਲਾ ਉੱਥੇ ਮੋਟਰਸਾਈਕਲਾਂ ਦੇ ਨਾਲ ਵੀ ਮਾਨ ਤੇ ਜਾਣੇ ਹੈ ਪਰ ਵਿਸ਼ੇਸ਼ ਸਨਮਾਨ ਤਾਂ ਜਾਵੇਗਾ ਮੋਟਰਸਾਈਕਲ ਦੇ ਨਾਲ। ਮਾਲਾ ਤੇ ਦੀਵਾਨਾ ਪਹਿਲਾ ਸੈਮੀਫਾਈਨਲ ਮੈਚ ਜਿਹੜਾ 75 ਕਿਲੋ ਭਾਰ ਵਰਗ ਦਾ ਦੋਨੋਂ ਟੀਮਾਂ ਕਬੱਡੀ ਦੇ ਮੈਦਾਨ ਤੇ ਲਾਗੇ ਪੁੱਜਣ ਕਿਰਪਾ ਕਰਕੇ ਬੇਨਤੀ ਦੋਨੋਂ ਟੀਮਾਂ ਨੂੰ ਕੋਟਸੁਖੀ ਦੀ ਟੀਮ ਖੇਡੂਗੀ ਜੇਤੂ ਟੀਮ ਦੇ ਨਾਲ ਅਗਲੇ ਮੈਚ ਜਿਹੜੇ ਖੇਡੇ ਜਾਣਗੇ ਪਹਿਲਾ ਸੈਮੀਫਾਈਨਲ ਮੈਚ ਹੈ 75 ਕਿਲੋ ਭਾਰ ਦਾ। ਇੱਧਰ ਵੇਖੋ ਸਾਹਮਣੇ ਸੀਰਾ ਨਾਵੀਨ ਭਲੂਰ ਦਾ ਤੇ ਜਾਫੀ ਸਰਾਵਾਂ ਵਾਲਾ ਗੱਭਰੂ ਆਪਣੀ ਟੀਮ ਦੇ ਲਈ ਪੁਆਇੰਟ ਜੋੜਦਾ। ਸੁਖਚੰਦ ਸਿੰਘ ਜੀ ਕੈਨੇਡਾ 100 ਰੁਪਏ ਇਸ ਜਾਫੀ ਦੇ ਲਈ ਭੇਜਦੇ ਨੇ ਧੰਨਵਾਦ ਹੈ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਦਾ ਕਬੱਡੀ ਦੀ ਬਹੁਤ ਤਕੜੀ ਸ਼ਖਸੀਅਤ ਹੈ। ਹਾਂਜੀ ਇੱਕ ਖਿਡਾਰੀ ਵੀਰਾਂ ਨੂੰ ਸੋਚਣਾ ਵੀ ਜਿਹੜੇ ਲੰਗਰ ਆ ਉੱਥੇ ਛਕਣ ਜਾਂਦੇ ਆ ਉਹ ਜਿੱਥੇ ਸਾਡਾ ਲੰਗਰ ਲੱਗਾ ਉੱਥੇ ਰਹਿਣ ਉਹ ਆਸੇ ਪਾਸੇ ਬਹੁਤ ਗੇੜੇ ਦਿੰਦੇ ਆ ਉਹਨਾਂ ਨੂੰ ਹੱਥ ਬੰਨ ਕੇ ਬੇਨਤੀ ਆ ਵੀ ਉੱਥੇ ਕੋਈ ਖਰਾਬੀ ਨਾ ਕਰੋ ਤੁਸੀਂ। ਗੁਰਦੇਵ ਸਿੰਘ ਜੀ ਸਰਸੇ ਵਾਲੇ ਬਹੁਤ ਸਾਰਾ ਮਾਣ ਤੇ ਪਿਆਰ ਦਾਸ ਦੇ ਲਈ ਭੇਜ ਗਏ ਨੇ ਥੈਂਕ ਯੂ ਮਿਹਰਬਾਨੀ ਗੁਰਦੇਵ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ। ਹੈਲੋ ਹਾਂਜੀ ਓਪਨ ਦੀਆਂ ਜਿਹੜੀਆਂ ਟੀਮਾਂ ਦੀਆਂ ਐਂਟਰੀਆਂ ਨਹੀਂ ਆਈਆਂ ਉਹਨਾਂ ਨੇ ਮੈਂ ਨਾਂ ਬੋਲਦਾ ਇੱਕ ਮਿੰਟ ਦੇ ਵਿੱਚ ਆਉਣਾ ਹੋਇਆ ਤਾਂ ਆ ਜਾਣਾ। ਘੋਲੀਆ ਜੈਤੋ ਤੇ ਜਲਾਲ ਹਾਂਜੀ ਘੋਲੀਆ ਜੈਤੋ ਤੇ ਜਲਾਲ ਤਿੰਨਾਂ ਟੀਮਾਂ ਦੀ ਐਂਟਰੀ ਨਹੀਂ ਆਈ ਅਸੀਂ ਇਹ ਵਿੱਚ ਨਹੀਂ ਪਾਉਣੀਆਂ ਫਿਰ ਕੋਈ ਇਤਰਾਜ਼ ਨਾ ਕਰਿਓ। ਹਾਂਜੀ ਤਰਸੇਮ ਸਿੰਘ ਜੀ ਬਰਾੜ ਸਾਹਿਬ ਮੈਂਬਰ ਆ ਇਹਨਾਂ ਨੂੰ ਬੇਨਤੀ ਸਨਮਾਨ ਚ ਲੈਣ ਜੀ ਆਪਣੇ ਤਰਸੇਮ ਸਿੰਘ ਜੀ ਮੈਂਬਰ ਸਾਹਿਬ ਔਰ ਨਾਲ ਹੀ ਆਪਣੇ ਕਲੱਬ ਦੇ ਖਜ਼ਾਨਚੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ ਤੁਸੀਂ ਵੀ ਸਨਮਾਨ ਚ ਲਓ ਜੀ ਵੱਡੇ ਯੋਗਦਾਨ ਹੈ। ਨਿਰਮਲ ਜੀ ਮਾਫੀ ਚਾਹਵਾਂਗੇ ਜਸਪ੍ਰੀਤ ਜੀ ਕੈਨੇਡਾ ਸਨ ਆਫ ਸੁਖਚੰਦ ਸਿੰਘ ਜੀ ਬਰਾੜ ਸਾਹਿਬ ਹਰਵੀਰ ਸਿੰਘ ਜੀ ਨੋਟ ਕਰੋ ਜਿਹੜਾ ਜਾਫੀ ਕੈਂਚੀ ਲਾ ਕੇ ਜੱਫਾ ਲਾਉਂਦਾ ਤਾਂ 500 ਦਿੱਤਾ ਜਾਣਾ ਉਸ ਜਾਫੀ ਨੂੰ। ਜਸਪ੍ਰੀਤ ਸਿੰਘ ਜੀ ਕੈਨੇਡਾ ਸਨ ਆਫ ਸੁਖਚੰਦ ਸਿੰਘ ਜੀ ਬਰਾੜ ਸਾਹਿਬ ਕੈਨੇਡਾ ਜਿਹੜਾ ਵੀ ਜਾਫੀ ਕੈਂਚੀ ਮਾਰ ਕੇ ਜੱਫਾ ਲਾਵੇਗਾ 500 ਦੇ ਵੱਡੇ ਮਾਨ ਦਿੱਤੇ ਜਾਣਗੇ। ਧੰਨਵਾਦ ਜੀ ਬਰਾੜ ਸਾਹਿਬ। ਹਾਂਜੀ ਨਿਰਮਲ ਜੀ ਕਲੱਬ ਲੰਡੇ ਇਹਨਾਂ ਦੀ ਵੀ ਐਂਟਰੀ ਨਹੀਂ ਆਈ ਜਿੱਥੇ ਸਟੇਜ ਦੀ ਵੱਡੀ ਜ਼ਿੰਮੇਵਾਰੀ ਬਾਈ ਗੁਰਨਾਮ ਸਿੰਘ ਹੁਣੀ ਸਾਹਮਣੇ ਨੇ ਖਜ਼ਾਨਾ ਮੰਤਰੀ ਨੇ ਕਲੱਬ ਦੇ ਉੱਥੇ ਸਰਦਾਰ ਮਕਾਨ ਸਿੰਘ ਜੀ ਬਰਾੜ ਸਾਹਿਬ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਵੱਲੋਂ 12,000 ਦੀ ਰਾਸ਼ੀ ਟੂਰਨਾਮੈਂਟ ਕਮੇਟੀ ਨੂੰ ਪਹੁੰਚ ਕੀਤੀ ਹੈ। ਕਬੱਡੀ 62 ਕਿਲੋ ਦਾ ਪਹਿਲਾ ਨਾਮ ਬੇਨਤੀ ਵੀ ਸਨਮਾਨ ਚ ਲਓ ਜੀ ਆ ਕੇ ਸਰਦਾਰ ਮਕਾਨ ਸਿੰਘ ਜੀ ਬਰਾੜ ਕੈਨੇਡਾ ਦੇ ਵੱਡੇ ਯੋਗਦਾਨ ਆ ਜੀ। ਹੈਲੋ ਹਾਂਜੀ ਗੁਰਤੇਜ ਸਿੰਘ ਗਰੇਵਾਲ ਤੇ ਚਰਮਲ ਸਿੰਘ ਸੰਘਾ ਚੇਤ ਸਿੰਘ ਸਾਰਾ ਪਰਿਵਾਰ ਨੈਟ ਤੇ ਬੈਠ ਕੇ ਮੈਚ ਦੇਖ ਰਹੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਉਹਨਾਂ ਨੇ ਸਾਡੇ ਲਈ ਟਾਈਮ ਕੱਢਿਆ। ਬੇਨਤੀ ਹੈ ਸਾਡੇ ਮੌਜੂਦਾ ਸਰਪੰਚ ਸਾਹਿਬ ਵੱਲੋਂ ਵੀ ਜੇਕਰ ਕੀ ਕਿਸੇ ਨਗਰ ਦਾ ਪੰਜ ਸਰਪੰਚ ਪੁੱਜਿਆ ਤਾਂ ਸਟੇਜ ਉੱਪਰ ਬੈਠ ਜਾਵੇ। ਸਾਡੇ ਸਰਪੰਚ ਸਾਹਿਬ ਵੱਲੋਂ ਬੇਨਤੀ ਹੈ ਕੋਈ ਵੀ ਪੰਜ ਸਰਪੰਚ ਗਵਾਂਢੀ ਨਗਰਾਂ ਦਾ ਪੁੱਜਿਆ ਸਾਡਾ ਵੀਰ ਬਾਂਸੀ ਬਾਧਨੀ ਵਾਲਾ ਨਿਊਜ਼ੀਲੈਂਡ ਪੰਮਾ ਲੰਡੇ ਪੀਤੂ ਬਾਧਨੀ ਜੀ ਨਿਊਜ਼ੀਲੈਂਡ ਦੇ ਵਿੱਚ ਬੈਠੇ ਨੇ ਮੈਚਾਂ ਦਾ ਆਨੰਦ ਮਾ ਰਹੇ ਨੇ ਬਾਂਸੀ ਨਿਊਜ਼ੀਲੈਂਡ ਹਰਬੰਸ ਸਿੰਘ ਜੀ ਭੋਲਾ ਕੋਚ ਜੀ ਉਹਨਾਂ ਨੂੰ ਮੋਟਰਸਾਈਕਲ ਦਿੱਤਾ ਜਾਣਾ ਧੰਨਵਾਦ ਕਰਦੇ ਬਾਂਸੀ ਜੀ ਪੰਮਾ ਲੰਡੇ ਪੀਤੂ ਬਾਧਨੀ ਜੀ ਕੁਲਵਿੰਦਰ ਸਿੰਘ ਉਹਨਾਂ ਦਾ। ਹੈਲੋ ਹਾਂਜੀ ਨਾਲ ਹੀ ਅਵਤਾਰ ਸਿੰਘ ਜੀ ਬਰਾੜ ਸਾਹਿਬ ਉਹਨਾਂ ਨੂੰ ਬੇਨਤੀ ਸਨਮਾਨ ਚ ਲੈਣ ਜੀ। ਅਵਤਾਰ ਸਿੰਘ ਜੀ ਬਰਾੜ
रामदास बराड़ और साडे कबड्डी खिडारी गुरशरण बराड़ जी हाँ उन्होंने बेनती सम्मान च लैणगे। दर्शन सरदार दर्शन सिंह जी बराड़ साहब उन्होंने सपुत्र सो सम्मान च लै मेहरबान सिंह हाँ बड़ी मेहरबानी की इन्हें भी बहुत धन्यवाद जी मेहरबान साहब बहुत धन्यवाद सम्मान च लै रहे ने। अवतार सिंह जी बराड़ साहब इन्होंने भी बड़ा योगदान 3100 रुपया पाया है बहुत धन्यवाद जी सम्मान चिन्ह देख के असं माण महसूस करते हैं। क्लब के प्रेजीडेंट सुखवंत सिंह जी छत्ता गुरप्यार सिंह जी बराड़ और सुखचैन सिंह जी बराड़ कनेडा वाले जरनैल सिंह जी और यूथ आगू साढ़े बहुत सत्कारयोग वीर जी भाई भोला जी सारों विशेष सम्मान दे के माण महसूस असं करते हैं। और नाल ही मैं बेनती करा गुरविंदर सिंह जी गुरविंदर सिंह जी सरवा साहब उन्होंने सपुत्र जो सम्मान च लै रहे हैं बहुत धन्यवाद जी गुरविंदर सिंह जी सरवा साहब के ललते जिगर उन्होंने सपुत्र सम्मान च लै रहे बहुत धन्यवाद जी। प्रीत बराड़ जी जो सोना यूएसए में साड़ा भी बैठा है लाइव ही मैच देख रहा होगा उन्होंने परिवार का वाडा योगदान है 5500 रुपया प्रीत बराड़ जी सम्मान च लै रहे ने। और हरप्रीत सिंह जी सोना साड़ा भी यूएसए में बैठा है वे योगदान पहुंच किते मेहरबानी शुक्रिया। हैलो इधर रवि सरावा वाला जी सलाइवा ने जफा लाया गेंजी ला के जस्सी बराड़ जी सालफ सुखचैन सिंह जी बराड़ उन्होंने 500 रुपये इस जाफी में दिते जाएंगे रवि मैच के बाद मेरे को ला जाना अपने पैसे ले ली। एक मिनट जी रामदास बराड़ और मैं बेनती करा साडे कबड्डी खिडारी गुरशरण बराड़ जी वो सम्मान च लैन गए आके जी उन्होंने डैडी से वो आके सम्मान च लैन जी। और बलवीर सिंह जी संघा इन्हों के परिवार का कोई मैंबर हो सम्मान च लैन जी। कमलजीत जी बी एस हाँ 200 रुपया पलूर की टीम बाबू लवाई और अमने के लिए सुखचैन सिंह जी 100 रुपए भेज रहे सरावा वाले अमने के लिए उधर रवि जाफी के लिए 500 पुजे धन्यवाद किया जा रहा है। अगला मैच माला इंद्र अगला मैच कहना भी माला तो दीवानिया की टीम का यह दोनों टीम पहले सैमीफाइनल मैच दिए पुजन और असं सम्मान चिन्ह दे के मान महसूस करते बड़े योगदान सारे वीर सरदार बलवीर सिंह जी संघा साहब बहुत धन्यवाद जी। डॉक्टर शिंदा जी दलविंदर नानू ते सोनी वालों अमले दिल्ली सासा पुजिया धन्यवाद दलविंदर नानू ते सोनी वालों अमले सरावा वाले दिल्ली धन्यवाद किया जा रहा है। बकंदर सिंह जी ट्रैक तगड़ा लाउणगे तुम इन्हों का वो तो वो मान सम्मान कर रहा उधर वेखो सामने बाप जी तगड़ा मैच मेरे वीर कबड्डी के मैदान के खेडा जा रहा लाओ सामने मारो ताड़िया दर्शक वीर नहीं रीसा फड़िया गेटा उड़ी धूड़ शिकाइया टाइट किया गबरू ने एन बिल्कुल हद्या लाके करके नहीं हो रीसा लाई जाना नहीं हो रीसा तेरिया। सुखचैन बराड़ जी 100 रुपये इस धावी के लिए भेजे ने धन्यवाद सरावा वाले इस सरेंडर के लिए चल भी सीरिया भलूर वाले पा कबड्डी लाई जाना। हाँ जी नाल ही जिन्होंने 2100 रुपया साड़ी टूरनामेंट कमेटी को पहुंचा किया है असा ना जारी कर लगे हैं जी बेनती उन्होंने परिवार का कोई मैंबर हो स्वर्गवासपाल सिंह जी संघा। हाँ जी ओपन दी भाई जैतो तो जलाल भगवान दस क्लब लंडे नहीं आया साढ़े को एंट्री फीस नहीं आया अभी वैच नहीं पाया टाइम तो लास्ट वार्निंग सी पूरी होगी हम दसता वा जैतो जलाल भगवान दस क्लब लंडे स्वर्गवासी इकबाल सिंह जी संघा इन्होंने परिवार का कोई मैंबर हो के सम्मान च लैन गए उन्होंने सपुत्र पहुंच चुके ने बहुत धन्यवाद जी संघा परिवार का बड़ा योगदान है। और नाल मैं बेनती करा गुरमिंदर सिंह जी बराड़ खेतीबाड़ी अफसर ने इन्हों का भी विशेष सम्मान किया जाना जी ये भी स्टेज के लागे आने जी सरदार बिकर सिंह जी ये भी स्टेज तो आके अपना सम्मान हासिल करेंगे और सरदार प्रीतम सिंह जी इन्होंने भी 2100 बताई ये भी आके सम्मान लैन सरदार गुरमीत सिंह जी बराड़ ये भी आके अपना सम्मान लैन गए जगदेश सिंह जी बराड़ 2100 रुपया ये भी अपना अपना सम्मान लैन जी कुलविंदर सिंह जी सरोवा साहब यूएसए तो बड़ी मैक्स का पहुंच की 2100 रुपया उत्तर लाइव ही देख रहे होंगे साढ़े वीर कुलविंदर यूएसए सरोवा साहब बहुत धन्यवाद जी। गुरदीप सिंह जी सिंगापुर तो बड़ी सेवा पहुंच की 2100 रुपया इन्हों के परिवार का कोई मैंबर हो सम्मान लैन जी। और नाल ही सुखविंदर सिंह जी संघा न्यूजीलैंड तो बड़ी सेवा पहुंच की आके इन्हों के परिवार का कोई मैंबर हो सम्मान लैन जी। हेलो इधर एंट्री कटन जा रही है कबड्डी ओपन के मैचों की प्रबंधकी कमेटी टाइम कट दो जी साड़ी प्रबंधकी कमेटी
ਗੁਰਪਿਆਰ ਜੀ ਨਿਊਜ਼ੀਲੈਂਡ, ਪਿੰਦਰ ਵਰਗੇ, ਕੁਲਦੀਪ ਸਿੰਘ ਜੀ ਵਰਗੇ ਆ ਜੀ ਤਾਜ਼ਾ ਕੱਢਣ ਜਾ ਰਹੀ ਹੈ ਪ੍ਰਬੰਧਕੀ ਕਮੇਟੀ। ਖਿਡਾਰੀ ਵੀਰ ਧਿਆਨ ਦੇਣ। ਹਾਂਜੀ ਇੱਕ ਮਿੰਟ ਬੁੱਢਿਆ, ਸਰਦਾਰ ਪ੍ਰੀਤਮ ਸਿੰਘ ਜੀ ਇਹਨਾਂ ਨੇ ਵੀ 2100 ਦਿੱਤਾ ਬਾਈ ਜੀ, ਆਪਾਂ ਨੂੰ ਵੱਡਾ ਯੋਗਦਾਨ, ਬਹੁਤ ਧੰਨਵਾਦ ਜੀ, ਵਿਸ਼ੇਸ਼ ਸਨਮਾਨ ਦਿਓ ਜੀ ਇਹਨਾਂ ਨੂੰ। ਆ ਪੰਜਾਬੀ ਜੀ ਪਹਿਲਾ ਮੈਚ ਜਿਹੜਾ ਬਰਨਾਲਾ ਤੇ ਗੁਲਾਬੀ ਵਾਲੇ ਦੀ ਟੀਮ ਦਾ ਪਹਿਲਾ ਮੈਚ, ਕਬੱਡੀ ਓਪਨ ਦੇ ਪਹਿਲੇ ਰਾਊਂਡ ਦਾ ਪਲੇਠਾ ਮੈਚ ਖੇਡਿਆ ਜਾਣਾ ਬਰਨਾਲਾ ਵਰਸਿਜ਼ ਗੁਲਾਬੀ ਵਾਲਾ। ਦੋਨੋਂ ਟੀਮਾਂ ਇੱਕ ਮਿੰਟ ਤੋਂ ਪਹਿਲਾਂ, ਇੱਕ ਮਿੰਟ ਦਾ ਸਮਾਂ ਦੋਨੋਂ ਟੀਮਾਂ ਨੂੰ ਲੰਗੋਟੇ ਕੱਸ ਕੇ ਵੇਟਿੰਗ ਰੂਮ ਦੇ ਲਾਗੇ ਪੁੱਜਣ। ਦੂਸਰਾ ਮੈਚ ਮੰਦਰ ਕਲੱਬ ਰੋਡੇ ਤੇ ਸਰਾਵਾਂ ਦੀ ਟੀਮ ਦਾ, ਸੈਕਿੰਡ ਮੈਚ ਸਰਾਵਾਂ ਤੇ ਮੰਦਰ ਕਲੱਬ ਰੋਡੇ, ਗੁਲਾਬੀ ਵਾਲਾ ਤੇ ਬਰਨਾਲਾ। ਪਹਿਲਾ ਮੈਚ ਜਿਹੜਾ ਰੌਚ ਖੇਡਿਆ ਜਾਣਾ ਕਬੱਡੀ ਦੇ ਮੈਦਾਨ ਦੇ ਵਿੱਚ ਹੈ। ਕੁਲਵਿੰਦਰ ਸਿੰਘ ਜੀ ਸਰੋਆ ਯੂਐਸਏ ਤੋਂ ਵੱਡੇ ਮਾਨ ਪਹੁੰਚ ਕੀਤੀ, ਉਹਨਾਂ ਦੇ ਫਾਦਰ ਸਾਹਿਬ ਵਿਸ਼ੇਸ਼ ਸਨਮਾਨ ਲੈ ਰਹੇ ਨੇ, ਬਹੁਤ ਧੰਨਵਾਦ ਜੀ। ਆ ਨਾਲ ਪ੍ਰੀਤਮ ਸਿੰਘ ਜੀ ਬਰਾੜ ਸਾਹਿਬ ਨੰਬਰਦਾਰ, ਸਨਮਾਨ ਚ ਲਓ ਜੀ ਨੰਬਰਦਾਰ ਸਾਹਿਬ, ਬਹੁਤ ਧੰਨਵਾਦ। ਨੰਬਰਦਾਰਾ ਵੜਦੇ ਚਰੀ ਤੇ ਬੀਜ ਗਵਾਰਾ, ਔਰ ਵੱਡਾ ਯੋਗਦਾਨ ਪਾਇਆ ਏ, ਬਹੁਤ ਧੰਨਵਾਦ ਜੀ ਪ੍ਰੀਤਮ ਸਿੰਘ ਜੀ ਨੰਬਰਦਾਰ। ਗੁਲਾਮੀ ਵਾਲਾ ਤੇ ਬਰਨਾਲੇ ਦੀ ਟੀਮ ਪਹਿਲਾ ਮੈਚ ਜਿਹੜਾ, ਆ ਬੇਨਤੀ ਵੀ ਬਾਹਲਾ ਨਾ ਹੱਥ ਮਾਰੋ ਐਂਟਰੀਆਂ ਦੇ ਕੋਲੇ, ਮੇਨ ਮੇਨ ਆਪਣੇ ਇੱਕ ਦੋ ਬੰਦੇ ਕਮੇਟੀ ਦੇ ਰਹੋ ਤੇ ਬਾਕੀ ਇੱਕ ਸਾਈਡ ਤੇ ਆ ਜਾਓ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਗਰਾਊਂਡ ਦੇ ਵਿੱਚ ਟਾਈਆਂ ਕੱਢੀਆਂ ਜਾ ਰਹੀਆਂ, ਕਿਸੇ ਟੀਮ ਦਾ ਕੋਈ ਪੱਖਪਾਤ ਨਹੀਂ, ਨਿਰਪੱਖ ਫੈਸਲੇ ਹੋਣਗੇ। ਵਹਿਮ ਕਰਨ ਦੀ ਕੋਈ ਲੋੜ ਨਹੀਂ, ਵਹਿਮ ਜਿਹਾ ਕੋਈ ਰੋਗ ਨਹੀਂ, ਚਿੰਤਾ ਵਰਗੀ ਪੀੜ ਨਹੀਂ, ਤੇ ਹਰਖ ਤੋਂ ਮਾਰੂ ਯਾਰ ਨਹੀਂ, ਜਿਸ ਥਾਂ ਤੇ ਸਾਡਾ ਯਾਰ ਵਸੇ ਉਸ ਥਾਂ ਵਰਗਾ ਕੋਈ ਸ਼ਹਿਰ ਨਹੀਂ। ਜਗਦੇਸ਼ ਸਿੰਘ ਜੀ ਬਰਾੜ, ਬਹੁਤ ਧੰਨਵਾਦ ਜੀ, ਵਿਸ਼ੇਸ਼ ਸਨਮਾਨ ਤਾਂ ਗਿਆ ਏ, ਇਹਨਾਂ ਨੇ ਵੱਡਾ ਯੋਗਦਾਨ ਪਾਇਆ ਏ। ਨਾਲ ਮੈਂ ਬੇਨਤੀ ਕਰਾਂ ਗੁਰਮੀਤ ਸਿੰਘ ਜੀ ਬਰਾੜ, ਇਹ ਵੀ ਸਨਮਾਨ ਚ ਲੈਣ ਜੀ। ਹਾਂਜੀ ਦੀਵਾਨੇ ਤੇ ਮਾਲਾ, ਪਹਿਲਾ ਸੈਮੀਫਾਈਨਲ ਮੈਚ, ਦੋਨੋਂ ਟੀਮਾਂ ਪੁੱਜਣ ਕਿਰਪਾ ਕਰਕੇ। ਸਰਾਵਾਂ ਦੀ ਟੀਮ ਜਿਹੜੀ ਪਿੰਦਰ ਜੇਤੂ ਹੈ ਇਸ ਮੁਕਾਬਲੇ ਦੇ ਵਿੱਚੋਂ ਕੋਰਟ ਸੁਖੀ, ਤੇ ਸਰਾਵਾਂ ਦਾ ਦੂਸਰਾ ਸੈਮੀਫਾਈਨਲ ਮੁਕਾਬਲਾ ਖੇਡਿਆ ਜਾਣਾ ਮੈਦਾਨ ਦੇ ਵਿੱਚ। ਮਕੰਦਰ ਸਿੰਘ ਨੇ ਟਰੈਕ ਤੇ ਕਿਹੜੇ ਲਾਇਆ ਤੁਸੀਂ ਇਸ ਵੀਰ ਦਾ ਵੱਧ ਤੋਂ ਵੱਧ ਮਾਨ ਸਨਮਾਨ ਕਰਨਾ। ਮਾਲਾ ਤੇ ਦੀਵਾਨਿਆਂ ਦੀ ਟੀਮ ਦਾ ਪਹਿਲਾ ਸੈਮੀਫਾਈਨਲ ਸਰਾਵਾਂ ਤੇ ਕੋਰਟ ਸੁਖੀ ਹੈ, ਸੈਕਿੰਡ ਸੈਮੀਫਾਈਨਲ ਖੇਡਿਆ ਜਾਣਾ ਗੁਲਾਬੀ ਵਾਲਾ ਤੇ ਬਰਨਾਲਾ, ਮੰਦਰ ਕਲੱਬ ਰੋਡੇ ਤੇ ਸਰਾਵਾਂ। ਦੂਸਰਾ ਕਬੱਡੀ ਓਪਨ ਦਾ ਮੈਚ ਖੇਡਿਆ ਜਾਣਾ, ਇੱਧਰ ਮਾਨਾਂ ਸਨਮਾਨਾਂ ਦੀ ਜਿਹੜੀ ਰਸਮ ਹੈ ਉਹ ਕੀਤੀ ਜਾ ਰਹੀ ਸਾਡੀ ਕਮੇਟੀ ਵੱਲੋਂ, ਸਾਡੇ ਸਹਿਯੋਗੀ ਸੱਜਣ ਦਾ ਧੰਨਵਾਦ। ਹਾਂਜੀ ਸੁਖਵਿੰਦਰ ਸਿੰਘ ਜੀ ਸੰਘਾ ਨਿਊਜ਼ੀਲੈਂਡ ਤੋਂ ਵੱਡੀ ਸੇਵਾ ਕੀਤੀ ਹੈ, ਇਹਨਾਂ ਦੇ ਪਰਿਵਾਰ ਨੇ ਵੀ ਸਨਮਾਨ ਜਿੱਤਾ ਗਿਆ। ਆਓ ਜੀ ਗੁਰਦੀਪ ਸਿੰਘ ਜੀ ਸਿੰਘਾਪੁਰ ਤੋਂ ਵਿਸ਼ੇਸ਼ ਸਨਮਾਨ ਪਹੁੰਚਦੇ ਕੀਤੇ ਨੇ, ਬਹੁਤ ਧੰਨਵਾਦ ਗੁਰਦੀਪ ਸਿੰਘ ਜੀ ਸਿੰਘਾਪੁਰ ਵਾਲੇ, 2100 ਰੁਪਇਆ ਪਹੁੰਚਦਾ ਕੀਤਾ ਏ, ਬਹੁਤ ਧੰਨਵਾਦ ਮਿਹਰਬਾਨੀ ਸ਼ੁਕਰੀਆ। ਹਾਂਜੀ ਨਿਰਮਲ ਜੀ ਆਪਾਂ ਟੀਮਾਂ ਨੂੰ ਸੱਦਾ ਦੇ ਦਈਏ, ਪਹਿਲਾ ਮੈਚ ਜਿਹੜਾ ਗੁਲਾਮੀ ਵਾਲਾ ਤੇ ਬਰਨਾਲੇ ਦੀ ਟੀਮ ਦਾ ਖੇਡ ਦੇ ਮੈਦਾਨ ਦੇ ਵਿੱਚ ਓਪਨ ਵਰਗ ਦਾ ਖੇਡਿਆ ਜਾਣਾ, ਦੋਨੋਂ ਟੀਮਾਂ ਦੋ